सरदार मलकीयत सिंह घुमन की पुस्तक है छोटी बहू ते होर कहानियां। पहली कहानी छोटी बहू। पिंड दे वातावरण विच अज महक घुली हुई सी। अमर दे घरों चंगे पकवाना की खुशबू आ रही सी। उदे घर हलवाई की भट्ठी चढ़ी हुई सी। माहौल च रंगीनी सी, हर पासे चहल पहल सी। पर बड़ी बहू जड़ी अमर की पहली पत्नी सी, उदा दिल कुछ उदास सी ते फिकर भी सी कि छोटी बहू दे आ जाण नाल उदी बेकदरी हो जानी सी। इन्हां सोचां विच ही दिन ढल गया ते सवेर वास्ते तैयारियां होण लग पईआं। सारे पिंड च अमर दे दूजा विआह कराउण दे चर्चे सन। बड़ी बहू दे चंगे सुभाअ करके हर एक नूं उहदे भविख बारे चिंता सी। इहो कारण सी कि हर एक अपनी समझ मुताबिक फिकर विच बोल रिहा सी ते कहि रिहा सी, जे सहुरी दे एक जवाक हो जांदा तां कानू पैंदा पैंदे आ दूजे विआह दे स्यापे। निम वाले चौंतरे ते बैठा बाबा वरियामा कह रहा सी, बड़ी बहू दे तां करम ही फुट गए। पता नहीं सहुरी कहड़ी टुट्टी हुई कलम नाल लिखा के लियाई आ नसीब। पता नहीं सहुरी की किस्मत च किन्ने क दुख ने, छोटी पता नहीं किहो जे सुभा दी हो। कोल बैठे ताए थम्मण ने हौका लैंदिआं कहा, साले शराबी कोलों इक तां सांभ नहीं हुंदी, चलिया दूजा विआह कराउण। सवेर दे सूरज ने अपनियां सुनहरी किरणां बखेरियां ते जंज चढ़न दीआं तैयारियां शुरू होण लग पईआं। रस्मां रीतां कार विहार पूरे करन तों बाद अमर खुशी खुशी फुल्लां नाल शिंगारी कार च जा बैठिआ। अमर नूं तां विआह दी खुशी सी, पर बड़ी बहू जंज चढ़ गई ते जंज चढ़न तों बाद मेल विच आईआं कुड़ियां कतरियां ने कम्म संभाल लिआ। गिद्धे पए, छज कुट्टिआ गिआ ते फिर थक टुट के मेलणा अमर दी जंज दी वापसी दी उडीक करन लगियां। बेसबरी नाल नवीं बहू दी उडीक होण लग पई। शाम ढलण दे नाल ही कारां दीआं आवाज़ां आउण लग पईआं। सारिआं दे चेहरिआं ते खुशी दी लहर दौड़ पई। सब तों पहलां दुल्हन नूं अपणे अंदर लकोई फुल्लां नाल लद्दी अमर दी कार आई। बुढ़ियां कुड़ियां ने दर रोक लिआ ते कार वाले ने कार दी बारी। घरां विच्चों लगदी ताई राम कौर ने अमर दी मां दी थां रस्मां पूरीआं कीतीआं। कार वाले ने 101 रुपए लैण तों बाद ही कार दी बारी खोली। विआह दे गीत गाए गए, शगन पूरे कीते गए। बरूहां च तेल चोया गया ते बहू दे सिर तों पाणी वार के उहनूं घर दे अंदर प्रवेश करवाया गया। बहू नूं बैठक विच बिठाया गया। छोटी बहू कमरे दे इक पासे डहे पलंग ते सुंगड़ के बैठ गई। चाह पाणी पिलाउण तों बाद बुढ़ियां कुड़ियां ते मेलणां ने बहू नूं शगन देणे शुरू करते। मूँह दिखाई दे के गंगा पत्ती दियां तीवियां खुशी खुशी अपने घरां नूं जांदियां राह च गल्लां कर रहियां सन। ढिडलां दी बुढ़ी प्रतापी नूं कह रही सी, नी प्रतापी भैणे, नी बहू तां निरा चंद दा टुकड़ा, गोरी चिट्टी दुध अरगी, हथ लाया मैली हुंदी आ। अग्यों प्रतापी बोली, बीबी अच्छर कुरे, अमर दे तां भाग खुल गए, बाली ओ सोहणी आ बहू तां, कोई पिछले जन्म दा पुन कीता मूहरे आ गया। मैं अपनी बैठक दी बारी कोल खड़ीए सारा कुछ सुन रही सी। मेरा भी जी कीता वेखावां कि केड़ी कोमल कली नूं निर्दयी मापिया ने इस शराबी बघियाड़ दे लड़ बन दिता है। कपड़े बदल के मैं भी उन्हां दी बैठक च जा पहुंची, जिथे लाल सूट ते गोटे च जड़ी लाल चुन्नी च लिपटी छोटी बहू किसी शहजादी तो घट नहीं सी लग रही। मैं मूँह दिखाई दे के जदों उहदा चेहरा देखिया तां मैनूं उस ते उहदी मस्त जवानी ते तरस आया ते इस निर्दयी समाज ते गुस्सा वी। ਕਿਵੇਂ ਮਾਸੂਮ ਕਲੀਆਂ ਨੂੰ ਮਸਲਣ ਲਈ ਇਹ ਢੋਂਗ ਰਚਾਉਂਦੇ ਹਨ। ਕਿਸ ਤਰ੍ਹਾਂ ਸਮਾਜ ਦੇ ਠੇਕੇਦਾਰ ਦਰਿੰਦੇ ਨਾਰੀ ਨੂੰ ਇੱਕ ਮਨੋਰੰਜਨ ਦਾ ਸਾਧਨ ਸਮਝ ਕੇ ਉਹਦੇ ਸਰੀਰ ਦੇ ਜਜ਼ਬਾਤਾਂ ਨਾਲ ਖਿਲਵਾੜ ਕਰਦੇ ਹਨ। ਬੁਝੇ ਹੋਏ ਮਨ ਨਾਲ ਮੈਂ ਆਪਣੇ ਘਰ ਵਾਪਸ ਆ ਗਈ। ਮੈਂ ਕਈ ਦਿਨ ਛੋਟੀ ਬਹੂ ਬਾਰੇ ਸੋਚਦੀ ਰਹੀ ਕਿ ਕਿਵੇਂ ਸ਼ਰਾਬੀ ਕਬਾਬੀ ਅਤੇ ਦੁਹਾਜੂ ਨਾਲ ਉਹਦੇ ਮਾਪਿਆਂ ਨੇ ਉਹਦਾ ਵਿਆਹ ਕਰ ਦਿੱਤਾ। ਮਾਪਿਆਂ ਨੇ ਛੋਟੀ ਬਹੂ ਨਾਲ ਅਜਿਹਾ ਕਹਿਰ ਕਿਉਂ ਕਮਾਇਆ ਸੀ? ਕੀ ਮਜਬੂਰੀ ਸੀ ਉਹਨਾਂ ਦੀ? ਦਿਨ ਮਹੀਨੇ ਸਾਲ ਬੀਤਦੇ ਗਏ। ਪਹਿਲਾਂ ਤਾਂ ਸਭ ਠੀਕ ਠਾਕ ਚੱਲਦਾ ਰਿਹਾ, ਪਰ ਹੁਣ ਦਾ ਸਮਾਂ ਛੋਟੀ ਬਹੂ ਲਈ ਦੁੱਖਾਂ ਤਕਲੀਫਾਂ ਅਤੇ ਤੰਗੀਆਂ ਤੁਰਸ਼ੀਆਂ ਦਾ ਸਮਾਂ ਸੀ। ਅਮਰ ਨਿਤ ਸ਼ਰਾਬ ਪੀ ਕੇ ਉਹਨੂੰ ਕੁੱਟਦਾ ਮਾਰਦਾ ਰਹਿੰਦਾ। ਜਿਸਮ 'ਤੇ ਪਏ ਨੀਲ ਦੇ ਨਿਸ਼ਾਨ ਅਜੇ ਮਿਟਦੇ ਨਹੀਂ ਸਨ ਕਿ ਅਮਰ ਦੇ ਢਾਏ ਜ਼ੁਲਮ ਦੇ ਨਵੇਂ ਨਿਸ਼ਾਨ ਉੱਗੜ ਪੈਂਦੇ। ਅਮਰ ਦੇ ਰਵੱਈਏ ਤੋਂ ਡਰਦਾ ਕੋਈ ਕਹਿੰਦਾ ਕੁਝ ਨਾ। ਇਹ ਮਾਰ ਕੁਟਾਈ, ਚੀਕਾਂ, ਸਿਸਕੀਆਂ ਤਾਂ ਹੁਣ ਹਰ ਰੋਜ਼ ਦਾ ਹੀ ਕੰਮ ਹੋ ਗਿਆ ਸੀ। ਇਸੇ ਤਰ੍ਹਾਂ ਦੋ ਹੋਰ ਮਨਹੂਸ ਸਾਲ ਲੰਘ ਗਏ। ਇਹ ਦੋ ਸਾਲ ਨਾਰੀ ਦੇ ਸਬਰ ਅਤੇ ਪਤੀਵਰਤਾ ਧਰਮ ਦੇ ਸਾਲ ਸਨ। ਇਹਨਾਂ ਸਾਲਾਂ ਦੌਰਾਨ ਛੋਟੀ ਬਹੂ ਨੇ ਇੱਕ ਚੰਦ ਵਰਗੇ ਮੁੰਡੇ ਨੂੰ ਜਨਮ ਦਿੱਤਾ।
ਸਾਰੀ ਗੰਗਾ ਪੱਤੀ ਵਿੱਚ ਲੱਡੂ ਵੰਡੇ ਗਏ। ਸਾਰੇ ਖੁਸ਼ ਸਨ, ਮੈਂ ਵੀ ਖੁਸ਼ ਸੀ, ਇਹ ਸੋਚ ਕੇ ਕਿ ਮੁੰਡੇ ਦੇ ਮੂੰਹ 'ਚ ਪੈ ਕੇ ਸ਼ਾਇਦ ਅਮਰਲੀ 'ਤੇ ਆ ਜਾਏਗਾ ਅਤੇ ਛੋਟੀ ਬਹੂ ਦੀ ਜੂਨ ਸੁਧਰ ਜਾਏਗੀ। ਪਰ ਇਹ ਮੇਰਾ ਵਹਿਮ ਮਾਤਰ ਹੀ ਸੀ। ਅਮਰ ਦੀਆਂ ਆਦਤਾਂ 'ਚ ਕੋਈ ਫਰਕ ਨਾ ਪਿਆ। ਫਿਰ ਉਹੀ ਮਾਰ ਕੁਟਾਈ ਦਾ ਸਿਲਸਿਲਾ ਸ਼ੁਰੂ ਹੋ ਗਿਆ। ਇੱਕ ਦਿਨ ਛੋਟੀ ਬਹੂ ਨੇ ਦਲੇਰੀ ਕਰਕੇ ਬਰਾਬਰੀ ਕਰਨ ਦਾ ਮਨ ਬਣਾਇਆ। ਜਦੋਂ ਸ਼ਰਾਬੀ ਅਮਰ ਨੇ ਛੋਟੀ ਬਹੂ ਨੂੰ ਝਿੜਕਣਾ ਸ਼ੁਰੂ ਕੀਤਾ ਤਾਂ ਬੋਲੀ, ਮੈਂ ਤੁਹਾਡਾ ਕੀ ਵਿਗਾੜਿਆ? ਕਿਹੜੇ ਜਨਮਾਂ ਦਾ ਬਦਲਾ ਲੈ ਰਹੇ ਹੋ ਮੇਰੇ ਕੋਲੋਂ? ਇੰਨੇ ਤਾਂ ਦੀ ਮਾਰ ਕੁਟਾਈ ਮੇਰੇ ਕੋਲੋਂ ਨਹੀਂ ਸਹੀ ਜਾਂਦੀ। ਇਹ ਸੁਣ ਕੇ ਅਮਰ ਹੋਰ ਵੀ ਭੱਗ ਗਿਆ ਅਤੇ ਜੋ ਮੂੰਹ ਆਇਆ ਬਕਣ ਲੱਗ ਪਿਆ। ਜ਼ੁਬਾਨ ਬੰਦ ਰੱਖ ਕੁੱਤੀਏ, ਜੇ ਇੱਥੇ ਰਹਿਣਾ ਤਾਂ ਤੀਵੀਂ ਬਣ ਕੇ ਰਹਿ, ਨਹੀਂ ਤਾਂ ਨਹੀਂ ਤਾਂ ਕੀ ਮੈਨੂੰ ਮਾਰ ਦਏਂਗਾ? ਹਾਂ ਹਾਂ ਗੁੰਡੀਏ, ਇਹ ਕਹਿ ਕੇ ਤਾੜ ਕਰਦੀ ਹੋਈ ਚਪੇੜ ਉਹਨੇ ਛੋਟੀ ਬਹੂ ਦੇ ਮੂੰਹ 'ਤੇ ਮਾਰੀ ਅਤੇ ਗੁੱਸੇ 'ਚ ਅੱਗ ਬਬੂਲਾ ਹੋ ਕੇ ਬੋਲਿਆ, ਹਰਾਮਜ਼ਾਦੀਏ, ਪੂਰੇ 5,000 'ਚ ਖਰੀਦ ਕੇ ਲਿਆਇਆ, ਢੁੱਠ ਵਾਲਿਆਂ ਨੂੰ ਪੂਰੇ 5,000 ਦਿੱਤੇ ਆ, ਜੇ ਇੱਥੋਂ ਹਿੱਲਣ ਦੀ ਕੋਸ਼ਿਸ਼ ਕੀਤੀ ਲੱਤਾਂ ਵੱਢ ਦਿਆਂਗਾ ਸਾਲੀ ਦੀਆਂ। ਇਹ ਸੁਣਦੇ ਸਾਰੀ ਛੋਟੀ ਬਹੂ ਦੇ ਹੋਸ਼ ਹਵਾਸ ਗੁੰਮ ਹੋ ਗਏ। ਉਹਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਦੇ ਮਾਪੇ ਉਸ ਨਾਲ ਅਜਿਹਾ ਦਗਾ ਵੀ ਕਰ ਸਕਦੇ ਨੇ। ਉਹਨੂੰ ਆਪਣੇ ਪੈਰਾਂ ਥੱਲਿਓਂ ਜ਼ਮੀਨ ਖਿਸਕਦੀ ਜਾਪੀ। ਉਹ ਸੋਚ ਰਹੀ ਸੀ, ਔਰਤ ਵੀ ਇੱਕ ਗਾਂ ਮੱਝ ਜਾਂ ਭੇਡ ਬੱਕਰੀ ਵਾਂਗ ਹੈ, ਜਿਹਨੂੰ ਚਾਂਦੀ ਦੇ ਚੰਦ ਸਿੱਕਿਆਂ ਬਦਲੇ ਜਿਸ ਨਾਲ ਜੀ ਕੀਤਾ ਤੋਰ ਦਿੱਤਾ। ਔਰਤ ਜਿਹੜੀ ਮਰਦ ਨੂੰ ਇਸ ਜੱਗ ਦਾ ਮੂੰਹ ਦਿਖਾਉਂਦੀ ਹੈ, ਪਤਨੀ ਬਣ ਕੇ ਉਸੇ ਮਰਦ ਦੇ ਪੈਰ ਦੀ ਜੁੱਤੀ ਬਣ ਜਾਂਦੀ ਹੈ। ਔਰਤ ਨੂੰ ਕੇਵਲ ਮਨ ਪਰਚਾਵੇ ਅਤੇ ਬੱਚੇ ਜੰਮਣ ਦੀ ਮਸ਼ੀਨ ਸਮਝਿਆ ਜਾਂਦਾ ਹੈ। ਕੀ ਜਾਨਵਰਾਂ ਵਾਂਗ ਕੰਮ ਕਰਨਾ ਅਤੇ ਮਰਦਾਂ ਦੇ ਜ਼ੁਲਮ ਸਹਿਣਾ ਹੀ ਔਰਤ ਦੀ ਜ਼ਿੰਦਗੀ ਹੈ? ਇਹ ਸੋਚਣ ਤੋਂ ਬਾਅਦ ਕਈ ਵਾਰ ਉਹਦੇ ਮਨ ਅੰਦਰ ਆਤਮ ਹੱਤਿਆ ਕਰਨ ਦਾ ਖਿਆਲ ਆਇਆ, ਪਰ ਆਪਣੇ ਪੇਟ ਦੀ ਅੱਗ, ਆਪਣੇ ਬੱਚੇ ਦੇ ਮੋਹ ਜਾਲ ਨੇ ਉਹਨੂੰ ਅਜਿਹਾ ਕਰਨ ਤੋਂ ਰੋਕੀ ਰੱਖਿਆ। ਹੁਣ ਉਹ ਜ਼ੁਲਮ ਸਹਿਣ ਦੀ ਆਦੀ ਹੋ ਚੁੱਕੀ ਸੀ। ਵਕਤ ਬੀਤਦਾ ਗਿਆ, ਉਹ ਦੁੱਖ ਸਹਿੰਦੀ ਗਈ ਅਤੇ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਦੀ ਗਈ। ਕੁਝ ਸਮੇਂ ਬਾਅਦ ਫਿਰ ਉਹਨੇ ਜੋੜੇ ਮੁੰਡਿਆਂ ਨੂੰ ਜਨਮ ਦਿੱਤਾ। ਲੋੜੀਂਦੀ ਖੁਰਾਕ ਅਤੇ ਸੰਭਾਲ ਦੀ ਘਾਟ ਕਰਕੇ ਉਹਦੀ ਸਿਹਤ ਵਿਗੜਦੀ ਗਈ। ਕੁਝ ਕੁ ਮਹੀਨਿਆਂ 'ਚ ਉਹਦਾ ਸਰੀਰ ਇੱਕ ਪਿੰਜਰ ਜਾਪਣ ਲੱਗ ਪਿਆ। ਨਾ ਚੱਜ ਦਾ ਪਹਿਨਣ ਨੂੰ, ਨਾ ਚੱਜ ਦਾ ਖਾਣ ਨੂੰ ਸੀ ਉਹਦੇ ਲਈ ਇਸ ਘਰ 'ਚ। ਅਮਰ ਜੋ ਵੀ ਕਮਾਉਂਦਾ ਉਹ ਆਪਣੀ ਸ਼ਰਾਬ 'ਤੇ ਖਰਚ ਕਰ ਛੱਡਦਾ। ਘਰ ਦਾ ਮਾੜਾ ਮੋਟਾ ਚੁੱਲ੍ਹਾ ਜੋ ਜਲਦਾ ਤਾਂ ਉਹ ਬੜੀ ਬਹੂ ਦੀ ਮਿਹਨਤ ਸਦਕਾ ਹੀ ਜਲਦਾ। ਬੜੀ ਬਹੂ ਕਿਸੇ ਗੁਆਂਢੀ ਦੇ ਘਰ ਕੰਮ ਕਰ ਛੱਡਦੀ ਤਾਂ ਕੋਈ ਉਹਨੂੰ ਆਟਾ ਅਤੇ ਕੋਈ ਦੁੱਧ ਦੇ ਦਿੰਦਾ। ਛੋਟੀ ਬਹੂ ਤਾਂ ਬਸ ਜਿੰਦਾ ਲਾਸ਼ ਬਣ ਚੁੱਕੀ ਸੀ। ਉਹਦੀ ਇਹ ਹਾਲਤ ਦੇਖ ਕੇ ਤਰਸ ਖਾ ਕੇ ਗੰਗਾ ਪੱਤੀ ਦੀਆਂ ਔਰਤਾਂ ਬੱਚਿਆਂ ਵਾਸਤੇ ਉਹਨੂੰ ਕੁਝ ਨਾ ਕੁਝ ਦੇ ਹੀ ਜਾਂਦੀਆਂ। ਇਹਦੇ ਬਾਵਜੂਦ ਵੀ 3 ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਉਹਦੇ ਬਸ ਦੀ ਗੱਲ ਨਹੀਂ ਸੀ। ਉਹ ਨਾ ਹੁਣ ਪੇਕੇ ਜਾਣ ਜੋਗੀ ਸੀ ਅਤੇ ਨਾ ਹੀ ਕੁਝ ਹੋਰ ਕਰਨ ਦੇ ਕਾਬਲ। ਪੇਕਿਆਂ ਦਾ ਰਿਸ਼ਤਾ ਤਾਂ ਉਸੇ ਦਿਨ ਖਤਮ ਹੋ ਗਿਆ ਸੀ ਜਦੋਂ ਅਮਰ ਨੇ ਉਹਦੇ ਮਾਪਿਆਂ ਨੂੰ 5,000 ਰੁਪਏ ਦੇਣ ਦੀ ਗੱਲ ਕਹੀ ਸੀ। ਸਮਾਂ ਕਦੇ ਰੁਕਦਾ ਨਹੀਂ, ਬਲਕਿ ਆਪਣੀ ਚਾਲ ਚੱਲਦਾ ਹੀ ਰਹਿੰਦਾ ਹੈ। ਛੋਟੀ ਬਹੂ ਚੁੱਪ ਚਾਪ ਸਾਰਾ ਕੁਝ ਸਹਿੰਦੀ ਗਈ। ਜਿੰਨਾ ਕੁ ਕੰਮ ਕਰਦੀ ਆਪਣੇ ਬੱਚਿਆਂ ਦਾ ਢਿੱਡ ਭਰਦੀ, ਕਿਸੇ ਨੂੰ ਕੁਝ ਵੀ ਨਾ ਕਹਿੰਦੀ, ਜਿਵੇਂ ਉਹਦੀ ਜ਼ਬਾਨ ਹੀ ਬੰਦ ਹੋ ਗਈ ਹੋਵੇ। ਬੱਚੇ ਆਪਣਾ ਮੂੰਹ ਮੱਥਾ ਸਵਾਰਨ ਜੋਗੇ ਹੋ ਗਏ। ਅਮਰ ਨੂੰ ਜਦੋਂ ਕੰਮ ਨਾ ਮਿਲਦਾ, ਜਦੋਂ ਉਸ ਕੋਲ ਪੈਸੇ ਮੁੱਕ ਜਾਂਦੇ ਤਾਂ ਉਹ ਘਰ ਦਾ ਸਮਾਨ ਵੇਚਣ ਲੱਗ ਜਾਂਦਾ। ਛੋਟੀ ਬਹੂ ਦੇ ਸਾਰੇ ਗਹਿਣੇ ਵੇਚ ਕੇ ਉਹ ਸ਼ਰਾਬ ਪੀ ਗਿਆ ਸੀ। ਇੱਕ ਵਾਰ ਜਦੋਂ ਛੋਟੀ ਬਹੂ ਨੇ ਆਪਣੀ ਉਂਗਲੀ 'ਚ ਪਾਈ ਸ਼ਗਨਾਂ ਦੀ ਮੁੰਦੀ ਦੇਣ ਤੋਂ ਨਾ ਕਰਤੀ ਤਾਂ ਅਮਰ ਨੇ ਉਹਦੀ ਇੰਨੀ ਮਾਰ ਕੁਟਾਈ ਕੀਤੀ ਕਿ ਉਹ ਨਿਡਾਲ ਹੋ ਕੇ ਫਰਸ਼ 'ਤੇ ਡਿੱਗ ਪਈ। ਛੋਟੀ ਬਹੂ ਦੇ ਲੱਖ ਵਿਰੋਧ ਕਰਨ ਦੇ ਬਾਵਜੂਦ ਵੀ ਅਮਰ ਨੇ ਸ਼ਗਨਾਂ ਦੀ ਮੁੰਦੀ ਨੂੰ ਸ਼ਰਾਬ ਦੇ ਪਿਆਲੇ 'ਚ ਰੋੜ ਦਿੱਤਾ। ਇਸ ਹਾਦਸੇ ਤੋਂ ਬਾਅਦ ਛੋਟੀ ਬਹੂ ਨੇ ਜ਼ਿੰਦਗੀ ਤੋਂ ਤੰਗ ਆ ਕੇ ਆਪਣੇ ਉੱਪਰ ਮਿੱਟੀ ਦਾ ਤੇਲ ਛਿੜਕ ਲਿਆ। ਉਹ ਜੇ ਆਪਣੇ ਆਪ ਨੂੰ ਅੱਗ ਲਾਉਣ ਹੀ ਲੱਗੀ ਸੀ ਕਿ ਬੜੀ ਬਹੂ ਨੇ ਰੌਲਾ ਪਾ ਕੇ ਨਿੰਮ ਦੇ ਚੌਂਤਰੇ 'ਤੇ ਬੈਠੇ ਬਾਬੇ ਵਰਿਆਮੇ ਅਤੇ ਤਾਏ ਥੰਮਣ ਨੂੰ ਬੁਲਾ ਲਿਆ, ਜਿਨ੍ਹਾਂ ਨੇ ਬੜੀ ਮੁਸ਼ਕਲ ਨਾਲ ਛੋਟੀ ਬਹੂ ਦੇ ਹੱਥੋਂ ਸੀਖਾਂ ਦੀ ਡੱਬੀ ਖੋਈ। ਬੜੀ ਬਹੂ ਨੇ ਉਹਨੂੰ ਕਮਰੇ ਅੰਦਰ ਲਿਜਾ ਕੇ ਉਹਦੇ ਤੇਲ ਨਾਲ ਭਿੱਜੇ ਕੱਪੜੇ ਬਦਲਵਾਏ, ਪਰ ਫਿਰ ਵੀ ਮਿੱਟੀ ਦੇ ਤੇਲ ਕਾਰਨ ਉਹਦਾ ਸਰੀਰ ਉੱਫਣ ਲੱਗ ਪਿਆ ਅਤੇ ਸੁੱਜ ਗਿਆ। ਭਾਵੇਂ ਇਸ ਵਾਰ ਛੋਟੀ ਬਹੂ ਆਪਣੇ ਆਪ ਨੂੰ ਖਤਮ ਨਾ ਕਰ ਸਕੀ, ਪਰ ਉਹਦੇ ਬੁਝੇ ਹੋਏ ਮਨ ਅੰਦਰੋਂ ਹਮੇਸ਼ਾ ਹੀ ਅਜਿਹੇ ਖਿਆਲ ਆਉਂਦੇ ਰਹੇ ਕਿ ਉਸ ਜ਼ਿੰਦਗੀ ਦਾ ਕੀ ਫਾਇਦਾ ਜੋ 4 ਦਿਨ ਸੁੱਖ ਨਾਲ ਨਾ ਜੀ ਜਾ ਸਕੇ। ਇਹੋ ਤਾਂ ਖਾਣ ਪੀਣ ਅਤੇ ਹੱਸਣ ਖੇਡਣ ਦੇ ਦਿਨ ਸਨ, ਪਰ ਵਕਤ ਦੀ ਮਾਰੀ ਨੂੰ ਕਦੋਂ ਦਿਨ ਚੜ੍ਹਦਾ ਕਦੋਂ ਰਾਤ ਪੈਂਦੀ ਪਤਾ ਹੀ ਨਾ ਚੱਲਦਾ। ਜਿੱਥੇ ਇੱਕ ਵਾਰ ਬੈਠ ਜਾਂਦੀ ਉੱਥੇ ਬੈਠੀ ਰਹਿੰਦੀ, ਜੇ ਰੋਣ ਲੱਗਦੀ ਤਾਂ ਰੋਈ ਜਾਂਦੀ, ਜੇ ਕਿਤੇ ਹੱਸਣ ਲੱਗ ਜਾਂਦੀ ਤਾਂ ਪਾਗਲਾਂ ਵਾਂਗ ਹੱਸਦੀ ਜਾਂਦੀ। ਅਮਰ ਨੂੰ 3 ਵਾਰਸ ਪੈਦਾ ਕਰਕੇ ਦੇਣ ਵਾਲੀ ਛੋਟੀ ਬਹੂ ਹੁਣ ਸੁੱਕ ਕੇ ਤੀਲਾ ਹੋ ਗਈ ਸੀ। ਪਰ ਜਵਾਨੀ 'ਚ ਉਹ 60 ਸਾਲ ਦੀ ਬੁੱਢੀ ਲੱਗਦੀ ਸੀ। ਉਹਦੀਆਂ ਬਲੌਰੀ ਅੱਖਾਂ ਅੰਦਰ ਧੱਸ ਗਈਆਂ ਸਨ ਅਤੇ ਚਿਹਰੇ ਦੀ ਸੁੰਦਰਤਾ ਨੂੰ ਝੁਰੜੀਆਂ ਨੇ ਘੇਰਾ ਪਾ ਲਿਆ ਸੀ। ਜਿਸਮ ਦੀ ਕੋਰੀ ਚਿੱਟੀ ਚਮੜੀ 'ਤੇ ਕਾਲਖ ਚਮਕ ਰਹੀ ਸੀ।
ਇੰਜ ਲੱਗ ਰਿਹਾ ਸੀ ਜਿਵੇਂ ਉਹਦਾ ਜਿਸਮ ਹੱਡੀਆਂ ਦਾ ਇੱਕ ਪਿੰਜਰ ਹੋਵੇ। ਰੱਬ ਨੇ ਵੀ ਸ਼ਾਇਦ ਉਸ ਗਰੀਬਣੀ ਨਾਲ ਜੱਗੋਂ 13ਵੀਂ ਕੀਤੀ ਸੀ। ਸਾਰਾ ਦਿਨ ਸਾਰੀ ਰਾਤ ਉਹ ਇਹੋ ਸੋਚਦੀ ਰਹਿੰਦੀ ਸੀ ਕਿ ਉਹ ਕਿਹੜੀਆਂ ਸਦਰਾਂ ਲੈ ਕੇ ਇੱਥੇ ਆਈ ਸੀ ਅਤੇ ਸਮੇਂ ਦੀਆਂ ਜ਼ਾਲਮ ਬਾਹਾਂ ਨੇ ਕਿਵੇਂ ਉਹਦੀਆਂ ਸਦਰਾਂ ਕੁਚਲ ਕੇ ਉਹਦੇ ਰਗ ਰਗ ਅੰਦਰ ਜ਼ਹਿਰ ਭਰ ਦਿੱਤਾ ਸੀ। ਕੁਝ ਦਿਨਾਂ ਬਾਅਦ ਤੜਕ ਸਾਰੀ ਅਮਰ ਦੇ ਘਰੋਂ ਬੜੀ ਬਹੂ ਦੇ ਰੋਣ ਦੀ ਆਵਾਜ਼ ਆਈ। ਸ਼ਾਇਦ ਛੋਟੀ ਬਹੂ ਨੂੰ ਕੁਝ ਹੋ ਗਿਆ ਸੀ। ਰੋਣ ਦੀ ਆਵਾਜ਼ ਸੁਣ ਕੇ ਅੰਨਾ ਗੁਆਂਢ ਅਮਰ ਦੇ ਘਰ ਪਹੁੰਚ ਗਈਆਂ। ਛੋਟੀ ਬਹੂ ਦਾ ਮੁਰਦਾ ਸਰੀਰ ਮੰਜੇ 'ਤੇ ਪਾਇਆ ਹੋਇਆ ਸੀ। ਇੱਕ ਪਾਸੇ ਬੜੀ ਬਹੂ ਬੈਠੀ ਰੋ ਰਹੀ ਸੀ। ਉਹਦੀਆਂ ਅੱਖਾਂ ਦੀ ਲਾਲੀ ਦੱਸਦੀ ਸੀ ਕਿ ਉਹ ਸਾਰੀ ਰਾਤ ਸੁੱਤੀ ਨਹੀਂ। ਮਾਸੂਮ ਬੱਚੇ ਮੰਜੇ ਦੇ ਆਲੇ ਦੁਆਲੇ ਬੈਠੇ ਆਪਣੇ ਆਪ 'ਚ ਮਸਤ ਸਨ। ਛੋਟੇ ਹੋਣ ਕਰਕੇ ਸ਼ਾਇਦ ਉਹਨਾਂ ਨੂੰ ਜ਼ਿੰਦਗੀ ਅਤੇ ਮੌਤ ਦੇ ਫਰਕ ਦਾ ਪਤਾ ਨਹੀਂ ਸੀ। ਜੇ ਪਤਾ ਹੁੰਦਾ ਤਾਂ ਉਹ ਵੀ ਰੋ ਰੋ ਕੇ ਬੇਹਾਲ ਹੋ ਰਹੇ ਹੁੰਦੇ। ਪਿੰਡ ਦੇ ਹਰ ਘਰ 'ਚ ਸੋਗ ਸੀ ਪਰ ਅਮਰ ਦੀ ਸਿਹਤ 'ਤੇ ਕੋਈ ਅਸਰ ਨਹੀਂ ਸੀ। ਰੋਜ਼ ਵਾਂਗ ਅੱਜ ਵੀ ਉਹ ਸ਼ਰਾਬ ਦੇ ਨਸ਼ੇ 'ਚ ਧੁੱਤ ਸੀ। ਛੋਟੀ ਬਹੂ ਦੇ ਦੁਖਦਾਈ ਅੰਤ ਸਮੇਂ ਵੀ ਉਹ ਘਰ ਨਹੀਂ ਸੀ। ਵੱਡੀ ਬਹੂ ਦੇ ਦੱਸਣ ਮੁਤਾਬਕ ਉਹ ਸਾਜਰੀ ਠੇਕੇ ਵੱਲ ਚਲਾ ਗਿਆ ਸੀ। ਬੜੀ ਮੁਸ਼ਕਲ ਨਾਲ ਬਾਬੇ ਵਰਿਆਮੇ ਅਤੇ ਤਾਈ ਥੰਮਣ ਨੇ ਉਹਨੂੰ ਲੱਭ ਕੇ ਲਿਆਂਦਾ ਸੀ। ਅਮਰ ਨੂੰ ਸ਼ਰਾਬੀ ਹਾਲਤ ਵਿੱਚ ਆਉਂਦਾ ਦੇਖ ਕੇ ਘਰਾਂ 'ਚੋਂ ਲੱਗਦੀ ਤਾਈ ਰਾਮ ਕੌਰ ਨੇ ਦੋਨੋਂ ਹੱਥ ਜੋੜ ਕੇ ਅਮਰ ਦੇ ਢਿੱਡ 'ਚ ਦੁਹੱਥੜ ਮਾਰੀ ਅਤੇ ਰੋਂਦੀ ਹੋਈ ਉੱਚੀ ਆਵਾਜ਼ 'ਚ ਬੋਲੀ, ਕੁਲੱਛਣਿਆ, ਜਿਉਂਦੀ ਨੂੰ ਤਾਂ ਸੁੱਖ ਨਹੀਂ ਦਿੱਤਾ, ਹੁਣ ਮਰੀ ਹੋਈ ਦੀ ਮਿੱਟੀ ਤਾਂ ਸਮੇਟ ਲੈ। ਅਮਰ 'ਤੇ ਸ਼ਾਇਦ ਇਹਦਾ ਕੋਈ ਅਸਰ ਨਹੀਂ ਸੀ। ਉਹ ਮਦਹੋਸ਼ੀ ਦੀ ਹਾਲਤ ਵਿੱਚ ਟਿਕ ਟਿਕੀ ਲਗਾ ਕੇ ਛੋਟੀ ਬਹੂ ਦੇ ਮੂੰਹ ਵੱਲ ਵੇਖ ਰਿਹਾ ਸੀ। ਧੰਨਵਾਦ। ਅਗਲੀ ਕਹਾਣੀ ਹੈ ਪੀਲੀ ਮਲਾਈ। ਉਹਦੇ ਨਾਲ ਰਿਸ਼ਤਾ ਨਾ ਖੂਨ ਦਾ ਸੀ ਨਾ ਦੋਸਤੀ ਦਾ, ਸਿਰਫ ਦੁੱਧ ਦਾ ਰਿਸ਼ਤਾ ਸੀ। ਯਾਨੀ ਕਿ ਅਸੀਂ ਉਸ ਕੋਲੋਂ ਦੁੱਧ ਲੈਂਦੇ ਸਾਂ। ਜਦੋਂ ਹੋਰ ਕੋਈ ਘਰ ਨਾ ਹੁੰਦਾ ਤਾਂ ਮੈਂ ਦੁੱਧ ਲੈਣ ਚਲੀ ਜਾਂਦੀ ਸੀ। ਜਿਸ ਦਿਨ ਮੈਂ ਪਹਿਲੀ ਵਾਰ ਦੁੱਧ ਲੈਣ ਗਈ ਉਹਨੇ ਝੁੱਕ ਕੇ ਮੇਰੇ ਪੈਰਾਂ ਨੂੰ ਹੱਥ ਲਾਇਆ। ਮੈਂ ਬੜੀ ਸੰਕੋਚ ਜਿਹੇ ਨਾਲ ਉਸ ਵੱਲ ਤੱਕਿਆ। ਉਮਰ 20-22 ਸਾਲ ਦੇ ਨੇੜੇ ਤੇੜੇ, ਛੀਟਕਾ ਜਿਹਾ, ਛੋਟੀਆਂ ਛੋਟੀਆਂ ਭੂਰੀਆਂ ਅੱਖਾਂ ਵਾਲਾ, ਦਰਮਿਆਨੀ ਕੱਦ ਦਾ ਮੁੰਡਾ ਸੀ ਉਹ। ਉਹਦੀ ਡੈਰੀ ਦਾ ਸਾਰਾ ਘਰ ਦੁੱਧ ਲੈਣ ਆਏ ਹੋਏ ਆਦਮੀ ਤੀਵੀਆਂ ਅਤੇ ਬੱਚਿਆਂ ਨਾਲ ਭਰਿਆ ਪਿਆ ਸੀ, ਪਰ ਉਹ ਇਕੱਲਾ ਹੀ ਫੁਰਤੀ ਨਾਲ ਸਭ ਨੂੰ ਭੁਗਤਾਈ ਜਾ ਰਿਹਾ ਸੀ। ਉਹਦੇ ਬੁੱਢੇ ਮਾਂ ਪਿਓ ਵੀ ਨੇੜੇ ਤੇੜੇ ਰਹਿ ਕੇ ਉਹਦੇ ਕੰਮ ਦੀ ਨਿਗਰਾਨੀ ਕਰ ਰਹੇ ਸਨ। ਮੈਨੂੰ ਉਹਨੇ ਸਭ ਤੋਂ ਬਾਅਦ ਵਿੱਚ ਦੁੱਧ ਦਿੱਤਾ। ਇਸ ਮੱਝ ਦਾ ਦੁੱਧ ਅਸੀਂ ਘਰ ਲਈ ਵਰਤਦੇ ਹਾਂ। ਬੜੀ ਦੇਰ ਇੰਤਜ਼ਾਰ ਕਰਨ ਦਾ ਮੇਰਾ ਸਾਰਾ ਗਿਲਾ ਜਾਂਦਾ ਰਿਹਾ ਉਹਦੀ ਇਹ ਗੱਲ ਸੁਣ ਕੇ। ਫਿਰ ਕਾਫੀ ਦਿਨਾਂ ਬਾਅਦ ਜਦੋਂ ਮੈਨੂੰ ਦੁੱਧ ਲਿਆਉਣ ਦਾ ਮੌਕਾ ਮਿਲਿਆ ਤਾਂ ਉਹਨੇ ਇੰਨੇ ਦਿਨ ਨਾ ਆਉਣ ਦਾ ਗਿਲਾ ਕੀਤਾ ਅਤੇ ਮੇਰੀ ਸਿਹਤ ਅਤੇ ਘਰ ਦਾ ਹਾਲ ਚਾਲ ਪੁੱਛਿਆ। ਇਸ ਵਾਰ ਵੀ ਉਹ ਮੇਰੇ ਪੈਰਾਂ ਨੂੰ ਹੱਥ ਲਾਉਣਾ ਨਹੀਂ ਸੀ ਭੁੱਲਿਆ। ਵਕਤ ਆਪਣੀ ਚਾਲੇ ਤੁਰੀ ਜਾ ਰਿਹਾ ਸੀ। ਡੈਰੀ 'ਤੇ ਜਾਣ ਦੇ ਮੌਕੇ ਮੈਨੂੰ ਭਾਵੇਂ ਘੱਟ ਹੀ ਮਿਲਦੇ ਸਨ, ਪਰ ਜਦੋਂ ਵੀ ਜਾਂਦੀ ਜਿਵੇਂ ਮੇਰਾ ਆਪਾ ਇੱਕ ਨਿੱਘ ਜਿਹੇ 'ਚ ਲਪੇਟਿਆ ਜਾਂਦਾ। ਇੱਕ ਦਿਨ ਮੈਨੂੰ ਮਨ ਹੀ ਮਨ ਬੜੀ ਸ਼ਰਮ ਜਿਹੀ ਮਹਿਸੂਸ ਹੋਈ। ਅੱਜ ਤੱਕ ਮੈਂ ਉਸ ਮੁੰਡੇ ਦਾ ਨਾਂ ਵੀ ਨਹੀਂ ਸੀ ਪੁੱਛਿਆ। ਪੁੱਛਣ 'ਤੇ ਉਹਨੇ ਆਪਣੀ ਪ੍ਰਤੀਕਿਰਿਆ ਸਾਫ਼ ਜ਼ਾਹਰ ਕੀਤੀ, ਦੁੱਧ ਵਾਲਿਆਂ ਦੇ ਕਿਹੜਾ ਨਾਂ ਹੁੰਦੇ ਨੇ, ਦੁੱਧ ਵਾਲਾ ਭਾਈ ਹੀ ਕਾਫੀ ਹੈ। ਮੇਰੇ ਦੁਬਾਰਾ ਪੁੱਛਣ 'ਤੇ ਉਹਨੇ ਦੱਸ ਦਿੱਤਾ ਉਹਦਾ ਨਾਂ ਸੋਹਣਾ ਸੀ, ਰਣਜੀਤ, ਪਰ ਉਹਦੇ ਪੇਸ਼ੇ ਅਨੁਸਾਰ ਨਾਂ ਨੂੰ ਤੋੜਿਆ ਮਰੋੜਿਆ ਗਿਆ ਸੀ, ਜੀਤਾ, ਜੀਤੂ ਜਾਂ ਜੀਤੀ। ਰਣਜੀਤ ਦਾ ਕੰਮ ਦਿਨ ਪਰ ਦਿਨ ਤਰੱਕੀ ਕਰ ਰਿਹਾ ਸੀ। ਹਰ ਮਹੀਨੇ ਉਹ ਨਵੀਂ ਮੱਝ ਗਾਂ ਆਪਣੀ ਡੈਰੀ 'ਚ ਲਿਆ ਖੜੀ ਕਰਦਾ। ਅਸੀਂ ਵੀ ਹੁਣ ਮਕਾਨ ਬਦਲ ਕੇ ਕਾਫੀ ਦੂਰ ਚਲੇ ਗਏ ਸੀ, ਇਸ ਲਈ ਰਣਜੀਤ ਦੀ ਡੈਰੀ ਤੋਂ ਦੁੱਧ ਲੈਣਾ ਵੀ ਬੰਦ ਕਰਤਾ। ਬਸ ਉਸ ਨਾਲ ਮੁਲਾਕਾਤ ਵੀ ਕਦੀ ਕਦਾਈ ਹੁੰਦੀ ਸੀ। ਜਦੋਂ ਵੀ ਰਣਜੀਤ ਜਾਂ ਉਸਦੇ ਮਾਂ ਬਾਪ ਮਿਲਦੇ, ਬਹੁਤ ਹੀ ਪਿਆਰ ਨਾਲ ਆਪਣਿਆਂ ਵਾਂਗ ਮਿਲਦੇ ਅਤੇ ਬਾਰ ਬਾਰ ਆਪਣੇ ਘਰ ਦਾ ਇਸਰਾਰ ਕਰਦੇ। ਉਸ ਦਿਨ ਸਾਰਾ ਦਿਨ ਬੜਾ ਜ਼ੋਰ ਦਾ ਮੀਂਹ ਪੈਂਦਾ ਰਿਹਾ ਸੀ। ਜਦ ਪੂਰਾ ਜ਼ੋਰ ਲੱਗ ਚੁੱਕਣ ਮਗਰੋਂ ਸ਼ਾਮ ਨੂੰ ਮੀਂਹ ਬੰਦ ਹੋਇਆ, ਸਭ ਪਾਸੇ ਪਾਣੀ ਪਾਣੀ ਦਿਖਾਈ ਦੇ ਰਿਹਾ ਸੀ। ਸ਼ਾਮ ਅਜੀਬ ਤਰ੍ਹਾਂ ਦੀ ਠੰਡੀ ਠੰਡੀ ਲੱਗ ਰਹੀ ਸੀ। ਅਚਾਨਕ ਰਣਜੀਤ ਹਲਕਾ ਜਿਹਾ ਦਰਵਾਜ਼ਾ ਖੜਕਾ ਕੇ ਅੰਦਰ ਲੰਘ ਆਇਆ। ਉਹਦੇ ਕੱਪੜੇ ਪੂਰੀ ਤਰ੍ਹਾਂ ਭਿੱਜੇ ਹੋਏ ਸਨ ਅਤੇ ਉਹਦੇ ਵਾਲਾਂ ਵਿੱਚੋਂ ਵੀ ਪਾਣੀ ਦੇ ਕਤਰੇ ਗਿਰ ਰਹੇ ਸਨ। ਜਾਪਦਾ ਸੀ ਬੜੀ ਦੂਰੋਂ ਮੀਂਹ 'ਚ ਤੁਰਦਾ ਤੁਰਦਾ ਇੱਥੇ ਪਹੁੰਚਿਆ ਸੀ। ਮੈਂ ਉਹਦਾ ਹਾਲ ਚਾਲ ਪੁੱਛ ਕੇ ਉਸ ਨਾਲ ਚਾਹ ਜਾਂ ਕਾਫੀ ਬਣਾਉਣ ਲਈ ਉੱਠਣ ਲੱਗੀ ਤਾਂ ਉਹਨੇ ਹੱਥ ਦੇ ਇਸ਼ਾਰੇ ਨਾਲ ਰੋਕ ਦਿੱਤਾ ਅਤੇ ਮੁੜ ਬੈਠ ਜਾਣ ਲਈ ਕਿਹਾ। ਉਹ ਕੁਝ ਪਲ ਚੁੱਪ ਚਾਪ ਬੈਠਾ ਰਿਹਾ ਜਿਵੇਂ ਉਹਦੇ ਅੰਦਰ ਕੋਈ ਸੰਘਰਸ਼ ਚੱਲ ਰਿਹਾ ਹੋਵੇ। ਮੈਂ ਬੜੀ ਮੁਸੀਬਤ ਵਿੱਚ ਫਸ ਗਿਆ। ਅਖੀਰ ਉਹਨੇ ਨਿੰਮੋ ਝੂਣਾ ਜਿਹਾ ਹੋ ਕੇ ਕਿਹਾ, ਮੈਨੂੰ ਜਾਪਿਆ ਉਹਨੂੰ ਜ਼ਰੂਰ ਪੈਸਿਆਂ ਦੀ ਲੋੜ ਹੋਏਗੀ, ਤਾਂ ਹੀ ਉਹ ਮੇਰੇ ਪਾਸ ਆਇਆ, ਕਿਉਂਕਿ ਕੁਝ ਦਿਨ ਪਹਿਲਾਂ ਹੀ ਉਹਨੇ ਟਰੈਕਟਰ ਟਰਾਲੀ ਖਰੀਦੀ ਸੀ, ਉਹਦੀ ਤੁਰੰਤ ਪੇਮੈਂਟ ਕਰਨੀ ਹੋਏਗੀ।
ਹੋਰ ਕੋਈ ਇੰਤਜ਼ਾਮ ਨਾ ਹੋਣ ਕਰਕੇ ਮੇਰੇ ਪਾਸ ਆਇਆ ਹੋਵੇਗਾ। ਮੈਂ ਝਟਪਟ ਘਰ ਪਏ ਕੈਸ਼ ਦਾ ਜੋੜ ਤੋੜ ਕਰਨ ਲੱਗ ਪਈ। ਕਈ ਸਾਲ ਪਹਿਲਾਂ ਮੇਰਾ ਵਿਆਹ ਹੋ ਗਿਆ ਸੀ ਅਤੇ ਇਸ ਵੇਲੇ ਮੈਂ ਦੋ ਬੱਚਿਆਂ ਦਾ ਬਾਪ ਹਾਂ। ਮੈਨੂੰ ਕਾਫੀ ਹੈਰਾਨੀ ਹੋਈ, ਇਹਨਾਂ ਜ਼ਿੰਮੇਵਾਰੀਆਂ ਲਈ ਮੈਨੂੰ ਉਹ ਕਾਫੀ ਛੋਟਾ ਲੱਗਾ। ਪਰ ਉਹ ਆਪਣੇ ਵਿਆਹ ਅਤੇ ਬੱਚਿਆਂ ਦਾ ਜ਼ਿਕਰ ਕਿਉਂ ਕੁਵੇਲੇ ਲੈ ਬੈਠਾ ਸੀ, ਇਹੀ ਮੈਨੂੰ ਸਮਝ ਨਹੀਂ ਸੀ ਆ ਰਹੀ। ਮੇਰਾ ਵਿਆਹ ਮੇਰੀ ਮਰਜ਼ੀ ਦੇ ਖਿਲਾਫ ਹੋਇਆ ਸੀ। ਮੈਂ ਉਦੋਂ ਸਕੂਲ 'ਚ ਹੀ ਪੜ੍ਹਦਾ ਸੀ। ਮਾਂ ਬਾਪ ਨੇ ਆਪਣੇ ਕਿਸੇ ਹੱਠ ਨੂੰ ਪੂਰਾ ਕਰਨ ਲਈ ਮੈਨੂੰ ਬੰਨ ਧਰਿਆ ਸੀ। ਕੁੜੀ ਵੀ ਅਨਪੜ੍ਹ ਅਤੇ ਗਵਾਰ ਜਿਹੀ ਸੀ। ਮੈਨੂੰ ਸੁਣ ਕੇ ਤਰਸ ਜਿਹਾ ਆਉਣ ਲੱਗ ਪਿਆ ਅਤੇ ਉਹਦੇ ਮਾਂ ਬਾਪ 'ਤੇ ਗੁੱਸਾ। ਪਰ ਹਾਲਾਂ ਵੀ ਮੈਂ ਸੋਚ ਰਹੀ ਸੀ ਕਿ ਇਹ ਕਿਹੜੇ ਕੰਮ ਆਇਆ, ਉਸ ਲਈ ਐਵੇਂ ਉਰਲੀਆਂ ਪਰਲੀਆਂ ਮਾਰ ਕੇ ਮੇਰਾ ਵਕਤ ਕਿਉਂ ਖਰਾਬ ਕਰ ਰਿਹਾ, ਸਿੱਧੀ ਗੱਲ ਕਿਉਂ ਨਹੀਂ ਕਰਦਾ। ਮੈਂ ਦੁਖੀ ਤਾਂ ਬੜਾ ਹੋਇਆ ਪਰ ਫਿਰ ਸੋਚ ਕੇ ਵਿਚਾਰ ਕੇ ਇਸ ਨਤੀਜੇ 'ਤੇ ਪਹੁੰਚਿਆ ਕਿ ਮੈਂ ਆਪਣੀ ਪੜ੍ਹਾਈ ਜਾਰੀ ਰੱਖਾਂ ਅਤੇ BA ਕਰਕੇ ਕਿਸੇ ਨੌਕਰੀ ਦੀ ਤਲਾਸ਼ 'ਚ ਘਰੋਂ ਨਿਕਲ ਜਾਵਾਂ, ਭਾਵੇਂ ਮਾਂ ਬਾਪ ਆਪਣੇ ਕੀਤੇ ਦੀ ਸਜ਼ਾ ਪਾਉਣ। ਪਰ ਜਦ ਮੈਂ ਹਾਲਾਂ BA ਦੇ ਅਖੀਰਲੇ ਸਾਲ ਵਿੱਚ ਹੀ ਸੀ ਕਿ ਮੇਰੇ ਸਾਰੇ ਵੱਡੇ ਭਰਾ ਆਪਣਾ ਆਪਣਾ ਟੱਬਰ ਲੈ ਕੇ ਅਲੱਗ ਜਾ ਬੈਠੇ ਅਤੇ ਮਾਂ ਬਾਪ ਨੂੰ ਬਿਲਕੁਲ ਇਕੱਲਿਆਂ ਛੱਡ ਦਿੱਤਾ। ਉਦੋਂ ਤੱਕ ਮੈਂ ਦੋ ਬੱਚਿਆਂ ਦਾ ਬਾਪ ਬਣ ਚੁੱਕਿਆ ਸੀ। ਕੰਮ ਕਾਰ ਕੋਈ ਹੈ ਨਹੀਂ ਸੀ, ਬਸ ਬਾਪ ਦੀ ਥੋੜ੍ਹੀ ਜਿਹੀ ਪੈਨਸ਼ਨ ਆਉਂਦੀ ਸੀ, ਬੜੀ ਔਖੀ ਬਣੀ। ਇੰਨੇ ਜੀਆਂ ਦਾ ਪੇਟ ਕਿਵੇਂ ਭਰੇ? ਅਖੀਰ ਮੈਂ ਪੜ੍ਹਾਈ ਛੱਡ ਕੇ ਇੱਧਰੋਂ ਉੱਧਰੋਂ ਪੈਸੇ ਇਕੱਠੇ ਕਰਕੇ ਛੋਟੀ ਜਿਹੀ ਦੁੱਧ ਦੀ ਡੈਰੀ ਖੋਲ੍ਹ ਲਈ। ਹੁਣ ਤੱਕ ਮੈਨੂੰ ਆਪਣੇ ਬੀਵੀ ਬੱਚਿਆਂ ਨਾਲ ਕੁਝ ਲਗਾਅ ਵੀ ਹੋ ਗਿਆ ਸੀ ਅਤੇ ਮਾਂ ਬਾਪ ਨੂੰ ਤਾਂ ਕਿਸੇ ਤਰ੍ਹਾਂ ਛੱਡਿਆ ਵੀ ਨਹੀਂ ਸੀ ਜਾ ਸਕਦਾ। ਸੋ ਮੈਂ ਪੂਰਾ ਦੁਨੀਆਦਾਰ ਬਣ ਕੇ ਆਪਣੇ ਘਰ ਸੰਸਾਰ 'ਚ ਮਸਤ ਹੋ ਕੇ ਜੀਣ ਲੱਗ ਪਿਆ। ਉਹ ਕੁਝ ਚਿਰ ਲਈ ਰੁਕ ਗਿਆ, ਜਿਵੇਂ ਸਾਹ ਲੈਣ ਲਈ ਰੁਕਿਆ ਹੋਵੇ। ਇੰਨੇ 'ਚ ਨੌਕਰ ਨੇ ਗਰਮ ਗਰਮ ਚਾਹ ਦੇ ਦੋ ਪਿਆਲੇ ਸਾਡੇ ਸਾਹਮਣੇ ਮੇਜ਼ 'ਤੇ ਲਿਆ ਰੱਖੇ। ਲੌਂਜ 'ਚ ਖੜ੍ਹੇ ਫੁੱਲਾਂ ਦੇ ਬੂਟਿਆਂ ਦੇ ਪੱਤਿਆਂ 'ਤੇ ਬਿਜਲੀ ਦੀ ਰੌਸ਼ਨੀ ਨਾਲ ਚਮਕ ਆ ਗਈ ਸੀ। ਇਉਂ ਲੱਗਦਾ ਸੀ ਜਿਵੇਂ ਉਹ ਆਪਣੀ ਕਹਾਣੀ 'ਚ ਪੂਰੀ ਤਰ੍ਹਾਂ ਗੁੰਮ ਹੋ ਚੁੱਕਿਆ ਸੀ ਅਤੇ ਉਹ ਆਪਣੀ ਮੁਸੀਬਤ ਦੀ ਬਾਬਤ ਪੂਰੀ ਤਰ੍ਹਾਂ ਭੁੱਲ ਚੁੱਕਿਆ ਸੀ ਜਿਹਦਾ ਜ਼ਿਕਰ ਉਹਨੇ ਆਉਣ ਸਾਰ ਹੀ ਕੀਤਾ ਸੀ। ਪਰ ਲਗਭਗ 1.5 ਸਾਲ ਪਹਿਲਾਂ ਮੇਰੀ ਜ਼ਿੰਦਗੀ ਦਾ ਪੂਰਾ ਵਹਾਅ ਬਦਲ ਗਿਆ ਸੀ। ਉਹ ਆਉਂਦੀ ਤਾਂ ਦੁੱਧ ਲੈਣ ਸੀ, ਪਰ ਉਹਦੇ ਹਾਵ ਭਾਵ, ਸੋਹਣੀ ਮੁਹਾਰ ਅਤੇ ਜਵਾਨ ਦਿੱਖ ਨੇ ਮੇਰਾ ਧਿਆਨ ਆਪਣੇ ਵੱਲ ਖਿੱਚਿਆ ਅਤੇ ਫਿਰ ਉਹਨੇ ਮੈਨੂੰ ਇੰਨਾ ਪਿਆਰ ਦਿੱਤਾ ਕਿ ਮੈਂ ਪੂਰੀ ਤਰ੍ਹਾਂ ਉਹਦੇ ਵਸ 'ਚ ਹੋ ਗਿਆ। ਆਪਣੀ ਬੀਵੀ ਵੱਲੋਂ ਤਾਂ ਪਹਿਲਾਂ ਹੀ ਮੇਰਾ ਮਨ ਖੱਟਾ ਸੀ। ਫਿਰ ਕੀ ਹੋਇਆ? ਅਜੀਬ ਤੌਖਲੇ 'ਚ ਮੇਰਾ ਮਨ ਧੜਕਣ ਲੱਗ ਪਿਆ ਸੀ। ਫਿਰ ਅਸੀਂ ਹਮੇਸ਼ਾ ਇਕੱਠਿਆਂ ਰਹਿਣ ਦੀਆਂ ਵਿਉਂਤਾਂ ਬਣਾਉਣ ਲੱਗ ਪਏ। ਮੈਨੂੰ ਆਪਣੀ ਘਰਵਾਲੀ ਵੱਲੋਂ ਤਾਂ ਕਦੀ ਕੋਈ ਖਤਰਾ ਨਹੀਂ ਸੀ, ਸਿਰਫ ਮਾਂ ਬਾਪ ਦਾ ਡਰ ਸੀ ਕਿਉਂਕਿ ਉਹ ਕਦੇ ਵੀ ਇਸ ਸੰਬੰਧ ਲਈ ਰਾਜ਼ੀ ਨਾ ਹੁੰਦੇ ਕਿਉਂਕਿ ਕੁੜੀ ਦਲਿਤਾਂ ਦੀ ਸੀ। ਇੱਕ ਕਰੇਲਾ ਦੂਜਾ ਨਿੰਮ 'ਤੇ ਚੜਿਆ। ਮੈਂ ਆਪਣੇ ਅੰਦਰ ਹੀ ਅੰਦਰ ਬੋਲੀ ਪਰ ਬਾਹਰੋਂ ਪੂਰੀ ਰੁਚੀ ਨਾਲ ਕਿਹਾ, ਅੱਛਾ ਫਿਰ ਕੀ ਵਿਉਂਤ ਬਣਾਈ? ਵਿਉਂਤ ਦਾ ਮੌਕਾ ਹੀ ਕਿੱਥੇ ਮਿਲਿਆ? ਕੁੜੀ ਦੇ ਮਾਂ ਬਾਪ ਹਮੇਸ਼ਾ ਉਹਨੂੰ ਗੁੱਸੇ ਹੁੰਦੇ ਰਹਿੰਦੇ ਸਨ। ਕੱਲ੍ਹ ਉਹਨਾਂ ਨੇ ਇੰਨਾ ਮਾਰਿਆ ਕਿ ਅੱਜ ਉਹ ਆਪਣੇ ਘਰ ਛੱਡ ਕੇ ਮੇਰੇ ਕੋਲ ਦੌੜ ਆਈ ਹੈ। ਹੈਂ, ਦੌੜ ਆਈ ਹੈ? ਮੇਰਾ ਹੈਰਾਨੀ ਨਾਲ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਹਾਂ, ਮੈਂ ਤਾਂ ਬਿਲਕੁਲ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਲਈ ਤਿਆਰ ਨਹੀਂ ਸੀ। ਬੇਸ਼ੱਕ ਮੈਂ ਉਹਨੂੰ ਪੂਰੀ ਤਰ੍ਹਾਂ ਅਪਣਾਉਣ ਲਈ ਤਿਆਰ ਹਾਂ, ਵਿਆਹ ਵੀ ਕਰਵਾ ਲਾਂਗਾ, ਆਪਣਾ ਧਰਮ ਵੀ ਛੱਡ ਕੇ ਦੂਜਾ ਧਰਮ ਅਪਣਾ ਲਾਂਗਾ ਜਿਹੜਾ ਕਿ ਇੱਕ ਤੋਂ ਵੱਧ ਸ਼ਾਦੀਆਂ ਦੀ ਹਾਮੀ ਭਰਦਾ ਹੈ। ਪਰ ਸਵਾਲ ਤਾਂ ਇਹ ਹੈ ਕਿ ਇਸ ਐਡੇ ਵੱਡੇ ਕੰਮ ਲਈ ਸਮਾਂ ਚਾਹੀਦਾ ਹੈ, ਹੁਣ ਇੱਕਦਮ ਮੈਂ ਉਹਨੂੰ ਕਿੱਥੇ ਲੈ ਜਾਵਾਂ? ਉਹਦੇ ਮਾਂ ਬਾਪ ਨੇ ਸਿੱਧਾ ਮੈਨੂੰ ਪੁਲਿਸ ਦੇ ਹਵਾਲੇ ਕਰ ਦੇਣਾ। ਸੋ ਇਸ ਸੂਰਤ ਵਿੱਚ ਮੈਨੂੰ ਹਰ ਹਾਲਤ ਵਿੱਚ ਆਪਣੇ ਘਰ ਹੋਣਾ ਚਾਹੀਦਾ ਹੈ। ਅਤੇ ਕੁੜੀ ਮੈਂ ਸਿੱਧਾ ਸਵਾਲ ਕੀਤਾ। ਬਸ ਮੁਸ਼ਕਿਲ ਇਹੀ ਹੈ, ਅਗਰ ਅੱਜ ਦੀ ਰਾਤ ਉਹਦਾ ਕੋਈ ਪ੍ਰਬੰਧ ਹੋ ਸਕਦਾ ਹੈ, ਇਸ ਲਈ ਤੁਹਾਡੇ ਕੋਲ ਆਇਆ। ਤੁਸੀਂ ਅੱਜ ਦੀ ਰਾਤ ਉਹਨੂੰ ਆਪਣੇ ਕੋਲ ਸਵਾ ਲਓ, ਸਵੇਰੇ ਤੜਕੇ ਮੈਂ ਉਹਨੂੰ ਲੈ ਜਾਵਾਂਗਾ ਅਤੇ ਕਿਸੇ ਮੰਦਰ ਜਾਂ ਗੁਰਦੁਆਰੇ 'ਚ ਵਿਆਹ ਕਰਵਾ ਕੇ ਉਹਨੂੰ ਆਪਣੇ ਘਰ ਲੈ ਜਾਵਾਂਗਾ। ਸੁਣ ਕੇ ਜਿਵੇਂ ਮੇਰਾ ਸਿਰ ਚਕਰਾ ਗਿਆ। ਮੈਂ ਇੱਕ ਜਵਾਨ ਕੁੜੀ ਦੇ ਉਦਾਹਰਣ ਵਿੱਚ ਸਹਾਇਕ ਹੋਵਾਂਗੀ, ਇੱਕ ਵਿਆਹੇ ਵਰੇ ਹੋਏ ਆਦਮੀ ਦੀ ਘਰੇਲੂ ਜ਼ਿੰਦਗੀ 'ਚ ਜ਼ਹਿਰ ਘੋਲਾਂਗੀ। ਬੁੱਢੇ ਮਾਂ ਬਾਪ ਦੇ ਘਰ ਛੋਟੀ ਜਾਤ ਦੀ ਕੁੜੀ ਨੂੰ ਲਿਆ ਕੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਾਵਾਂਗੀ। ਇਸ ਆਦਮੀ ਦਾ ਕੀ ਹੈ? ਇਹਨੂੰ ਪੁਲਿਸ ਨੇ 4 ਡੰਡੇ ਮਾਰੇ ਤਾਂ ਇਹਨੇ ਬਕ ਦੇਣਾ ਕਿ ਕੁੜੀ ਉਹਨੇ ਕਿੱਥੇ ਛੁਪਾਈ ਹੈ ਅਤੇ ਫਿਰ ਪੁਲਿਸ ਮੇਰੇ ਘਰੋਂ ਬਰਾਮਦ ਕਰੇਗੀ। ਕੱਲ੍ਹ ਦੇ ਅਖਬਾਰ ਦੀਆਂ ਸੁਰਖੀਆਂ 'ਚ ਮੇਰਾ ਨਾਮ ਹੋਏਗਾ। ਉਫ, ਕੀ ਇਹ ਸਾਰਾ ਕੁਝ ਵਾਪਰਨ ਤੋਂ ਬਾਅਦ ਮੈਂ ਇਸ ਸ਼ਹਿਰ 'ਚ ਰਹਿ ਸਕਾਂਗੀ? ਮੇਰਾ ਘਰ, ਮੇਰੀ ਨੌਕਰੀ, ਮੇਰਾ ਪਤੀ, ਮੇਰੇ ਬੱਚੇ, ਮੇਰੇ ਲਈ ਤਾਂ ਜ਼ਿੰਦਗੀ ਇੱਕ ਅੰਨੀ ਗਲੀ ਬਣ ਜਾਏਗੀ। ਮੈਨੂੰ ਅਚਾਨਕ ਬੇਹੱਦ ਗੁੱਸਾ ਆਇਆ, ਮੇਰਾ ਮੂੰਹ ਲਾਲ ਸੁਰਖ ਹੋ ਗਿਆ। ਇਹ ਆਦਮੀ ਸਮਝਦਾ ਕੀ ਹੈ? ਆਪਣੀ ਸਹੇੜੀ ਹੋਈ ਮੁਸੀਬਤ ਵਿੱਚ ਇੱਕ ਚੰਗੇ ਭਲੇ ਖੁਸ਼ ਖੁਸ਼ ਵਸਦੇ ਪਰਿਵਾਰ ਨੂੰ ਲਪੇਟ ਕੇ ਖੁਦ ਆਪਣਾ ਇਸ਼ਕ ਪੁਗਾਉਣਾ ਚਾਹੁੰਦਾ ਹੈ? ਨਹੀਂ, ਮੈਂ ਹੁਣੇ ਇਹਨੂੰ ਧੱਕੇ ਦੇ ਕੇ ਆਪਣੇ ਘਰੋਂ ਬਾਹਰ ਕੱਢ ਦਿਆਂਗੀ। ਪਰ ਬੋਲਣ ਲੱਗਿਆਂ ਮੇਰੀ ਆਵਾਜ਼ ਬੇਹੱਦ ਕਮਜ਼ੋਰ ਹੋ ਗਈ, ਜਿਵੇਂ ਮਹੀਨਿਆਂ ਦੀ ਬਿਮਾਰੀ ਮਗਰੋਂ ਕੋਈ ਬੜੀ ਮੁਸ਼ਕਿਲ ਨਾਲ ਬੋਲ ਸਕੇ।
ਨਹੀਂ ਇਹ ਚੰਗਾ ਨਹੀਂ ਹੋਇਆ, ਇਹਦੇ ਨਤੀਜੇ ਬਹੁਤ ਭਿਆਨਕ ਨਿਕਲਣਗੇ। ਤੂੰ ਜਿਸ ਤਰ੍ਹਾਂ ਵੀ ਹੋ ਸਕੇ ਸਮਝਾ ਬੁਝਾ ਕੇ ਉਹਨੂੰ ਘਰ ਭੇਜ ਦੇ। ਘਰ ਭੇਜਦਿਆਂ ਉਹਨੂੰ, ਜਿਹੜੀ ਮੇਰੇ ਲਈ ਆਪਣਾ ਸਾਰਾ ਕੁਝ ਛੱਡ ਕੇ ਆਈ ਹੈ, ਸਿਰਫ ਇਸ ਲਈ ਕਿ ਉਹਨੂੰ ਇੱਕ ਰਾਤ ਲਈ ਆਸਰਾ ਨਹੀਂ ਦੇ ਸਕਦਾ? ਸਵਾਲ ਇੱਕ ਰਾਤ ਦਾ ਨਹੀਂ, ਪੂਰੀ ਉਮਰ ਦਾ ਹੈ ਤੇ ਕਈ ਜ਼ਿੰਦਗੀਆਂ ਦਾ। ਤੇਰੀ ਬੀਵੀ, ਤੇਰੇ ਤੇ ਤੇਰੇ ਦੋ ਮਾਸੂਮ ਬੱਚੇ ਤੇ ਤੇਰੇ ਬੁੱਢੇ ਨਿਰਦੋਸ਼ ਮਾਂ ਬਾਪ, ਇੱਕ ਅੱਲੜ ਜਜ਼ਬਾਤੀ ਕੁੜੀ ਦੀ ਅਮੋੜ ਹਰਕਤ ਕਰਕੇ ਇਹਨਾਂ ਨੂੰ ਸਜ਼ਾ ਦੇਏਂਗਾ? ਕਿਸ ਕਸੂਰ ਬਦਲੇ ਜਾਂ ਹਾਲਾਂ ਵੀ ਵੇੜਾ ਹੈ, ਕੁਝ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ। ਨਹੀਂ, ਇਹ ਨਹੀਂ ਹੋਣਾ ਮੇਰੇ ਕੋਲੋਂ, ਮੈਂ ਜਿਉਂਦਾ ਨਹੀਂ ਰਹਿ ਸਕਾਂਗਾ, ਅਸੀਂ ਦੋਵੇਂ ਮਰ ਜਾਾਂਗੇ ਕੁਝ ਖਾ ਕੇ। ਉਹ ਆਵੇਸ਼ ਵਿੱਚ ਉੱਠ ਖੜਾ ਹੋਇਆ। ਬਾਹਰ ਫਿਰ ਬਾਰਿਸ਼ ਹੋਣ ਲੱਗ ਪਈ ਸੀ, ਹਵਾ ਦਾ ਰੁੱਖ ਇੱਧਰ ਦਾ ਹੋਣ ਕਰਕੇ ਵਾਛੜ ਬਰਾਂਡੇ ਵਿੱਚੋਂ ਦੀ ਲੰਘ ਕੇ ਕਮਰੇ ਤੱਕ ਪਹੁੰਚ ਰਹੀ ਸੀ। ਨਾਲ ਲੱਗਦੇ ਹੀ ਲਾਈਟ ਵੀ ਚਲੀ ਗਈ। ਜਦ ਤੱਕ ਮੈਂ ਮਾਚਿਸ ਲੱਭ ਕੇ ਮੋਮਬੱਤੀ ਜਗਾਈ, ਉਹ ਜਾ ਚੁੱਕਿਆ ਸੀ। ਵਰਾਂਡਾ ਤੇ ਵਿਹੜਾ ਸੁੰਨਾ ਪਿਆ ਸੀ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਅਜੀਬ ਭਿਆਨਕ ਵਿਚਾਰ ਮੇਰੇ ਜ਼ਹਿਨ 'ਚ ਚੱਕਰ ਕੱਟਦੇ ਰਹੇ। ਕਦੀ ਮੈਨੂੰ ਲੱਗੇ ਪੁਲਿਸ ਨੇ ਦੋਹਾਂ ਨੂੰ ਫੜ ਲਿਆ, ਪੁਲਿਸ ਨੇ ਉਹਨੂੰ ਮਾਰ ਮਾਰ ਕੇ ਅੱਧ ਮਰਿਆ ਕਰ ਦਿੱਤਾ। ਕਦੇ ਕਿ ਲੋਕਾਂ ਨੇ ਇੱਕ ਵੱਡਾ ਸਾਰਾ ਜਲੂਸ ਕੱਢ ਕੇ ਪੱਥਰ ਮਾਰ ਮਾਰ ਕੇ ਉਹਦੇ ਘਰ ਵਾਲਿਆਂ ਨੂੰ ਲਹੂ ਲੁਹਾਨ ਕਰ ਦਿੱਤਾ ਤੇ ਉਹਦੇ ਘਰ ਨੂੰ ਅੱਗ ਲਾ ਦਿੱਤੀ ਹੈ। ਕਦੀ ਲਾਸ਼ਾਂ ਮੇਰੇ ਸਾਹਮਣੇ ਜ਼ਮੀਨ 'ਤੇ ਪਈਆਂ ਮੈਨੂੰ ਨਜ਼ਰ ਆਉਂਦੀਆਂ। ਰਾਤ ਬੇਹੱਦ ਲੰਬੀ ਹੋ ਗਈ ਸੀ, ਮੁੱਕਣ 'ਚ ਹੀ ਨਹੀਂ ਸੀ ਆ ਰਹੀ। ਦਿਨ ਚੜ੍ਹਦੇ ਹੀ ਮੈਂ ਸਭ ਤੋਂ ਪਹਿਲਾਂ ਦੁੱਧ ਲੈਣ ਦੇ ਬਹਾਨੇ ਡੈਰੀ 'ਤੇ ਪਹੁੰਚੀ ਤਾਂ ਕਿ ਉਹਦੀ ਕੋਈ ਖਬਰ ਮਿਲ ਸਕੇ। ਰਸਤੇ 'ਚ ਹੱਡੀਆਂ ਦੇ ਡਾਕਟਰ ਦਾ ਇੱਕ ਪ੍ਰਾਈਵੇਟ ਹਸਪਤਾਲ ਸੀ। ਮੰਜੇ 'ਤੇ ਪਾ ਕੇ ਕਿਸੇ ਘਾਇਲ ਨੂੰ ਕੁਝ ਲੋਕ ਹਸਪਤਾਲ ਵੱਲ ਲਈ ਆ ਰਹੇ ਸਨ। ਦੇਖ ਕੇ ਮੇਰਾ ਦਿਲ ਇੱਕਦਮ ਧੜਕ ਗਿਆ। ਮੈਂ ਭੱਜ ਕੇ ਉਸ ਕੋਲ ਪਹੁੰਚੀ। ਕੋਲ ਜਾ ਕੇ ਪਤਾ ਲੱਗਾ ਇਹ ਕੋਈ ਹੋਰ ਹੀ ਬੰਦਾ ਸੀ। ਫਿਰ ਮੈਂ ਉੱਥੋਂ ਕਾਹਲੀ ਕਾਹਲੀ ਡੈਰੀ ਵੱਲ ਭੱਜ ਤੁਰੀ। ਮੇਰਾ ਅੰਦਰਲਾ ਮਨ ਆਪਣੇ ਆਪ ਨੂੰ ਦੋਸ਼ੀ ਸਮਝ ਕੇ ਫਟਕਾਰ ਰਿਹਾ ਸੀ। ਕੁਝ ਵੀ ਭੈੜਾ ਵਾਪਰ ਜਾਣ ਦੀ ਜ਼ਿੰਮੇਵਾਰੀ ਆਪਣੇ ਉੱਪਰ ਲਈ ਜਾ ਰਿਹਾ ਸੀ। ਡੈਰੀ 'ਚ ਹਾਲਾਂ ਕੋਈ ਬੰਦਾ ਦੁੱਧ ਲੈਣ ਨਹੀਂ ਸੀ ਆਇਆ। ਜ਼ਾਹਰ ਸੀ ਮੈਂ ਕੁਝ ਜਲਦੀ ਪਹੁੰਚ ਗਈ ਸੀ, ਮੇਰੀ ਉਮੀਦ ਤੋਂ ਉਲਟੋ ਡੈਰੀ ਵਿੱਚ ਮੌਜੂਦ ਸੀ। ਚੰਗਾ ਭਲਾ ਆਪਣੇ ਪੈਰਾਂ ਨਾਲ ਤੁਰ ਕੇ ਧਾਰ ਕੱਢਣ ਲਈ ਮੱਝ ਵੱਲ ਜਾ ਰਿਹਾ ਸੀ। ਪਲ ਦੇ ਪਲ ਲਈ ਤਸੱਲੀ 'ਚ ਮੇਰੀਆਂ ਅੱਖਾਂ ਬੰਦ ਹੋ ਗਈਆਂ। ਮੈਨੂੰ ਦੇਖ ਕੇ ਮੁੜ ਕੇ ਮੇਰੇ ਕੋਲ ਆ ਗਿਆ। ਉਹਦੇ ਚਿਹਰੇ 'ਤੇ ਦੁੱਖ ਭਰੀ ਇੱਕ ਉਮਰ ਭੋਗਣ ਦੀ ਪੀੜ ਸੀ ਅਤੇ ਅੱਖਾਂ 'ਚ ਜ਼ਖਮੀ ਦਰਿੰਦੇ ਵਰਗੀ ਬੇਬਸੀ। ਉਹਨੇ ਬੇਹੱਦ ਰੁੱਖੀ ਆਵਾਜ਼ 'ਚ ਕਿਹਾ, ਮੈਂ ਉਹਨੂੰ ਉਹਦੇ ਘਰ ਪਹੁੰਚਾ ਦਿੱਤਾ ਸੀ ਰਾਤੀ। ਬਿਨਾਂ ਮੇਰਾ ਜਵਾਬ ਉਡੀਕਿਆਂ ਦੁੱਧ ਚੋਣ ਲਈ ਚਲਾ ਗਿਆ। ਹੁਣ ਤੱਕ ਦੁੱਧ ਲੈਣ ਲਈ ਬਹੁਤ ਸਾਰੇ ਲੋਕ ਆ ਗਏ ਸਨ। ਦੁੱਧ ਚੋ ਕੇ ਉਹਨੇ ਬਾਕੀ ਲੋਕਾਂ ਨਾਲ ਮੈਨੂੰ ਵੀ ਦੁੱਧ ਪਾ ਦਿੱਤਾ। ਮੈਂ ਹਾਲਾਂ ਵੀ ਉਹਦੇ ਮਨ ਦੀ ਥਾਂ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਡੋਲ ਆਪਣੇ ਕੰਮ 'ਚ ਰੁੱਝਿਆ ਹੋਇਆ ਸੀ। ਉਸ ਦਿਨ ਪਹਿਲੀ ਵਾਰੀ ਦੁੱਧ 'ਤੇ ਪੀਲੇ ਰੰਗ ਦੀ ਮਲਾਈ ਆਈ ਸੀ। ਜ਼ਾਹਰ ਸੀ ਕਿ ਉਹਨੇ ਗਾਂ ਦਾ ਦੁੱਧ ਮਿਲਾ ਕੇ ਦਿੱਤਾ ਸੀ, ਜਿਵੇਂ ਕਿ ਉਹ ਆਮ ਦੁੱਧ ਵਾਲੇ ਕਰਦੇ ਹਨ। ਡੈਰੀ 'ਚ ਹੁਣ ਵੀ ਉਸੇ ਤਰ੍ਹਾਂ ਲੋਕਾਂ ਦੀ ਭੀੜ ਲੱਗਦੀ ਹੈ, ਪਰ ਮੇਰੇ ਉੱਥੇ ਜਾਣ 'ਤੇ ਹੁਣ ਉਹਦੇ ਹਾਵ ਭਾਵ 'ਚ ਕੋਈ ਫਰਕ ਨਹੀਂ ਪੈਂਦਾ। ਨਾ ਹੀ ਉਹਨੇ ਹੁਣ ਮੇਰੇ ਪੈਰ ਛੂਹੇ ਸਨ। ਹੁਣ ਅਕਸਰ ਹੀ ਨੌਕਰ ਦੁੱਧ ਤੋਂ ਪੀਲੀ ਮਲਾਈ ਆਉਣ ਦੀ ਸ਼ਿਕਾਇਤ ਕਰਦਾ ਰਹਿੰਦਾ ਹੈ। ਧੰਨਵਾਦ। ਅਗਲੀ ਕਹਾਣੀ ਹੈ ਅੰਗਾਰ। ਰੁਕੋ ਮਹਿੰਦਰ, ਭੈਣ ਜੀ ਨੇ ਬੜੀ ਉੱਚੀ ਆਵਾਜ਼ 'ਚ ਕਹਿੰਦੇ ਆਪਣੇ ਪਤੀ ਵੱਲ ਘੂਰ ਕੇ ਵੇਖਿਆ ਸੀ। ਮੇਰਾ ਅੱਗੇ ਵਧਿਆ ਹੋਇਆ ਹੱਥ ਕੰਬ ਕੇ ਉੱਥੇ ਰੁਕ ਗਿਆ ਸੀ। ਮੈਂ ਝੋਸੇ ਜੇ ਮੂੰਹ ਨਾਲ ਭੈਣ ਜੀ ਵੱਲ ਤੱਕਿਆ ਤੇ ਬੈੱਡ ਦੇ ਪਰਲੇ ਪਾਸਿਓਂ ਗੋਡਿਆਂ ਭਾਰ ਉੱਪਰ ਹੋ ਕੇ ਮੇਰੇ ਕੋਲੋਂ ਬਿਸਤਰ ਦੇ ਮੇਰੇ ਵਾਲੇ ਕੋਨੇ ਤੋਂ ਸਿਗਰਟ ਦੀ ਡੱਬੀ ਚੁੱਕਦਿਆਂ ਭੈਣ ਜੀ ਆਪਣੇ ਤਹਿਸੀਲਦਾਰ ਪਤੀ ਨੂੰ ਘੂਰੀ ਪਾ ਕੇ ਕਹਿ ਰਹੀ ਸੀ, ਆਪਕੋ ਕਿਤਨੀ ਵਾਰ ਬੋਲਾ, ਘਰ ਆਏ ਕਿਸੀ ਬੱਚੇ ਕੋ ਕਾਮ ਮਤ ਕਹਾ ਕਰੋ, ਆਪਕੋ ਕਿਆ ਪਤਾ ਹੈ ਕਿਸ ਬੱਚੇ ਕੋ ਕਿਆ ਕਹਿਣਾ ਹੈ, ਯੇ ਲੜਕੀ ਸਰਦਾਰੋਂ ਕੀ ਹੈ, ਇਸੇ ਸਿਗਰਟ ਪਕੜਾਨੇ ਕੋ ਕਹਿ ਰਹੇ ਹੋ। ਮੇਰੀ ਛੋਟੀ ਉਮਰ ਅਤੇ ਛੋਟੀ ਸਮਝ ਇਹ ਨਾ ਜਾਣ ਸਕੀ ਕਿ ਅੱਗੋਂ ਤਹਿਸੀਲਦਾਰ ਸਾਹਿਬ ਨੇ ਕੀ ਕਿਹਾ ਸੀ। ਮੈਨੂੰ ਤਾਂ ਇੰਨਾ ਚੇਤੇ ਹੈ ਕਿ ਭੈਣ ਜੀ ਨੇ ਮੈਨੂੰ ਆਪਣੇ ਪਰਸ ਵਿੱਚੋਂ ਅਠੈਨੀ ਕੱਢ ਕੇ ਦਿੱਤੀ ਅਤੇ ਮੈਂ ਨੇੜੇ ਗਲੀ ਦੀ ਇੱਕ ਦੁਕਾਨ ਵੱਲ ਦੌੜ ਪਈ ਸੀ। ਜ਼ਰੂਰ ਮੈਂ 5ਵੀਂ ਵਿੱਚ ਦੀ ਹੋਵਾਂਗੀ। ਸਾਡੀ ਕਲਾਸ ਟੀਚਰ ਸੀ ਸੰਤੋਸ਼ ਭੈਣ ਜੀ, ਜਿਨ੍ਹਾਂ ਦੇ ਪਤੀ ਤਹਿਸੀਲਦਾਰ ਸੀ, ਜਿਨ੍ਹਾਂ ਨੂੰ ਸਾਡਾ ਸਕੂਲ ਜਿਹੜਾ ਕਿਸੇ ਰਾਜੇ ਦੇ ਕਿਲੇ ਦਾ ਇੱਕ ਹਿੱਸਾ ਸੀ ਦੇ ਦੂਜੇ ਹਿੱਸੇ 'ਚ ਇੱਕ ਪਾਸੇ ਵੱਡਾ ਸਾਰਾ ਕਈ ਕਮਰਿਆਂ ਦਾ ਇੱਕ ਘਰ ਰਹਿਣ ਲਈ ਮਿਲਿਆ ਹੋਇਆ ਸੀ। ਪਤਾ ਨਹੀਂ ਅਸੀਂ ਛੋਟੇ ਹੁੰਦੇ ਸਾਂ ਜਾਂ ਸਾਡੇ ਘਰ ਕੱਚੇ ਜਿਹੇ ਨਿੱਕੇ ਹੁੰਦੇ ਸਨ, ਜਿਸ ਕਰਕੇ ਸਾਨੂੰ ਆਪਣੇ ਸੰਤੋਸ਼ ਭੈਣ ਜੀ ਦਾ ਘਰ ਬਹੁਤ ਵੱਡਾ ਵੱਡਾ ਲੱਗਦਾ ਸੀ। ਪੱਕੇ ਫਰਸ਼, ਉੱਚੀਆਂ ਉੱਚੀਆਂ ਛੱਤਾਂ, ਸੋਹਣਾ ਵੀ ਬੜਾ ਲੱਗਦਾ ਸੀ। ਐਵੇਂ ਹੀ ਘਰ 'ਚ ਨੌਕਰ ਚਾਕਰ ਜੋ ਸਨ ਸਵਾਰਨ ਵਾਲੇ। ਉਸ ਦਿਨ ਮੇਰਾ ਡਰਾਇੰਗ ਦਾ ਪੇਪਰ ਸੀ ਪਰ ਮੇਰੇ ਕੋਲ ਰੰਗਾਂ ਦੀ ਡੱਬੀ ਨਹੀਂ ਸੀ। ਅੱਗੇ ਪਿੱਛੇ ਤਾਂ ਜਮਾਤ ਵਿੱਚ ਕੁੜੀਆਂ ਕੋਲੋਂ ਮੰਗ ਲਓ,
ਪਰ ਪੇਪਰਾਂ 'ਚ ਕੋਈ ਕੁੜੀ ਆਪਣੀ ਚੀਜ਼ ਕਿੱਥੇ ਦਿੰਦੀ ਸੀ। ਮੈਂ ਬੀਜੀ ਦੇ ਅੱਗੇ ਪਿੱਛੇ ਕਿੰਨੀ ਦੇਰ ਰੋਂਦੀ ਰਹੀ ਅਤੇ ਮੈਨੂੰ ਰੰਗ ਲੈ ਕੇ ਦੇਵੋ, ਮੇਰਾ ਇਮਤਿਹਾਨ ਹੈ, ਨਹੀਂ ਤਾਂ ਮੈਂ ਫੇਲ ਹੋ ਜਾਣਾ, ਵਗੈਰਾ ਵਗੈਰਾ। ਪਰ ਬੀਜੀ ਕੋਲ ਪੈਸੇ ਹੋਣ ਤਾਂ ਦੇਵਣ, ਉਹਨਾਂ ਬਥੇਰਾ ਡਰਾਇਆ, ਧਮਕਾਇਆ ਅਤੇ ਵਰਾਇਆ ਵੀ, ਪਰ ਮੈਂ ਜਿੱਦ ਹੀ ਫੜ ਲਈ ਸੀ ਰੰਗ ਵਾਲੀ ਪੈਨਸਲਾਂ ਦੀ ਡੱਬੀ ਲੈਣ ਲਈ। ਆਖਿਰ ਹਾਰ ਕੇ ਮਸਾਂ ਬੀਜੀ ਨੂੰ ਮੈਂ ਮਨਾਇਆ ਕਿ ਆਪਣੀ ਭੈਣ ਜੀ ਕੋਲੋਂ ਅੱਜ ਪੈਸੇ ਉਧਾਰ ਲੈ ਕੇ ਰੰਗਾਂ ਵਾਲੀ ਪੈਨਸਲਾਂ ਦੀ ਡੱਬੀ ਬਾਜ਼ਾਰੋਂ ਲੈ ਆਉਂਦੀ ਹਾਂ, ਅਤੇ ਜਦੋਂ ਪਾਪਾ ਜੀ ਵੱਲੋਂ ਭੇਜਿਆ ਮਨੀ ਆਰਡਰ ਆਏਗਾ, ਤੁਸੀਂ ਪੈਸੇ ਦੇ ਦੇਣਾ, ਮੈਂ ਭੈਣ ਜੀ ਨੂੰ ਮੋੜ ਦੇਵਾਂਗੀ। ਸੋ ਅੱਜ ਇੰਨੀ ਠੰਡ ਵਿੱਚ ਹੀ ਸਵੇਰੇ 7 ਵਜੇ ਮੈਂ ਭੈਣ ਜੀ ਦੇ ਘਰ ਆ ਗਈ ਸੀ, ਅਤੇ ਬੜੀ ਸੋਚ ਸੋਚ ਕੇ ਗੱਲ ਬਣਾ ਕੇ ਭੈਣ ਜੀ ਨੂੰ ਕਿਹਾ ਸੀ ਕਿ ਮੇਰੇ ਮਾਤਾ ਜੀ ਕੋਲ ਖੁੱਲ੍ਹੇ ਪੈਸੇ ਨਹੀਂ ਹਨ, ਸੋ ਤੁਸੀਂ ਮੈਨੂੰ ਉਧਾਰ ਦੇ ਦਿਓ ਅਤੇ ਮੈਂ ਇਮਤਿਹਾਨ ਲਈ ਰੰਗ ਖਰੀਦ ਲਿਆਵਾਂ। ਪਤਾ ਨਹੀਂ ਕਿਉਂ ਮੈਨੂੰ ਆਪਣੀ ਭੈਣ ਜੀ ਬਹੁਤ ਹੀ ਚੰਗੀ ਲੱਗਦੀ ਸੀ। ਉੱਚੀ ਲੰਮੀ ਪਤਲੀ ਨਿਛੋ ਜਿਹੀ, ਵੱਡੇ ਵੱਡੇ ਫੁੱਲਾਂ ਵਾਲੀ ਸਾੜੀ, ਉੱਚਾ ਜਿਹਾ ਜੂੜਾ ਅਤੇ ਉੱਚੀ ਅੱਡੀ ਦੀ ਗੁਰਗੱਪੀ। ਹਾਈ ਕਿੰਨੀ ਲੰਮੀ ਪਤਲੀ ਮੇਮ ਜੀ ਲੱਗਦੀ ਸੀ। ਵੈਨ ਸਕੂਲ ਦੇ ਪੂਰੇ ਟਾਈਮ 'ਤੇ ਨੇੜੇ ਹੀ ਕਮਰੇ 'ਚੋਂ ਨਿਕਲ ਸਕੂਲ ਆ ਵੜਦੀ, ਨਾ ਕਦੀ ਲੇਟ ਨਾ ਪਹਿਲੋਂ। ਬੱਚਿਆਂ ਨੂੰ ਪਿਆਰ ਵੀ ਬਹੁਤ ਕਰਦੀ ਸੀ, ਪੜ੍ਹਾਉਂਦੀ ਵੀ ਡਾਂਟ ਕੇ, ਪਰ ਗਰੀਬ ਬੱਚਿਆਂ ਦੀ ਮਦਦ ਪੈਸੇ ਨਾਲ ਵੀ ਕਰਦੀ ਅਤੇ ਕਿਤਾਬਾਂ ਵਗੈਰਾ ਵੀ ਲੈ ਦਿੰਦੀ। ਪੜ੍ਹਾਉਂਦਿਆਂ ਮਜ਼ਾਲ ਜੀ ਪੀਰੀਅਡ ਵਿੱਚ ਛੱਡ ਕੇ ਕਿਸੇ ਦੂਜੀ ਟੀਚਰ ਨਾਲ ਗੱਲਾਂ ਕਰੇ, ਭਾਵੇਂ ਅੱਧੀ ਛੁੱਟੀ ਦੇ ਗੱਪ ਸ਼ੱਪ ਵੇਲੇ ਉਹਦੀ ਆਵਾਜ਼ ਸਾਰਿਆਂ ਤੋਂ ਉੱਚੀ ਹੁੰਦੀ ਸੀ। ਮੈਨੂੰ ਆਪਣਾ ਨਾਮ ਮੋਹਿੰਦਰ ਉਹਨੇ ਲਿਖਣਾ ਸਿਖਾਇਆ ਸੀ, ਨਹੀਂ ਤਾਂ ਮੈਂ ਆਪਣਾ ਨਾਮ ਮਹਿੰਦਰ ਲਿਖਦੀ ਸੀ। ਹਾਂ, ਉਸ ਦਿਨ ਉਹਦਾ ਉੱਚੀ ਆਵਾਜ਼ 'ਚ ਕਿਹਾ ਰੁਕੋ ਮੋਹਿੰਦਰ ਅੱਜ ਵੀ ਮੇਰੇ ਕੰਨਾਂ 'ਚ ਗੂੰਜਦਾ ਪਿਆ ਹੈ। ਅੱਜ ਵੀ ਮੈਂ ਇੱਕ ਸਕੂਲ ਦੇ ਵਰਾਂਡੇ 'ਚ ਥੰਮੇ ਨਾਲ ਸਿਰ ਲਾਈ ਬੈਠੀ ਹਾਂ। ਅੰਦਰ ਕਮਰੇ 'ਚ ਸੰਨੀ, ਮੇਰਾ ਬੇਟਾ ਸੁੱਤਾ ਪਿਆ ਹੈ। ਗਰਮੀਆਂ ਦੀਆਂ ਛੁੱਟੀਆਂ ਕਰਕੇ ਸਕੂਲ ਬੰਦ ਹਨ। ਇਸ ਸਕੂਲ 'ਚ 15 ਦਿਨਾਂ ਲਈ ਨਸ਼ਾ ਛੁਡਾਉਣ ਦਾ ਕੈਂਪ ਲਗਾਇਆ ਗਿਆ ਅਤੇ ਮੈਂ ਪਿਛਲੇ 10 ਦਿਨਾਂ ਤੋਂ ਸਨੀ ਨੂੰ ਲੈ ਕੇ ਇੱਥੇ ਆਈ ਹੋਈ ਹਾਂ। ਉਸ ਦਿਨ ਵੀ ਮੇਰਾ ਹੱਥ ਬੜੀ ਜ਼ੋਰ ਨਾਲ ਕੰਬਿਆ ਸੀ, ਜਿਸ ਦਿਨ ਸਵੇਰੇ ਜਦੋਂ ਮੈਂ ਛੱਤ ਤੋਂ ਉੱਠ ਕੇ ਥੱਲੇ ਕਮਰੇ 'ਚ ਆਈ, ਸਨੀ ਦੇ ਸਿਰਹਾਣੇ ਉਹਦੀ ਹੱਥ ਕੋਲ ਪਿਆ ਇੱਕ ਲਿਫਾਫਾ ਚੁੱਕ ਕੇ ਵੇਖਿਆ, ਵਿੱਚ ਸਿਗਰਟ। ਮੇਰਾ ਹੱਥ ਜ਼ੋਰ ਨਾਲ ਕੰਬਿਆ ਅਤੇ ਲਿਫਾਫਾ ਥੱਲੇ ਜਾ ਡਿੱਗਾ। ਸਨੀ ਅਡੋਲ ਸੁੱਤਾ ਪਿਆ ਸੀ। ਹੇ ਮੇਰਿਆ ਰੱਬਾ, ਇਹ ਕੀ? ਮੈਨੂੰ ਸਨੀ ਦੇ ਚਿਹਰੇ 'ਚੋਂ ਪਿਛਲੇ 15 ਸਾਲ ਲੰਘਦੇ ਹੋਏ ਦਿਸੇ। ਸਨੀ ਸਿਰਫ 5 ਸਾਲਾਂ ਦਾ ਸੀ ਅਤੇ ਪਿੰਕੂ ਮਸਾਂ ਸਾਲਕ ਦਾ ਸੀ। ਜਦ ਉਹਦੇ ਪਾਪਾ ਨੂੰ ਆਪਣਾ ਸਾਰਾ ਗਹਿਣਾ ਗੱਟਾ ਵੇਚ ਕੇ ਦੁਬਈ ਜਾਣ ਵਾਲੇ ਜਹਾਜ਼ 'ਤੇ ਚੜ੍ਹਾਇਆ ਸੀ। ਬਸ ਸ਼ੁਰੂ 'ਚ ਅਜੇ ਕੰਮ ਨਾ ਮਿਲ ਸਕਣ ਬਾਰੇ ਚਿੱਠੀਆਂ 'ਚ ਜ਼ਿਕਰ ਹੁੰਦਾ ਸੀ, ਪਰ ਫਿਰ ਕੰਮ ਤਾਂ ਮਿਲ ਗਿਆ ਸੀ, 1-2 ਵਾਰ ਪੈਸੇ ਵੀ ਆਏ। ਪਰ ਹੌਲੀ ਹੌਲੀ ਚਿੱਠੀਆਂ ਨੇ ਵੀ ਮੇਰੇ ਦਰਦ ਦਾ ਰਾਹ ਭੁਲਾ ਦਿੱਤਾ। ਫਿਰ ਮੈਨੂੰ ਉਡੀਕਣ ਲੱਗੀਆਂ ਫੈਕਟਰੀਆਂ, ਕਦੀ ਕਦੀ ਦੂਜੀ। ਇੱਕ ਦਿਨ ਫੈਕਟਰੀ ਤੋਂ ਵਾਪਸ ਮੁੜੀ ਵੇਖਿਆ 3-4 ਸਾਲ ਦਾ ਪਿੰਕੂ ਬੁਖਾਰ 'ਚ ਬੇਹਾਲ ਬੇਸੁੱਧ ਬਿਸਤਰ 'ਤੇ ਪਿਆ ਸੀ। ਸਨੀ ਬਾਹਰ ਗਲੀ 'ਚ ਮੁੰਡਿਆਂ ਨਾਲ ਕੰਚੇ ਖੇਡਣ 'ਚ ਮਸ਼ਰੂਫ ਅਤੇ ਬੂਹੇ ਚੌੜ ਚਪੱਟ ਖੁੱਲ੍ਹੇ ਹੋਏ ਸਨ। ਤਰਕਾਲਾਂ ਵੇਲਾ ਸਨੀ ਨੂੰ ਲੱਭਣ ਜਾਵਾਂ ਜਾਂ ਪਿੰਕੂ ਨੂੰ ਡਾਕਟਰ ਕੋਲ ਲੈ ਜਾਵਾਂ? ਬਿਨਾਂ ਪਾਣੀ ਦਾ ਘੁੱਟ ਪੀਤਿਆਂ ਪਿੰਕੀ ਨੂੰ ਸਾਈਕਲ ਦੇ ਪਿੱਛੇ ਬਿਠਾ ਕੇ ਡਾਕਟਰ ਵੱਲ ਭੱਜੀ ਸੀ। ਡਾਕਟਰ ਨੇ ਵੇਖਿਆ ਬੁਖਾਰ ਬਹੁਤ ਸੀ। ਵਾਪਸੀ 'ਤੇ ਪਿੰਕੂ ਦਾ ਸਾਈਕਲ 'ਤੇ ਮੇਰੇ ਪਿੱਛੇ ਬੈਠਣਾ ਔਖਾ ਹੋਇਆ ਪਿਆ ਸੀ। ਅੱਖਾਂ ਬੰਦ ਅਤੇ ਗਿੱਚੀ ਥੱਲੇ ਨੂੰ ਡਿੱਗ ਰਹੀ ਸੀ। ਮੈਂ ਉਹਨੂੰ ਝੋਲੀ ਚੁੱਕਾਂ ਅਤੇ ਸਾਈਕਲ ਦਾ ਕੀ ਕਰਾਂ? ਰਾਹ ਵਿੱਚ ਸਾਈਕਲ ਫੜ ਕੇ ਖੜ ਗਈ, ਇੱਕ ਹੱਥ ਨਾਲ ਪਿੰਕੂ ਨੂੰ ਫੜੀ, ਦੂਜੇ ਹੱਥ ਨਾਲ ਸਾਈਕਲ ਦਾ ਹੈਂਡਲ ਫੜੀ, ਭਰੀਆਂ ਭਰੀਆਂ ਅੱਖਾਂ ਨਾਲ ਇੱਧਰ ਉੱਧਰ ਵੇਖ ਰਹੀ ਸਾਂ ਕਿ ਕੀ ਕਰਾਂ। ਘਰ ਵੀ ਅਜੇ ਦੂਰ ਸੀ। ਕੋਲੋਂ ਲੰਘਦੀ ਇੱਕ ਕੁੜੀ ਨੇ ਵੇਖਿਆ ਅਤੇ ਰੁਕ ਗਈ। ਮੇਰੀਆਂ ਲਬਾਲਬ ਭਰੀਆਂ ਅੱਖਾਂ ਵੇਖ ਕੇ ਉਹਨੇ ਸਾਈਕਲ ਫੜ ਲਈ। ਮੈਂ ਪਿੰਕੂ ਨੂੰ ਮੋਢੇ ਨਾਲ ਲਾਇਆ ਅਤੇ ਕੁੜੀ ਵਿਚਾਰੀ ਇੰਨੀ ਦੂਰ ਮੇਰੀ ਸਾਈਕਲ ਫੜੀ ਮੈਨੂੰ ਘਰ ਤੱਕ ਛੱਡਣ ਆਈ ਸੀ। ਸਾਰੇ ਰਾਹ ਉਸ ਕੁੜੀ ਨਾਲ ਗੱਲਾਂ ਕਰਦਿਆਂ ਦਿਲ ਵਿੱਚ ਇਹੋ ਸੋਚਦੀ ਰਹੀ ਕਿ ਰਾਤੀ ਡਾਕਟਰ ਦੀ ਖੁਰਾਕ ਨਾਲ ਪਿੰਕੂ ਟਿਕ ਜਾਵੇ, ਸਵੇਰੇ ਨੂੰ ਹਸਪਤਾਲ ਲੈ ਕੇ ਜਾਵਾਂਗੇ। ਜਾਂਦੀ ਹੋਈ ਕੁੜੀ ਨੂੰ ਧੰਨਵਾਦ ਦੇ ਲਫ਼ਜ਼ ਵੀ ਨਾ ਕਹਿ ਸਕੀ, ਯਾਦ ਹੀ ਨਹੀਂ ਰਿਹਾ। ਪਰ ਉਸੇ ਰਾਤ ਪਿੰਕੂ ਲੈ ਦੇ ਕੇ ਇੱਕੋ ਸਨੀ ਤਾਂ ਰਹਿ ਗਿਆ ਸੀ। 3-4 ਸਾਲ ਪਹਿਲਾਂ ਇਹਨੇ ਕੇਸ ਕਟਵਾ ਲਏ ਸੀ। ਬਥੇਰਾ ਤਦ ਵੀ ਰੋਈ ਕਲਪੀ ਸੀ। ਸਨੀ ਪੁੱਤਰ ਤੂੰ ਇਹ ਕੀ ਕੀਤਾ? ਪੁੱਤਰ ਆਪਾਂ ਤਾਂ ਗੁਰੂ ਸਾਹਿਬ ਦੇ ਸਜੇ ਹੋਏ ਸਿੰਘ ਹਾਂ। ਪੁੱਤਰ ਚੱਲ ਛੱਡ, ਜੇ ਤੂੰ ਗਲਤੀ ਕਰ ਲਈਏ ਬੱਚਿਆ ਗਲਤੀ ਸੁਧਾਰ ਲੈ, ਹੁਣ ਨਾ ਮੁੜ ਕੇ ਸਾਨੂੰ ਹੱਥ ਲਾਏ। ਪਰ ਜਵਾਨੀ ਦੀ ਦਹਿਲੀਜ਼ 'ਤੇ ਪੈਰ ਰੱਖਦੇ ਬੱਚੇ ਕਿੱਥੇ ਸੁਣਦੇ ਨੇ? ਪਿਓਾਂ ਦੀ ਵੀ ਨਹੀਂ ਸੁਣਦੇ, ਮਾਵਾਂ ਤਾਂ ਐਵੇਂ ਹੀ ਮਮਤਾ ਮਾਰੀਆਂ ਹੁੰਦੀਆਂ ਨੇ। ਜੇ ਬੱਚੇ ਨੂੰ ਕਦੀ ਚੰਡ ਮਾਰ ਵੀ ਦੇਣ ਤਾਂ ਆਪ ਹੀ ਮੂੰਹ ਪਲੋਸ ਪਲੋਸ ਕੇ ਬੱਚੇ ਨੂੰ ਚੁੰਮਣ ਲੱਗ ਪੈਂਦੀਆਂ ਨੇ। ਹਾਏ ਬੱਚਿਆ ਕਿਉਂ ਜ਼ਿੱਦ ਕਰਦਾ ਹੈ ਮਾਰ ਖਾਣ ਵਾਸਤੇ? ਹਾਏ ਹਾਏ ਮੇਰੇ ਸੜੇ ਹੱਥਾਂ ਨੂੰ ਆਰਾਮ ਨਹੀਂ ਲੱਗਦਾ, ਐਡਾ ਵੱਡਾ ਮੁੰਡਾ ਕੁੱਟ ਧਰਿਆ। ਆਪੇ ਵਕੀਲ ਆਪੇ ਜੱਜ ਬਣ ਜਾਂਦੀਆਂ ਨੇ। ਇਹੋ ਜਿਹੀਆਂ ਮਾਵਾਂ ਦੇ ਬੱਚੇ ਕਿਉਂ ਸੁਣਨਗੇ, ਕਿਉਂ ਮੰਨਣਗੇ? ਅਤੇ ਹੁਣ
ਹੁਣ ਸਿਗਰਟ ਉਹਦੇ ਸਿਰਹਾਣੇ ਵੇਖ ਕੇ ਮੇਰੀ ਤਾਂ ਜ਼ੁਬਾਨ ਹੀ ਠੱਕੀ ਗਈ। ਕਈ ਦਿਨ ਮੇਰੇ ਮੂੰਹੋਂ ਗੱਲ ਨਹੀਂ ਨਿਕਲੀ ਤੇ ਵਹਿੰਦਿਆਂ ਵਹਿੰਦਿਆਂ ਸਿਗਰਟਾਂ ਤੋਂ ਅੱਗੇ ਵੀ ਪਤਾ ਨਹੀਂ ਕੀ ਕੁਝ। ਹੁਣ ਵੀ ਬੜੀਆਂ ਮਿੰਨਤਾਂ ਤਰਲਿਆਂ ਨਾਲ ਇਸ ਕੈਂਪ 'ਚ ਦਾਖਲ ਕੀਤਾ ਹੈ, ਪਤਾ ਨਹੀਂ ਕਿਹੜੇ ਕਿਹੜੇ ਵਾਸਤੇ ਪਾਏ ਹਨ, ਪਰ ਹੁਣ ਵੀ ਜਦੋਂ ਉਹਨੂੰ ਤਲਬ ਹੁੰਦੀ ਹੈ ਤੇ ਉਹਦਾ ਚਿਹਰਾ ਹੀ ਬਦਲ ਜਾਂਦਾ ਹੈ। ਫਿਰ ਕੁੱਟੀ ਕੱਸੀ ਜਾਂਦੀ ਹੈ, ਉਹਦੀ ਬੁੱਲ ਫਰਕਣ ਲੱਗ ਜਾਂਦੇ ਨੇ, ਅੱਖਾਂ ਉਹਦੀਆਂ ਜਿਵੇਂ ਕਿ ਅੱਗ ਸੁੱਟ ਰਹੀਆਂ ਹੋਣ ਮੇਰੇ 'ਤੇ ਅਤੇ ਮੈਨੂੰ ਭਸਮ ਕਰਨ ਲਈ। ਮੈਂ ਕਿਉਂ ਇਹਨੂੰ ਇੱਥੇ ਲਿਆਈ, ਅੱਖਾਂ ਜਿਹੀਆਂ ਤਰੇਰ ਕੇ ਕਹੇਗਾ, ਲਿਆ ਆ ਜਾ ਵੀ ਹੁਣ, ਲਿਆ ਸਿਗਰਟ। ਡਾਕਟਰ ਨੇ ਉਹਦੀ ਇੱਕ ਦਿਨ 'ਚ ਇੱਕ ਸਿਗਰਟ ਮਿੱਥ ਰੱਖੀ ਹੈ, ਹਰ ਰੋਜ਼ ਟਾਈਮ ਘੰਟਾ ਅੱਧਾ ਘੰਟਾ ਅੱਗੇ ਪਾ ਦਿੰਦਾ ਹੈ। ਜੇ ਅੱਜ ਸ਼ਾਮੀ 3 ਵਜੇ ਉਹਨੂੰ ਸਿਗਰਟ ਦਿੱਤੀ ਗਈ ਤਾਂ ਕੱਲ੍ਹ ਉਹਨੂੰ 4 ਪੌਣੇ 4 ਦਏਗਾ, ਪਰ ਉਹਦਾ ਅੱਧਾ ਪਰ ਉਹ ਘੰਟਾ ਅੱਧਾ ਘੰਟਾ ਮੇਰੇ ਵਾਸਤੇ ਆਫਤ ਹੁੰਦਾ ਹੈ। ਉਹ ਕਈ ਵਾਰ ਮੈਨੂੰ ਡਾਕਟਰ ਕੋਲ ਭੇਜੇਗਾ, ਹੋਂਠ ਚਿੱਥੇਗਾ, ਕਈ ਵਾਰੀ ਮੂੰਹ 'ਚ ਮੈਨੂੰ ਗਾਲਾਂ ਵੀ ਕੱਢੇਗਾ, ਪਰ ਡਾਕਟਰ ਨੂੰ ਆਉਂਦਿਆਂ ਦੇਖ ਟਿਕ ਜਾਂਦਾ ਹੈ। ਪਹਿਲੇ ਦਿਨ ਮੈਨੂੰ ਸਿਗਰਟ ਲਿਆਉਣ ਵਾਸਤੇ ਕਿਹਾ ਸੀ ਡਾਕਟਰ ਨੇ, ਭਾਈ ਕੋਲੋਂ ਸਿਗਰਟ ਦੀ ਡੱਬੀ ਫੜਦਿਆਂ ਮੇਰੇ ਕੰਨਾਂ 'ਚ ਬੜੇ ਜ਼ੋਰ ਦੀ ਆਵਾਜ਼ ਆਈ ਸੀ, ਰੁਕੋ ਮੋਹਿੰਦਰ। ਸੱਚੀ ਮੇਰਾ ਹੱਥ ਕੰਬ ਗਿਆ ਸੀ, ਡੱਬੀ ਧਰਤੀ 'ਤੇ ਜਾ ਪਈ ਸੀ, ਪਰ ਉਸੇ ਹੱਥ ਨਾਲ ਡੱਬੀ ਡਾਕਟਰ ਨੂੰ ਲਿਆ ਕੇ ਦਿੱਤੀ ਸੀ। ਮੈਂ ਕਿੰਨੀ ਦੇਰ ਤੱਕ ਆਪਣੇ ਹੱਥ ਨੂੰ ਵੇਖਦੀ ਰਹੀ ਸੀ, ਪਤਾ ਨਹੀਂ ਉਹ ਛੋਟਾ ਜਿਹਾ ਹੱਥ ਕੰਬਦਿਆਂ ਕੰਬਦਿਆਂ ਹੀ ਇੰਨਾ ਬੁੱਢਾ ਹੋ ਗਿਆ। ਡਾਕਟਰ ਨੇ ਡੱਬੀ ਆਪਣੇ ਕੋਲ ਰੱਖੀ ਹੈ, ਰੋਜ਼ ਇੱਕ ਸਿਗਰਟ ਸਨੀ ਨੂੰ ਦਿੰਦਾ ਹੈ, ਉਸ ਤੋਂ ਬਾਅਦ ਦਵਾਈ ਖਾ ਕੇ ਸਨੀ 2 ਘੰਟੇ ਸੁੱਤਾ ਰਹਿੰਦਾ ਹੈ। ਸ਼ਾਇਦ ਆਦਤ ਛੁਡਾਉਣ ਦਾ ਇਹੀ ਤਰੀਕਾ ਹੋਣਾ ਹੈ। ਜਦ ਵੀ ਸਨੀ ਸੁੱਤਾ ਹੁੰਦਾ ਹੈ ਮੈਂ ਸਕੂਲ ਦੇ ਕਮਰਿਆਂ ਦੀਆਂ ਬਾਰੀਆਂ 'ਚ ਝਾਕ ਝਾਕ ਕਈ ਵਾਰ ਵੇਖ ਕੇ ਆਉਂਦੀ ਹਾਂ। ਸ਼ਾਇਦ ਕਿਸੇ ਕਮਰੇ 'ਚ ਬਲੈਕਬੋਰਡ ਕੋਲ ਖੜ੍ਹੀ ਹੱਥ ਵਿੱਚ ਚੌਕ ਫੜੀ ਕਿਤੇ ਕੋਈ ਸੰਤੋਸ਼ ਭੈਣ ਜੀ ਦਿਸ ਪਵੇ, ਪਰ ਨਹੀਂ। ਜੇ ਇਹਨਾਂ ਸਕੂਲਾਂ 'ਚ ਕਿਤੇ ਕੋਈ ਸੰਤੋਸ਼ ਭੈਣ ਜੀ ਹੁੰਦੀ ਤਾਂ ਇਹਨਾਂ ਸਕੂਲਾਂ ਵਿੱਚ ਇਹ ਕੈਂਪ ਕਾਹਨੂੰ ਲੱਗਣੇ ਸੀ। ਇਸ ਕੈਂਪ ਵਿੱਚ ਦਾਖਲ ਮਰੀਜ਼ਾਂ ਵਿੱਚੋਂ ਅੱਧੇ ਤੋਂ ਵੀ ਜ਼ਿਆਦਾ ਨੌਜਵਾਨ ਬੱਚੇ ਵੇਖ ਵੇਖ ਕੇ ਦਿਲ ਨੂੰ ਹੌਲ ਪੈਂਦਾ ਹੈ, ਯਾ ਰੱਬਾ ਇਹ ਨਾਜ਼ੁਕ ਮਲੂਕ ਜਿਹੇ ਵੱਧਦੇ ਹੋਏ ਬੱਚੇ ਕਿਹੇ ਅੰਗਾਰ ਪਏ ਫੱਕਦੇ ਨੇ। ਕੀ ਇਹ ਪਿਓਾਂ ਦਾ 8-10 ਸਾਲ ਤੱਕ ਘਰ ਵੱਲ ਮੂੰਹ ਨਾ ਕਰਨ ਦਾ ਨਤੀਜਾ ਹੈ? ਕੀ ਇਹ ਮਾਵਾਂ ਦਾ 8-10 ਘੰਟੇ ਘਰੋਂ ਬਾਹਰ ਰਹਿਣ ਦਾ ਨਤੀਜਾ ਹੈ? ਜਾਂ ਇਹ ਅਧਿਆਪਕਾਂ ਦਾ ਸਿਰਫ ਪੈਸੇ ਲਈ ਨਾਲ ਮਤਲਬ ਅਤੇ ਨੈਤਿਕ ਜ਼ਿੰਮੇਵਾਰੀਆਂ ਵੱਲੋਂ ਲਾਪਰਵਾਹੀਆਂ ਦਾ ਨਤੀਜਾ ਹੈ? ਸੋਚਦਿਆਂ ਸੋਚਦਿਆਂ ਅਕਸਰ ਮੈਨੂੰ ਪੰਜਾਬੀ ਦੇ ਇੱਕ ਕਵੀ ਦੀਆਂ 2 ਸਤਰਾਂ ਚੇਤੇ ਆਉਂਦੀਆਂ ਹਨ, ਅਤੇ ਸ਼ਾਇਦ ਇਹੀ ਅੱਜ ਦੀ ਸੱਚਾਈ ਹਨ। ਅਸਾਂ ਬੀਜੇ ਤੁਸਾਂ ਬੀਜੇ ਕਿਸੇ ਬੀਜੇ ਚਲੋ ਛੱਡੋ, ਕਰੋ ਝੋਲੀ ਭਰੋ ਅੰਗਾਰ, ਲਓ ਬਹਾਰ ਆਈ ਹੈ। ਧੰਨਵਾਦ। ਅਗਲੀ ਕਹਾਣੀ ਹੈ ਛਮਕਾਂ। ਛੋਟਾ ਜਿਹਾ ਹੋਸਟਲ ਸੀ, 20 ਦੇ ਕਰੀਬ ਬੱਚੇ, 2 ਹਾਲ ਰੂਮ, ਇੱਕ ਵਿੱਚ 5ਵੀਂ ਤੱਕ ਦੇ ਛੋਟੇ ਬੱਚੇ, ਦੂਜੇ 'ਚ 6ਵੀਂ ਤੋਂ 8ਵੀਂ ਕਲਾਸ ਦੀਆਂ ਕੁੜੀਆਂ, ਇੱਕ ਸਾਈਡ ਵਾਰਡਨ ਦਾ ਰੂਮ ਅਤੇ ਰਸੋਈ, ਲੈਟਰਿਨ ਅਤੇ ਬਾਥਰੂਮ ਦੋਨੋਂ ਹਾਲ ਰੂਮਸ ਦੇ ਵਿਚਕਾਰ। ਤਨੂੰ ਇੱਕ ਅਜਿਹਾ ਬੱਚਾ ਸੀ ਜੋ ਕੁੜੀਆਂ ਨਾਲ ਸੀ, ਪਹਿਲਾਂ ਤੋਂ ਕੁੜੀਆਂ ਨਾਲ ਹੋਣ ਕਰਕੇ ਨਵੀਂ ਵਾਰਡਨ ਨੇ ਇਸ ਵਿੱਚ ਦਖਲ ਅੰਦਾਜ਼ੀ ਨਾ ਕੀਤੀ। ਤਨੂੰ ਦੀ ਵੱਡੀ ਭੈਣ ਕਮਲ 8ਵੀਂ ਕਲਾਸ 'ਚ ਪੜ੍ਹਦੀ ਸੀ ਅਤੇ ਤਨਵੀਰ 4ਵੀਂ ਕਲਾਸ ਵਿੱਚ। ਤਨਵੀਰ ਨੂੰ ਸਾਰੇ ਬੱਚੇ ਤਨੂੰ ਕਹਿ ਕੇ ਬੁਲਾਉਂਦੇ। ਤਨੂੰ ਭੋਲਾ ਭਾਲਾ ਬੱਚਾ, ਮਾਸੂਮ ਜਿਹਾ, ਅਤੇ ਕਮਲ ਤੇਜ਼ ਤਰਾਰ, ਲੜਨ ਨੂੰ ਤਿਆਰ ਰਹਿੰਦੀ। ਲੜਦੀ ਸਿਰਫ ਤਨੂੰ ਲਈ ਹੀ ਸੀ, ਉਂਝ ਉਹਦੇ ਲਫ਼ਜ਼ਾਂ ਵਿੱਚੋਂ ਮਾਸੂਮੀਅਤ ਆਪ ਮੁਹਾਰੇ ਵਹਿੰਦੀ ਸੀ। ਕਈ ਵਾਰ ਇਸ ਪਿਆਰ 'ਚ ਝਿੜਕਾਂ ਅਤੇ ਧੌਲ ਧੱਫਾ ਵੀ ਸ਼ਾਮਿਲ ਹੁੰਦਾ। ਹਰ ਰੋਜ਼ ਸਵੇਰੇ ਜਦੋਂ ਤਨੂੰ ਦੀ ਕੰਘੀ ਕਰ ਰਹੀ ਹੁੰਦੀ ਤਾਂ ਝਿੜਕਾਂ ਜ਼ਰੂਰ ਮਾਰਦੀ। ਵਾਰਡਨ ਜਦੋਂ ਤਨੂੰ ਤੋਂ ਕੋਈ ਸਵਾਲ ਪੁੱਛਦੀ, ਤਨੂੰ ਤੋਂ ਜ਼ਿਆਦਾ ਡਰ ਕਮਲ ਦੀਆਂ ਅੱਖਾਂ 'ਚ ਹੁੰਦਾ। ਜੇ ਉਹ ਉੱਤਰ ਨਾ ਦੇ ਸਕਿਆ, ਇਸ ਫਿਕਰ 'ਚ ਉਹ ਆਪਣੀ ਪੜ੍ਹਾਈ ਪੜ੍ਹਨਾ ਭੁੱਲ ਜਾਂਦੀ। ਉੱਤਰ ਦੇਣ ਲਈ ਜਿੰਨੀ ਦਿਮਾਗੀ ਕਸਰਤ ਤਨੂੰ ਕਰਦਾ, ਉਨੀ ਕਮਲ ਦੀ ਹੋ ਰਹੀ ਹੁੰਦੀ। ਸਟੱਡੀ ਪੀਰੀਅਡ ਵਿੱਚ ਜਦੋਂ ਆਪਣਾ ਪੜ੍ਹਨ ਦੀ ਥਾਂ ਤਨੂੰ ਨੂੰ ਪੜ੍ਹਾਉਂਦੀ ਤਾਂ ਵਾਰਡਨ ਡਾਂਟਦੀ, ਕਮਲ ਆਪਣਾ ਨਹੀਂ ਪੜ੍ਹਿਆ ਜਾਂਦਾ ਤੇਰੇ ਤੋਂ, ਚੱਲ ਤੂੰ ਆਪਣਾ ਪੜ੍ਹ, ਇਹ ਆਪਣਾ ਪੜ੍ਹੇਗਾ, ਜੇ ਕੁਝ ਪੁੱਛਣਾ ਤਾਂ ਮੇਰੇ ਤੋਂ ਪੁੱਛ ਲੈ। ਨਹੀਂ ਮੈਡਮ, ਮੈਂ ਇਹਨੂੰ ਸਮਝਾ ਰਹੀ ਸੀ। ਆਪਣੇ ਆਪ ਗੁਣਗਾਨ ਕਰਦੀ ਕਮਲ ਚੁੱਪ ਕਰਕੇ ਪੜ੍ਹਨ ਲੱਗ ਜਾਂਦੀ। ਤਨੂੰ ਕਮਲ ਵੱਲ ਵੇਖ ਮੁਸਕਰਾਉਂਦਾ, ਜਿਵੇਂ ਉਸ ਤੋਂ ਮਾਫ਼ੀ ਮੰਗ ਰਿਹਾ ਹੋਵੇ, ਆਪਣੇ ਕਾਰਨ ਪਈ ਡਾਂਟਦੀ। ਜਦੋਂ ਤਨੂੰ ਆਪਣੇ ਹਾਣ ਦੇ ਬੱਚਿਆਂ ਨਾਲ ਖੇਡ ਰਿਹਾ ਹੁੰਦਾ ਅਤੇ ਖੇਡ ਵਿੱਚ ਕਿਤੇ ਰੌਲਾ ਪੈਂਦਾ, ਕਮਲ ਦੇ ਕੰਨ ਖੜ੍ਹੇ ਹੋ ਜਾਂਦੇ, ਕਿਤੇ ਗੱਲ ਤਨੂੰ 'ਤੇ ਨਾ ਆ ਜਾਏ। ਜੇ ਆ ਜਾਂਦੀ ਤਾਂ ਉਸੇ ਵਕਤ ਬੋਲਦੀ, ਚੱਲ ਤੈਨੂੰ ਨਹੀਂ ਖੇਡਣਾ ਇਹਨਾਂ ਨਾਲ, ਜੇ ਨਹੀਂ ਬੋਲਦਾ ਤਾਂ ਹੀ ਉਹ ਇਉਂ ਕਰਦੇ ਹੋ ਇਸ ਨਾਲ। ਤਨੂੰ ਨੂੰ
ਬੈੱਡ ਤੈਨੂੰ ਤੂੰ ਬੈੱਡ ਹਟਾਏ ਤੂੰ ਬੱਚਿਆਂ ਕੋਲ ਚੱਲ ਤੁਸੀਂ ਆਪਣਾ ਆਪਣਾ ਕਿਉਂ ਨਹੀਂ ਪੜ੍ਹਦੇ ਆਵਾਜ਼ ਆਉਂਦੀ ਹੈ ਤੁਹਾਡੀ ਕਮਲ ਨੂੰ ਪੜ੍ਹਾਉਂਦੇ ਹੋਏ ਵਾਰਡਨ ਨੇ ਡਰਾਵਾ ਦਿੰਦਿਆਂ ਕਿਹਾ ਤੈਨੂੰ ਉਹਨੇ ਭੋਲੀਆਂ ਜਿਹੀਆਂ ਅੱਖਾਂ ਨਾਲ ਤਰਲਾ ਕੀਤਾ ਨਹੀਂ ਮੈਡਮ ਮੈਨੂੰ ਇੱਥੇ ਰਹਿਣ ਦਿਓ ਪੜ੍ਹਨ ਦੇ ਟਾਈਮ ਤੂੰ ਆਪਣਾ ਨਹੀਂ ਪੜ੍ਹਦੀ ਤੁਸੀਂ ਬੋਲਦੇ ਹੋ ਤਾਂ ਸਾਰੇ ਬੱਚੇ ਡਿਸਟਰਬ ਹੁੰਦੇ ਆ ਉੱਥੇ ਇਹਨੂੰ ਕੀ ਤਕਲੀਫ ਹੈ ਤੈਨੂੰ ਤੋਂ ਪਹਿਲਾਂ ਕਮਲ ਦੀਆਂ ਅੱਖਾਂ 'ਚ ਹੰਝੂ ਆ ਗਏ ਮੈਡਮ ਪਲੀਜ਼ ਇਹ ਮੇਰੇ ਬਿਨਾਂ ਨਹੀਂ ਰਹਿ ਸਕਦਾ ਪਲੀਜ਼ ਇਹਨੂੰ ਮੇਰੇ ਨਾਲ ਰਹਿਣ ਦਿਓ ਦੇਖੋ ਆਪਣਾ ਆਪਣਾ ਪੜ੍ਹੋ ਚੁੱਪ ਚਾਪ ਹੋਰ ਬੱਚੇ ਵੀ ਹੈ ਇਹ ਤਾਂ ਧਿਆਨ ਰੱਖੋ ਚੰਗਾ ਮੈਡਮ ਹੁਣ ਅਸੀਂ ਨਹੀਂ ਬੋਲਦੇ ਜੇ ਬੋਲੇ ਤਾਂ ਭੇਜ ਦੇਣਾ ਸਤੰਬਰ ਟੈਸਟ ਚੱਲ ਰਹੇ ਸਨ ਕਮਲ ਦੇ ਅਜੇ ਅੱਧੇ ਪੇਪਰ ਹੀ ਹੋਏ ਸਨ ਤਨੂ ਦਾ ਵੀ ਅੱਜ ਆਖਰੀ ਪੇਪਰ ਸੀ ਘਰੋਂ ਪ੍ਰਿੰਸੀਪਲ ਮੈਡਮ ਦੇ ਆਫਿਸ 'ਚ ਫੋਨ ਆ ਗਿਆ ਕਿ ਕਮਲ ਦੀ ਮੰਮੀ ਬਿਮਾਰ ਹੈ ਅਤੇ ਕਮਲ ਅਤੇ ਤਨੂ ਨੂੰ ਉਹਨਾਂ ਦੇ ਦਾਦਾ ਜੀ ਨਾਲ ਭੇਜ ਦਿਓ ਕਮਲ ਦੇ ਦਾਦਾ ਜੀ ਦੁਪਹਿਰੇ ਲੈਣ ਆਏ ਤਾਂ ਕਮਲ ਨੇ ਆਪਣੇ ਦਾਦਾ ਜੀ ਨੂੰ ਦਫ਼ਤਰ ਵਿੱਚ ਸਵਾਲੀਆ ਨਿਗਾਹ ਨਾਲ ਦੇਖਿਆ ਤਾਂ ਪ੍ਰਿੰਸੀਪਲ ਮੈਡਮ ਨੇ ਆਖਿਆ ਬੇਟੇ ਤੇਰੇ ਮੰਮੀ ਬਿਮਾਰ ਹੈ ਤੁਸੀਂ ਚਲੇ ਜਾਓ ਘਰ ਕੀ ਹੋਇਆ ਮੇਰੀ ਮੰਮੀ ਨੂੰ ਕਮਲ ਦਾ ਹੌਕਾ ਨਿਕਲ ਗਿਆ ਅਤੇ ਤਨੂ ਦੀਆਂ ਵੀ ਅੱਖਾਂ 'ਚ ਹੰਝੂ ਆ ਗਏ ਬੱਚਿਆਂ ਦਾ ਦਾਦਾ ਦੋਵਾਂ ਨੂੰ ਨਾਲ ਲੈ ਗਿਆ ਪੇਪਰਾਂ ਤੋਂ ਬਾਅਦ ਹਫ਼ਤੇ ਦੀਆਂ ਛੁੱਟੀਆਂ ਹੋਈਆਂ ਛੁੱਟੀਆਂ ਤੋਂ ਬਾਅਦ ਦਾਦਾ ਜੀ ਹੀ ਛੱਡਣ ਆਏ ਇਹਨਾਂ ਦੇ ਮੰਮੀ ਕਿਵੇਂ ਨੇ ਦਾਦਾ ਜੀ ਵਾਰਡਨ ਨੇ ਪੁੱਛਿਆ ਹੁਣ ਤਾਂ ਠੀਕ ਨੇ ਜੀ ਦਾਦਾ ਜੀ ਨੇ ਦੱਬਵੀਂ ਆਵਾਜ਼ 'ਚ ਕਿਹਾ ਅਗਲੇ ਦਿਨ ਹੀ ਕਮਲ ਨੂੰ ਬੁਖਾਰ ਹੋ ਗਿਆ ਸਾਰੇ ਬੱਚੇ ਸਕੂਲ ਚਲੇ ਗਏ ਕਮਲ ਕਮਰੇ 'ਚ ਹੀ ਸੀ ਲੈ ਕਮਲ ਦਵਾਈ ਲੈ ਲਾ ਵਾਰਡਨ ਨੇ ਗੋਲੀਆਂ ਕਮਲ ਦੇ ਹੱਥ 'ਤੇ ਰੱਖੀਆਂ ਪਾਣੀ ਦਾ ਗਿਲਾਸ ਫੜਾਇਆ ਕਮਲ ਤੈਨੂੰ ਇੱਕ ਗੱਲ ਕਹਾਂ ਵਾਰਡਨ ਨੇ ਕਿਹਾ ਯੈਸ ਮੈਮ ਹੌਲੀ ਜੀ ਕਮਲ ਨੇ ਕਿਹਾ ਤੂੰ ਇੰਨੀ ਚੰਗੀ ਹੈ ਸਾਫ਼ ਦਿਲ ਲੜਿਆ ਨਾ ਕਰ ਚੰਗੀ ਤਰ੍ਹਾਂ ਪੜਿਆ ਕਰ ਵਾਰਡਨ ਦੀ ਗੱਲ ਸੁਣ ਕੇ ਕਮਲ ਦੀਆਂ ਅੱਖਾਂ ਭਰ ਆਈਆਂ ਕੀ ਗੱਲ ਕਮਲ ਮੰਮੀ ਯਾਦ ਆ ਗਏ ਕਮਲ ਦੇ ਸਿਰ 'ਤੇ ਪਿਆਰ ਨਾਲ ਹੱਥ ਫੇਰਦੇ ਵਾਰਡਨ ਨੇ ਕਿਹਾ ਨਹੀਂ ਮੈਮ ਮੇਰੇ ਮੰਮੀ ਬਿਮਾਰ ਨਹੀਂ ਸੀ ਕਮਲ ਦੀਆਂ ਅੱਖਾਂ 'ਚੋਂ ਹੰਝੂ ਡੁੱਲ ਪਏ ਹੋਰ ਕੀ ਹੋਇਆ ਸੀ ਫਿਰ ਕਮਲ ਦੀ ਗੱਲ 'ਤੇ ਹੈਰਾਨ ਹੋ ਗਏ ਵਾਰਡਨ ਨੇ ਕਿਹਾ ਦੱਸਾਂ ਮੈਡਮ ਆਪਣੇ ਆਪ ਨੂੰ ਸੰਭਾਲਦੇ ਕਮਲ ਨੇ ਅੱਗੇ ਕਿਹਾ ਪਾਪਾ ਬਹੁਤ ਸ਼ਰਾਬ ਪੀਂਦੇ ਆ ਮੰਮੀ ਨਾਲ ਝਗੜਾ ਕਰਦੇ ਰਹਿੰਦੇ ਆ ਤਾਂਹੀਓ ਤਾਂ ਸਾਨੂੰ ਹੋਸਟਲ 'ਚ ਪਾਇਆ ਮੰਮੀ ਨੇ ਨਹੀਂ ਤਾਂ ਵੈਨ ਸਾਡੇ ਪਿੰਡੋਂ ਆਉਂਦੀ ਹੈ 10 ਕਿਲੋਮੀਟਰ ਤਾਂ ਹੈ ਸਾਡਾ ਪਿੰਡ ਫਿਰ ਤੁਹਾਨੂੰ ਕਿਉਂ ਬੁਲਾਇਆ ਸੀ ਘਰ ਮੇਰੇ ਪਾਪਾ ਕਮਲ ਦਾ ਗਲ ਗਲਾ ਭਰ ਆਇਆ ਕੀ ਹੋਇਆ ਕਮਲ ਵਾਰਡਨ ਨੇ ਕਮਲ ਦੇ ਹੰਝੂ ਪੂੰਝਦਿਆਂ ਕਿਹਾ ਮੇਰੇ ਪਾਪਾ ਮੰਮੀ ਨੂੰ ਮਾਰਦੇ ਆ ਮੰਮੀ ਕਹਿੰਦੇ ਤੁਸੀਂ ਆਪਣੀ ਜ਼ਿੰਦਗੀ ਨਾ ਖਰਾਬ ਕਰੋ ਹੋਸਟਲ 'ਚ ਰਹੋ ਉੱਥੇ ਪੜ੍ਹ ਤਾਂ ਲਓਗੇ ਇੱਥੇ ਰਹਿ ਤਾਂ ਕੁਝ ਨਹੀਂ ਹੋਣਾ ਪਰ ਮੈਮ ਇੱਥੇ ਸਾਡਾ ਦਿਲ ਨਹੀਂ ਲੱਗਦਾ ਕਮਲ ਦੀਆਂ ਅੱਖਾਂ 'ਚੋਂ ਹੰਝੂ ਵਹਿੰਦੇ ਰਹੇ ਐਤਕੀ ਮੰਮੀ ਦੇ ਸਿਰ 'ਤੇ ਸੱਟ ਲੱਗ ਗਈ ਸੀ ਉਹ ਗੁੱਸੇ 'ਚ ਸਾਨੂੰ ਲੈ ਕੇ ਨਾਨਕੀ ਚਲੇ ਗਏ ਸੀ ਫਿਰ ਪਰਸੋਂ ਪਾਪਾ ਲੈ ਆਏ ਸਾਨੂੰ ਕਹਿ ਕੇ ਕਮਲ ਹੌਕੇ ਲੈ ਕੇ ਰੋਣ ਲੱਗ ਪਏ ਧੰਨਵਾਦ ਅਗਲੀ ਕਹਾਣੀ ਹੈ ਹੱਕ ਤਲਫੀ ਕੁੜੀ ਦੀਆਂ ਉਂਗਲਾਂ ਕੈਨਵਸ 'ਤੇ ਕਿਸੇ ਜਾਦੂ ਦੀ ਛੜੀ ਵਾਂਗ ਚੱਲ ਰਹੀਆਂ ਸਨ ਉਹਦੇ ਚਿਹਰੇ 'ਤੇ ਵੱਖਰੇ ਵੱਖਰੇ ਭਾਵ ਆ ਜਾ ਰਹੇ ਸਨ ਖੁੱਲ੍ਹੇ ਨੀਲੇ ਅੰਬਰ ਦੀ ਛੱਤ ਹੇਠਾਂ ਹਰੇ ਕਚੂਰ ਰੁੱਖਾਂ ਦੇ ਝੁਰਮਟ ਦੇ ਨੇੜੇ ਉਹਨੇ ਆਪਣਾ ਕੈਨਵਸ ਸਟੈਂਡ ਲਗਾ ਰੱਖਿਆ ਸੀ ਅੱਜ ਉਹ ਆਪਣੇ ਇਸ ਚਿੱਤਰ ਵਿੱਚ ਸਭ ਕੁਝ ਉਲੀਕ ਦੇਣਾ ਚਾਹੁੰਦੀ ਸੀ ਜੋ ਪਿਛਲੇ ਦਿਨਾਂ ਵਿੱਚ ਕਿਸੇ ਚੱਲ ਚਿੱਤਰ ਵਾਂਗ ਵਾਪਰ ਗਿਆ ਸੀ ਕਾਰਗਿਲ ਦਰਾਸ ਟਾਈਗਰ ਹਿੱਲ ਅਤੇ ਤੋਪਾਂ ਨਾਲ ਝੰਬੀਆਂ ਜਿੰਦਾ ਜਿਵੇਂ ਕਿਸੇ ਤੇਜ਼ ਤੂਫਾਨੀ ਝੱਖੜ ਦੇ ਫੁੰਡੇ ਪੰਖੇਰੂ ਕੁਝ ਆਰ ਅਤੇ ਕੁਝ ਪਾਰ ਦੇ ਮਿਲੇ ਜੁਲੇ ਚਿਹਰੇ ਕਾਲੇ ਮੰਡਰਾਉਂਦੇ ਜੰਗੀ ਬੱਦਲ ਜਿਨ੍ਹਾਂ ਨੇ ਅੰਬਰ ਦਾ ਉਜਲਾ ਉਜਲਾ ਮੂੰਹ ਵੀ ਧੂੰਆਂਧਾਰ ਕਰ ਦਿੱਤਾ ਸੀ ਚੋਟੀਆਂ 'ਤੇ ਡਟੇ ਵੀਰ ਜਵਾਨ ਜੈ ਹਿੰਦ ਦੇ ਗੂੰਜਦੇ ਨਾਰੇ ਸੂਰਜ ਦੀਆਂ ਕਿਰਨਾਂ ਦੀ ਤੁਰੀ ਆਉਂਦੀ ਲੋ ਜੋ ਕਾਲੇ ਗੁਬਾਰ ਨੂੰ ਧਰਤੀ ਤੀਕ ਪਹੁੰਚਣ ਤੋਂ ਪਹਿਲਾਂ ਹੀ ਬੁੱਕਲ 'ਚ ਸਮੇਟ ਲਈ ਸੀ ਉਹ ਲੋਕ ਜੋ ਦਰਾਸ ਸੈਕਟਰ ਤੋਂ ਪਲਾਇਨ ਕਰ ਰਹੇ ਸਨ ਜਿਨ੍ਹਾਂ ਦੇ ਚਿਹਰੇ ਕਿਸੇ ਦਹਿਸ਼ਤ ਕਾਰਨ ਡੌਰ ਭੌਰ ਸਨ ਜਿਨ੍ਹਾਂ ਦਾ ਆਪਣੇ ਹੀ ਦੇਸ਼ ਵਿੱਚ ਉਜਾੜਾ ਹੋ ਗਿਆ ਭਰੀਆਂ ਅੱਖਾਂ ਨਾਲ ਉਹ ਆਪਣੇ ਮਾਲ ਅਸਬਾਬ ਗੱਡੀਆਂ 'ਚ ਲੱਦ ਲੱਦ ਦੂਰ ਦੁਰੇਡੇ ਆਪਣੇ ਰਿਸ਼ਤੇਦਾਰਾਂ ਦੇ ਘਰਾਂ 'ਚ ਪਨਾਹ ਲੈ ਰਹੇ ਸਨ ਦਰਦ ਭਰੇ ਡੁੱਲ ਡੁੱਲ ਪੈਂਦੇ ਨੈਣ ਘਰਾਂ ਦੀਆਂ ਦੇਹਲੀਆਂ ਨੂੰ ਟੱਪਦੇ ਹੋਏ ਮੱਛੀ ਵਾਂਗ ਤੜਪਦੇ ਬਜ਼ੁਰਗ ਆਪਣੀ ਮਿੱਟੀ ਨੂੰ ਮੁੜ ਮੁੜ ਨੀਝ ਲਾ ਲਾ ਤੱਕਦੇ ਹੋਏ ਸ਼ਹਾਦਤ ਦੇ ਡੁੱਲੇ ਸੰਧੂਰੀ ਰੰਗ ਜੋ ਚੋਟੀਆਂ 'ਤੇ ਝੂਲ ਰਹੇ ਜੇਤੂ ਝੰਡਿਆਂ ਵਿੱਚੋਂ ਜੈ ਹਿੰਦ ਦਾ ਨਾਰਾ ਬਣ ਗੂੰਜ ਰਹੇ ਸਨ ਜਿਨ੍ਹਾਂ ਰੰਗਾਂ ਵਿੱਚ ਭੈਣ ਦੀ ਰੱਖੜੀ ਦੇ ਪਿਆਰ ਦਾ ਗੂੜਾ ਰੰਗ ਮਾਂ ਦੀ ਮਮਤਾ ਦੇ ਦੁੱਧ ਦਾ ਰੰਗ ਪਤਨੀ ਦੀਆਂ ਸਦਰਾਂ 'ਤੇ ਉਮੰਗਾਂ ਦੇ ਸ਼ੋਕ ਰੰਗ ਅਣਭੋਲ ਜਿਹੇ ਬੱਚਿਆਂ ਦੇ ਪਿਆਰ ਅਤੇ ਦੁਲਾਰ ਦੇ ਰੰਗ ਵੀ ਸ਼ਾਮਿਲ ਸਨ ਇਹਨਾਂ ਸਾਰੇ ਰੰਗਾਂ ਨੂੰ ਉਹ ਕੈਨਵਸ 'ਤੇ ਉਤਾਰ ਲੈਣਾ ਚਾਹੁੰਦੀ ਸੀ ਬਣਾਉਣੀ ਚਾਹੁੰਦੀ ਸੀ ਇੱਕ ਸਾਕਾਰ ਕਿਰਤ
ਚਿੱਤਰ ਦੇਣੇ ਚਾਹੁੰਦੀ ਸੀ ਸਾਰੇ ਵਨ ਸੁਵੰਨੇ ਰੰਗ ਕੈਨਵਸ ਦੀ ਹਿੱਕ ਤੇ। ਉਹਦੀਆਂ ਉਂਗਲਾਂ ਬੜੀ ਤੇਜ਼ੀ ਨਾਲ ਘੁੰਮ ਰਹੀਆਂ ਸਨ। ਹਿੰਦੁਸਤਾਨੀ ਲੋਕਾਂ ਦੇ ਦਿਲ 'ਚੋਂ ਫੁੱਟ ਰਹੇ ਦਰਦ ਦੇ ਰੰਗ ਉੱਭਰ ਉੱਭਰ ਆਉਣ ਲੱਗੇ ਤਾਂ ਉਹਦਾ ਖਿਆਲ ਉਡਾਰੀ ਮਾਰ ਕਿਸੇ ਹੋਰ ਬੰਨੇ ਜਾ ਬੈਠਾ। ਉਹਦੀਆਂ ਮੋਟੀਆਂ ਮੋਟੀਆਂ ਹਰਨੋਟੀਆਂ ਅੱਖਾਂ ਸਾਵਣ ਭਾਦੋ ਵਾਂਗ ਵਰਨ ਲੱਗੀਆਂ। ਇੱਕ ਟੱਕ ਰੁੱਖਾਂ ਦੇ ਝੁੰਡ ਵੱਲ ਵੇਖਦਿਆਂ ਵੇਖਦਿਆਂ ਉਹਨੇ ਠੰਡੀ ਆਹ ਭਰੀ, ਇਹ ਰੁੱਖ ਕਿੰਨੇ ਸ਼ਾਂਤ ਨੇ, ਇਹਨਾਂ 'ਚ ਕੋਈ ਹਲਚਲ ਨਹੀਂ, ਇਹਨਾਂ ਦਾ ਰੰਗ ਰੂਪ ਕਿੰਨਾ ਸੋਹਣਾ, ਉਜਲਾ ਉਜਲਾ, ਸਵਾਰਥ ਤੋਂ ਰਹਿਤ। ਇਹ ਬੰਦਿਆਂ ਵਾਂਗ ਉੱਲੂ ਸਿੱਧਾ ਕਰਨ ਵਾਲੇ ਨੇ, ਇਹ ਤਾਂ ਸਗੋਂ ਦਇਆਵਾਨ ਹਨ, ਮਨੁੱਖ ਦੇ ਹਮਦਰਦ, ਦੇਣ ਹੀ ਦੇਣ ਵਾਲੇ। ਸਾਨੂੰ ਜੀਵਨ ਦਾਨ ਬਦਲੇ ਵਿੱਚ ਕੀ ਲੈਂਦੇ ਹਨ? ਕਾਰਬਨ ਡਾਈਆਕਸਾਈਡ, ਮਹਾਨਤਾ ਦੇ ਪੁੰਜ। ਦਰਵੇਸ਼ ਹਨ ਦਰਵੇਸ਼, ਪਰ ਮਨੁੱਖ, ਮਨੁੱਖ ਤਾਂ ਕਿਸੇ ਦੇ ਦੁੱਖ ਦੇ ਅਹਿਸਾਸ 'ਚ ਉਪਜੀ ਖੁਸ਼ੀ ਦੀ ਕਿਰਨ ਨੂੰ ਵੀ ਹਨੇਰੇ 'ਚ ਦਫਨ ਕਰ ਦੇਣਾ ਚਾਹੁੰਦੇ ਹਨ। ਉਹਦੀ ਕੈਨਵਸ ਦੇ ਰੰਗ ਉੱਤੋਂ ਉਦੋਂ ਬਦਲਣ ਲੱਗੇ ਜਦੋਂ ਉਹਨੂੰ ਕੱਲ੍ਹ ਵਾਲੇ ਘਰ ਵਿੱਚ ਵਾਪਰੇ ਦੁਖਾਂਤ ਦਾ ਦ੍ਰਿਸ਼ ਨਜ਼ਰੀ ਆਉਣ ਲੱਗਾ। ਉਹ ਘਰ ਜਿੱਥੇ ਕੁਝ ਦਿਨ ਪਹਿਲਾਂ ਸ਼ਹੀਦ ਗੁਰਮੁਖ ਸਿੰਘ ਨੂੰ ਬੰਦ ਬਕਸੇ 'ਚ ਲਿਆਂਦਾ ਗਿਆ ਸੀ, ਉਹਦੀ ਮਾਂ ਦੀਆਂ ਆਂਦਰਾਂ ਕੱਟੀਆਂ ਗਈਆਂ ਸਨ, ਭੈਣ ਦੇ ਕੀਰਦਿਆਂ ਨੇ ਪੱਥਰ ਪਾੜੇ ਸਨ, ਪਤਨੀ ਦੀਆਂ ਟੁੱਟੀਆਂ ਚੂੜੀਆਂ ਦੀ ਗੁੰਜਾਰ ਪਈ ਸੀ, ਉਹਦੇ ਵਿਰਲਾਪ ਸੁਣ ਕੇ ਕੰਧਾਂ ਰੋਈਆਂ ਸਨ। 1 ਸਾਲ ਦੇ ਬੱਚੇ ਨੂੰ ਮਾਂ ਦੀ ਗੋਦ 'ਚ ਵੇਖ ਪੱਥਰ ਰੋਏ ਸਨ, ਰੁੱਖ ਰੋਏ ਸਨ, ਵੇਲ ਬੂਟੇ ਰੋਏ ਸਨ, ਪਰ ਉੱਥੇ ਕੱਲ੍ਹ ਸਭ ਕੁਝ ਬਦਲ ਗਿਆ ਸੀ। ਇੱਕ ਕਹਿਰ ਟੁੱਟ ਪਿਆ ਸੀ, ਇੱਕ ਚਿੱਠੀ ਆਉਣ 'ਤੇ ਪਰਿਵਾਰ ਵਾਲਿਆਂ ਦਾ ਪੂਰਾ ਰਵੱਈਆ ਬਦਲ ਗਿਆ ਸੀ। ਚਿੱਠੀ ਕੀ ਸੀ? ਸ਼ਹੀਦ ਦੀ ਪਤਨੀ ਨੂੰ ਸਰਕਾਰੀ ਨੌਕਰੀ ਮਿਲ ਗਈ ਸੀ, ਕੋਹਰਾਮ ਮੱਚ ਗਿਆ ਸੀ। ਘਰ 'ਚ ਵਿਹਲਾ ਰਹਿਣ ਵਾਲਾ ਜੇਠ ਪ੍ਰੀਤਮ ਸਿੰਘ ਜ਼ੋਰ ਜ਼ੋਰ ਨਾਲ ਚੀਖ ਰਿਹਾ ਸੀ, ਮੈਂ ਲਵਾਂਗਾ ਇਹ ਨੌਕਰੀ, ਇਹ ਕਿਉਂ ਲਏਗੀ, ਮੈਂ ਮਰਦਾ, ਮੇਰਾ ਹੱਕ ਬਣਦਾ, ਇਹ ਔਰਤ ਹੈ, ਇਹਨੂੰ ਸਾਡੀ ਮੰਨਣੀ ਪਏਗੀ। ਕੱਲ੍ਹ ਦੀ ਆਈ, ਅੱਜ ਪ੍ਰਧਾਨ ਬਣ ਬੈਠੇ, ਜੇ ਸਾਡੀ ਗੱਲ ਨਹੀਂ ਮੰਨਦੀ ਤਾਂ ਜਾਵੇ ਜਿੱਥੇ ਜਾਂਦੀ ਹੈ ਸਾਡੀ ਬਲਾ ਤੋਂ। ਜੀਤਾਂ ਉੱਚੀ ਉੱਚੀ ਰੋ ਰਹੀ ਸੀ, ਮਾਸੂਮ ਪੁੱਤਰ ਉਹਦੀ ਝੋਲੀ 'ਚ ਪਿਆ ਮਾਂ ਦਾ ਮੂੰਹ ਵੇਖ ਰਿਹਾ ਸੀ। ਇਹ ਮੇਰਾ ਹੱਕ ਹੈ, ਹੱਕ ਤਲਫੀ ਨਾ ਕਰੋ, ਮੈਂ ਹੱਕ ਤਲਫੀ ਨਹੀਂ ਕਰਨ ਦੇਵਾਂਗੀ, ਉਹ ਤੜਪ ਕੇ ਬੋਲੀ। ਜੀਤਾਂ ਦੇ ਮੋਢੇ 'ਤੇ ਕਿਰਪਾਨ ਦਾ ਵਾਰ, ਲਹੂ ਦਾ ਪਰਨਾਲਾ, ਜੇ ਦੇਵਰ ਦੇ ਮਜ਼ਬੂਤ ਹੱਥ ਨਾ ਰੋਕਦੇ ਤਾਂ ਅਨਰਥ ਹੋ ਜਾਣਾ ਸੀ। 1 ਸ਼ਹਾਦਤ ਦੇ ਨਾਲ 2-2 ਹੋਰ ਸ਼ਹਾਦਤਾਂ। ਅੱਜ ਉਹ ਸ਼ਹੀਦੀ ਵਿਧਵਾ ਹਸਪਤਾਲ 'ਚ ਪਈ ਜ਼ਖਮਾਂ ਨਾਲ ਤੜਪ ਰਹੀ ਸੀ। ਉਹਦਾ ਹੀ ਕਸੂਰ ਸੀ ਨਾ ਕਿ ਉਹ ਸ਼ਹੀਦੀ ਵਿਧਵਾ ਸੀ? ਉਹਦਾ ਪਤੀ ਆਪਣੀ ਇਸ ਧਰਤੀ ਮਾਂ ਲਈ, ਆਪਣੇ ਇਸ ਦੇਸ਼ ਦੀ ਆਨ ਸ਼ਾਨ ਲਈ ਸਿਰ ਧੜਦੀ ਬਾਜ਼ੀ ਲਾ ਗਿਆ ਸੀ, ਛੱਡ ਗਿਆ ਸੀ ਤਾਂ ਆਪਣੀ ਵਿਧਵਾ ਪਤਨੀ ਅਤੇ 1 ਸਾਲ ਦੇ ਬਾਪ ਬਾਹਰੇ ਬੱਚੇ ਨੂੰ, ਜੋ ਸਾਰੇ ਦੁੱਖਾਂ ਦਰਦਾਂ ਤੋਂ ਬੇਖਬਰ ਬਚਪਨ ਦੇ ਪੰਘੂੜੀ ਹੱਥ ਪੈਰ ਮਾਰ ਰਿਹਾ ਸੀ। ਕੁੜੀ ਦੇ ਚੱਲਦੇ ਹੱਥਾਂ ਦੀ ਹਰਕਤ ਰੁਕ ਗਈ ਸੀ, ਆਲਾ ਦੁਆਲਾ ਸੁੰਨਸਾਨ ਜਾਪਣ ਲੱਗ ਗਿਆ ਸੀ, ਹਰੇ ਭਰੇ ਰੁੱਖਾਂ ਦੀ ਹਰਿਆਵਲ, ਕਾਲਾ ਡਰਾਉਣਾ ਜੰਗਲ ਜਾਪ ਰਿਹਾ ਸੀ, ਸਾਰੇ ਰੰਗ ਬਦਲੇ ਬਦਲੇ। ਰੰਗ ਅਤੇ ਬੁਰਸ਼ 1 ਪਾਸੇ ਰੱਖ, ਉਹ ਸੋਚ ਵਿੱਚ ਡੁੱਬ ਗਈ ਕਿ ਔਰਤ ਹੋਣਾ ਗੁਨਾਹ ਹੈ, ਔਰਤ ਦਾ ਕੋਈ ਹੱਕ ਕਿਉਂ ਨਹੀਂ, ਮਰਦ ਸਮਾਜ ਆਪਣਾ ਹੀ ਹੱਕ ਕਿਉਂ ਜਮਾਉਂਦਾ, ਕੁਰਬਾਨੀ ਤਾਂ ਔਰਤ ਦੀ ਵੀ ਘੱਟ ਨਹੀਂ, ਉਹ ਜਨਮਦਾਤੀ ਹੈ, ਹਰ ਰਿਸ਼ਤੇ ਨੂੰ ਪਿਆਰ ਦਾ ਪਾਣੀ ਪਾਪਾ ਸਿੰਜਦੀ ਹੈ, ਘਰ ਨੂੰ ਜੰਨਤ ਬਣਾਉਣ ਵਾਲੀ ਔਰਤ ਨੂੰ ਹੀ ਕਹਿ ਦਿੱਤਾ ਜਾਂਦਾ ਹੈ ਤੇਰਾ ਘਰ ਨਹੀਂ, ਤੇਰਾ ਕੋਈ ਹੱਕ ਨਹੀਂ, ਤੇਰਾ ਘਰ ਹੋ ਵੀ ਕਿਵੇਂ ਸਕਦਾ। ਸਕੂਲ ਵਿੱਚ ਬੱਚੇ ਦੇ ਦਾਖਲੇ ਸਮੇਂ ਪਿਤਾ ਦੇ ਨਾਂ ਦੀ ਅਹਿਮੀਅਤ ਹੈ, ਇਹ ਕੁਰਬਾਨੀਆਂ ਦੀ ਪੁਤਲੀ ਔਰਤ ਕਿਸੇ ਹੱਕ ਦੇ ਕਾਬਲ ਨਹੀਂ ਸਮਝੀ ਜਾਂਦੀ, ਜੇ ਦਾਜ ਨਾ ਲਿਆਵੇ ਤਾਂ ਸਾੜ ਦਿੱਤੀ ਜਾਂਦੀ ਹੈ, ਜੇ ਪਸੰਦ ਨਾ ਆਵੇ ਤਾਂ ਛੁੱਟੜ ਬਣਾ ਦਿੱਤੀ ਜਾਂਦੀ ਹੈ, ਜੇ ਵਿਧਵਾ ਬਣ ਜਾਏ ਤਾਂ ਦੌਲਤ ਪਿੱਛੇ ਕਤਲ ਕਰ ਦਿੱਤੀ ਜਾਂਦੀ ਹੈ। ਵਿਚਾਰੀ ਜੀਤਾਂ ਵਾਂਗ ਉਹਦੇ ਸਾਰੇ ਹੱਕ ਖੋਹ ਲਏ ਜਾਂਦੇ ਹਨ ਜੋ ਉਹਦੇ ਪਤੀ ਦੀ ਹੋਂਦ ਵਿੱਚ ਉਹਦੇ ਆਪਣੇ ਸਨ। ਚਿੱਤਰਕਾਰ ਕੁੜੀ ਹੀ ਇਸ ਸੋਚ ਨੇ ਕੈਨਵਸ ਦੇ ਰੰਗਾਂ ਨੂੰ ਬਦਲਣਾ ਸ਼ੁਰੂ ਕਰ ਦਿੱਤਾ। ਕੈਨਵਸ 'ਤੇ ਉੱਭਰ ਰਹੇ ਰੰਗਾਂ 'ਚ ਕਈ ਹੋਰ ਰੰਗ ਆ ਸ਼ਾਮਲ ਹੋਏ। ਬਰਫੀਲੀਆਂ ਚੋਟੀਆਂ 'ਚ ਫੈਲੇ ਲਹੂ ਦੇ ਲਾਲ ਧੱਬਿਆਂ ਵਿੱਚ ਬੁਰਸ਼ ਕੁਝ ਹੋਰ ਵੀ ਰੂਪਮਾਨ ਕਰਨ ਲੱਗੇ। ਇੱਕ ਸ਼ਹੀਦ ਦੀ ਵਿਧਵਾ ਦਾ ਵਜੂਦ ਸੀ ਜੋ ਕਿਰਪਾਨ ਦੇ ਵਾਰ ਨਾਲ ਲਹੂ ਲੁਹਾਨ ਸੀ। ਉਹਦੇ ਬਦਨ 'ਤੇ ਲਹੂ ਦੀ 1-1 ਬੂੰਦ ਧਰਤੀ 'ਤੇ ਡੁੱਲੇ ਸ਼ਹਾਦਤ ਦੇ ਲਹੂ 'ਚ ਰਸਦੀ ਜਾ ਰਹੀ ਸੀ। ਉਹਨੇ ਹੱਕ ਲਈ ਆਪਣੀ ਝੋਲੀ ਅੱਡੀ ਹੋਈ ਸੀ, ਹੱਕ ਤਲਫੀ ਕਰਨ ਵਾਲਿਆਂ ਅੱਗੇ ਤਰਲੇ ਪਾ ਰਹੀ ਸੀ। ਆਪਣੀ ਕੈਨਵਸ 'ਤੇ ਉਭਰੇ ਵਨ ਸੁਵੰਨੇ ਰੰਗਾਂ ਨੂੰ ਇੱਕ ਟੱਕ ਵੇਖਦੀ ਹੋਈ ਉਹ ਸੋਚਣ ਲੱਗੀ ਕਿ ਮੇਰੇ ਉਹ ਸਾਰੇ ਇਹ ਰੰਗ ਔਰਤ ਨਾਲ ਹੱਕ ਤਲਫੀ ਰੋਕ ਦੇਣਗੇ, ਬਦਲ ਦੇਣਗੇ ਇਸ ਸੋਚ ਨੂੰ ਕਿ ਜੇ ਔਰਤ ਪ੍ਰਤੀ ਮਰਦਾਂ ਦੇ ਦਿਲ 'ਚ ਜੋ ਮੇਰੇ ਸਿਰਜੇ ਇਹ ਰੰਗ ਲੋਕਾਂ ਦੀ ਸੋਚ ਦੇ ਰੰਗਾਂ ਨੂੰ ਬਦਲ ਦੇਣ ਤਾਂ ਸ਼ਹੀਦਾਂ ਦੇ ਲਹੂ ਨੂੰ ਅਮਰ ਤਾਂ ਹੋ ਲੈਣ ਦਿਓ।
ਖੋਵੋ ਨਾ ਹੱਕ ਕੋਈ ਕਿਸੇ ਨਾਰ ਦਾ ਅੱਜ ਲਹੂ ਸ਼ਹਾਦਤਾਂ ਦੇ ਖਿੜ ਜਾਣ ਫੁੱਲ ਬਣ ਕੇ ਰੂਪ ਬਦਲ ਜਾਏ ਗੁਲੋ ਗੁਲਜ਼ਾਰ ਦਾ ਅੱਜ ਕਿਸੇ ਆਦੜੀ ਦੀ ਮਿੱਠੀ ਮਿੱਠੀ ਹੇਕ ਸੁਣ ਉਹਦੀਆਂ ਨਜ਼ਰਾਂ ਚਿੱਤਰ ਤੋਂ ਹਟੀਆਂ ਅਤੇ ਉਹ ਗੀਤ ਦੇ ਬੋਲਾਂ ਵਿੱਚ ਖੋ ਗਈ। ਧੰਨਵਾਦ। ਅਗਲੀ ਕਹਾਣੀ ਅਗਨੀ ਪ੍ਰੀਖਿਆ। ਆ ਵੇਖ ਭਲਾ ਕੰਧੇ ਪਰਲੇ ਪਾਸੇ ਕੀ ਰੌਲਾ ਜਿਹਾ ਪੈ ਰਿਹਾ। ਮੈਂ ਆਪਣੇ 10 ਕੁ ਸਾਲ ਦੇ ਬੱਚੇ ਨੂੰ ਕਿਹਾ ਜੋ ਵਿਹੜੇ 'ਚ ਫੁੱਲਾਂ ਨੂੰ ਪਾਣੀ ਦਿੰਦਾ ਹੋਇਆ ਖੇਡ ਵੀ ਰਿਹਾ ਸੀ। ਪਤਾ ਨਹੀਂ ਲੱਗਦਾ ਕੋਈ ਸਮਾਨ ਜਿਹਾ ਰੱਖ ਰਹੇ ਨੇ। ਉਹਨੇ ਕੰਧ ਉੱਤੇ ਹੱਥ ਲਾ ਕੇ ਛਲਾਂਗ ਲਾਈ ਅਤੇ ਫਿਰ ਛੇਤੀ ਨੀਚੇ ਉਤਰ ਆਇਆ। ਕੰਧ ਉੱਚੀ ਸੀ ਪਰ ਉਹਦਾ ਕੱਦ ਛੋਟਾ ਹੋਣ ਕਰਕੇ ਉੱਥੇ ਉਹ ਬਹੁਤਾ ਚਿਰ ਖੜ ਕੇ ਨਹੀਂ ਸੀ ਵੇਖ ਸਕਦਾ। ਦੂਸਰੇ ਉਹਨੂੰ ਆਪਣੇ ਕੰਮ 'ਚ ਦਿਲਚਸਪੀ ਜ਼ਿਆਦਾ ਸੀ, ਇਸ ਕਰਕੇ ਉਹਨੂੰ ਪੱਕਾ ਪਤਾ ਨਹੀਂ ਲੱਗਿਆ ਕਿ ਕੀ ਹੋ ਰਿਹਾ ਸੀ। ਉਹਦੀ ਬਹੁਤੀ ਦਿਲਚਸਪੀ ਨਾ ਵੇਖ ਕੇ ਮੈਂ ਵਿਹੜੇ ਵਿਚਲੀ ਕੰਧ ਕੋਲ ਖਲੋ ਕੇ ਉਹ ਤਾਂ ਦੀ ਵੇਖਿਆ ਤਾਂ ਮੈਨੂੰ ਜਾਪਿਆ ਕੋਈ ਡੱਬੇ ਪੀਪੀਆਂ ਜਿਹੀਆਂ ਚੁੱਕ ਕੇ ਸ਼ੋਰ ਸ਼ਰਾਬਾ ਕਰਦੇ ਫਿਰ ਰਹੇ ਸਨ। ਮੇਰੇ ਘਰ ਦੇ ਨਾਲ ਹੀ ਕਿਸੇ ਦਾ 2 ਕਨਾਲ ਦਾ ਖਾਲੀ ਪਲਾਟ ਪਿਆ ਸੀ ਜਿਸ 'ਚ ਇੱਕ ਛੋਟਾ ਜਿਹਾ ਕਮਰਾ ਸੀ। ਕੋਲ ਹੀ ਪਾਣੀ ਦੀ ਮੋਟਰ ਲੱਗੀ ਸੀ। ਉਹ ਪਲਾਟ ਲਗਭਗ ਖਾਲੀ ਪਿਆ ਰਹਿੰਦਾ। ਕਦੀ ਕਦਾਈ ਉੱਥੇ ਕੋਈ ਮਾਲੀ ਕੋਈ ਭਈਆ ਕੁਛ ਮਹੀਨੇ ਠਹਿਰਦਾ ਤਾਂ ਉਸ ਸੁੰਨੇ ਪਏ ਥਾਂ 'ਚ ਰੌਣਕ ਲੱਗ ਜਾਂਦੀ। ਪਾਣੀ ਦੀ ਮੋਟਰ ਚੱਲਦੀ ਰਹਿੰਦੀ, ਉਸ ਪਲਾਟ 'ਚ ਸਬਜ਼ੀਆਂ ਲੱਗ ਜਾਂਦੀਆਂ, ਫੁੱਲਾਂ ਦੀ ਖੁਸ਼ਬੂ ਆਉਂਦੀ, ਹਰਿਆਲੀ ਅੱਖਾਂ ਨੂੰ ਸੋਹਣੀ ਲੱਗਦੀ ਅਤੇ ਸਭ ਤੋਂ ਵੱਧ ਬੋਲਣ ਚੱਲਣ ਦੀਆਂ ਆਵਾਜ਼ਾਂ ਆਉਂਦੀਆਂ ਅਤੇ ਰੌਣਕ ਲੱਗ ਜਾਂਦੀ। ਫਿਰ ਕੁਛ ਮਹੀਨਿਆਂ ਬਾਅਦ ਹੀ ਪਰਿਵਾਰ ਉੱਠ ਜਾਂਦਾ। ਕਿਸੇ ਦਾ ਪਲਾਟ ਦੇ ਮਾਲਕ ਨਾਲ ਕਿਸੇ ਗੱਲੋਂ ਝਗੜਾ ਹੋ ਜਾਂਦਾ ਕਿ ਸਬਜ਼ੀਆਂ ਉਗਾਉਂਦੇ ਉਹ ਹਨ ਅਤੇ ਪਲਾਟ ਦਾ ਮਾਲਕ ਮੁਫਤ ਤੋੜ ਕੇ ਲੈ ਜਾਂਦਾ। ਕਿਸੇ ਦਾ ਝਗੜਾ ਹੋ ਜਾਂਦਾ ਕਿ ਬਿਜਲੀ ਦਾ ਬਿੱਲ ਵੀ ਉਹੀ ਭਰੇਗਾ ਜੋ ਪਲਾਟ 'ਚ ਰਹਿ ਰਿਹਾ, ਅਤੇ ਗਰੀਬ ਇੰਨਾ ਖਰਚਾ ਦੇਣ ਲਈ ਤਿਆਰ ਨਾ ਹੁੰਦਾ ਕਿਉਂਕਿ ਸਬਜ਼ੀਆਂ ਦਾ ਮਾਲਕ ਬਿਨਾਂ ਕਿਸ ਪੈਸੇ ਦਿੱਤੇ ਸਾਂਝ ਪਾ ਲੈਂਦਾ। ਫਿਰ ਮੋਟਰ ਦਾ ਖਰਚਾ ਗਰੀਬ ਬੰਦਾ ਇਕੱਲਾ ਕਿਵੇਂ ਭਰੇ, ਅਤੇ ਪਲਾਟ 'ਚ ਪਲਾਟ ਫਿਰ ਖਾਲੀ ਹੋ ਜਾਂਦਾ। ਉਹੀ ਸਬਜ਼ੀਆਂ ਹੌਲੀ ਹੌਲੀ ਸੜ ਕੇ ਕੂੜੇ ਦਾ ਢੇਰ ਬਣ ਜਾਂਦੀਆਂ, ਉਹੀ ਥਾਂ ਵੀਰਾਨ ਹੋ ਜਾਂਦੀ। ਉੱਥੇ ਲੱਗੇ ਹੋਏ ਦਰੱਖਤਾਂ ਅਤੇ ਪੰਛੀ ਆਲਣੇ ਪਾ ਲੈਂਦੇ, ਬੇਰੀਆਂ 'ਤੇ ਲੱਗੇ ਬੇਰਾਂ ਨੂੰ ਕਾਟੋਆਂ ਖਾਣਾ ਸ਼ੁਰੂ ਕਰ ਦਿੰਦੀਆਂ ਜਾਂ ਟੁੱਟ ਕੇ ਧਰਤੀ 'ਤੇ ਡਿੱਗਣੇ ਸ਼ੁਰੂ ਹੋ ਜਾਂਦੇ। ਅਨਾਰ ਅਤੇ ਅਮਰੂਦ ਤੋਤੇ ਟੁੱਕ ਟੁੱਕ ਕੇ ਸੁੱਟੀ ਜਾਂਦੇ। ਨਿੰਮ ਦੀਆਂ ਨਮੌਲੀਆਂ ਟੁੱਟਦੀਆਂ ਰਹਿੰਦੀਆਂ, ਗਿਰਦੀਆਂ ਰਹਿੰਦੀਆਂ, ਉਹਨਾਂ ਨੂੰ ਸਾਫ਼ ਕੋਈ ਨਾ ਕਰਦਾ ਅਤੇ ਉਹੀ ਥਾਂ ਕੰਧ ਉੱਤੋਂ ਵੇਖਦਿਆਂ ਉਜਾੜ ਜਾਪਣ ਲੱਗ ਪੈਂਦੀ। ਪਰ ਅੱਜ ਜਾਪਦਾ ਸੀ ਕੋਈ ਨਵਾਂ ਪਰਿਵਾਰ ਇੱਥੇ ਰਹਿਣ ਲਈ ਆ ਗਿਆ ਸੀ। ਇਹ ਤਾਂ ਆਪਣੇ ਨਵੇਂ ਗੁਆਂਢੀ ਆਏ ਲੱਗਦੇ ਨੇ। ਅਸੀਂ ਸਾਰੇ ਜਣੇ ਹੱਸ ਪਏ। ਚਲੋ ਗੁਆਂਢ ਵੱਸ ਗਿਆ, ਫਿਰ ਰੌਣਕ ਹੋ ਜਾਏਗੀ। ਜਦੋਂ ਇਹ ਥਾਂ ਵਿਹਲੀ ਹੋ ਜਾਂਦੀ ਸਾਰੇ ਗਲੀ ਮੁਹੱਲੇ ਵਾਲੇ ਉਹਦੇ ਮਾਲਕ ਨੂੰ ਫਿਰ ਟੋਕਣਾ ਸ਼ੁਰੂ ਕਰ ਦਿੰਦੇ, ਤੁਸੀਂ ਇੱਥੇ ਮਕਾਨ ਬਣਾ ਲਓ ਜਾਂ ਇਹ ਥਾਂ ਵੇਚ ਦਿਓ, ਇੱਥੇ ਖਾਲੀ ਥਾਂ 'ਤੇ ਗੰਦ ਪੈਣਾ ਸ਼ੁਰੂ ਹੋ ਜਾਂਦਾ, ਸਾਰੇ ਟੋਕਣਾ ਸ਼ੁਰੂ ਕਰ ਦਿੰਦੇ। ਅਤੇ ਫਿਰ ਜਦੋਂ ਕੋਈ ਉੱਥੇ ਰਹਿਣ ਲੱਗ ਜਾਂਦਾ ਤਾਂ ਸਭ ਨੂੰ ਮੌਜ ਲੱਗ ਜਾਂਦੀ ਕਿਉਂਕਿ ਇਹ ਗਰੀਬ ਲੋਕਾਂ ਦੇ ਘਰਾਂ 'ਚ ਕੰਮ ਵੀ ਕਰ ਦਿੰਦੇ ਅਤੇ ਵੇਲੇ ਕੁ ਵੇਲੇ ਇੱਥੋਂ ਸਬਜ਼ੀਆਂ ਵੀ ਮਿਲ ਜਾਂਦੀਆਂ। ਇਸ ਲਈ ਮਾਲਕ ਨੂੰ ਇਹ ਪਲਾਟ ਕਿਸੇ ਨਾ ਕਿਸੇ ਨੂੰ ਦੇਣਾ ਪੈ ਹੀ ਜਾਂਦਾ। ਹੁਣ ਫਿਰ ਕੋਈ ਭਈਏ ਦਾ ਪਰਿਵਾਰ ਆਇਆ ਲੱਗਦਾ। 5-6 ਛੋਟੇ ਛੋਟੇ ਬੱਚੇ ਉੱਚੀ ਉੱਚੀ ਬੋਲਦੇ ਫਿਰ ਰਹੇ ਸਨ। ਕਈ ਦਿਨ ਲੰਘ ਗਏ ਸ਼ੋਰ ਸ਼ਰਾਬਾ ਸੁਣਦਾ ਤਾਂ ਕਿਸੇ ਵੱਸਦੇ ਹੋਏ ਘਰ ਦਾ ਅਹਿਸਾਸ ਹੁੰਦਾ। ਇੱਕ ਦਿਨ ਮੇਰੇ ਘਰ ਦੀ ਘੰਟੀ ਵੱਜੀ। ਮੈਂ ਗੇਟ 'ਤੇ ਜਾ ਕੇ ਵੇਖਿਆ, ਧੋਤੀ ਨੂੰ ਮੈਂ ਸਾੜੀ ਪਾਈ ਇੱਕ ਔਰਤ ਖੜੀ ਸੀ, ਸਾਂਵਲਾ ਜਿਹਾ ਰੰਗ, ਲੰਮੇ ਚੀਰ 'ਚ ਭਰਿਆ ਗਾੜਾ ਗਾੜਾ ਸੰਧੂਰ, ਖੂਬ ਲਿਪਸਟਿਕ 'ਤੇ ਬਿੰਦੀ ਲਾਈ ਹੋਈ, ਬਾਹਾਂ ਚੂੜੀਆਂ ਨਾਲ ਭਰੀਆਂ ਹੋਈਆਂ। ਬਹੁਤੀ ਵੱਡੀ ਉਮਰ ਦੀ ਨਹੀਂ ਸੀ ਲੱਗਦੀ, ਆਹੀ ਕੋਈ 30 ਸਾਲ ਦੀ। ਮੈਨੂੰ ਵੇਖ ਕੇ ਥੋੜ੍ਹਾ ਜਿਹਾ ਮੁਸਕਰਾਈ ਅਤੇ ਹੱਥ ਜੋੜੇ। ਹਾਂ ਕੀ ਗੱਲ ਹੈ, ਮੈਂ ਪੁੱਛਿਆ। ਹਮ ਇੱਧਰ ਆਏ ਹਾਂ ਜੀ, ਆਪਕੇ ਸਾਥ ਵਾਲੇ ਘਰ ਮੇ ਬਰਫ਼ ਮਿਲ ਜਾਏਗੀ? ਹਾਂ ਲੈ ਜਾ। ਮੈਂ ਅੰਦਰ ਆਉਂਦੀ ਹਾਂ ਉਹਨੂੰ ਪੁੱਛਦੀ ਵੀ ਆਈ, ਕਹਾਂ ਕਿ ਰਹਿਣ ਵਾਲੇ ਹੋ ਤੁਮ? ਪਤਾ ਹੋਣ ਦੇ ਬਾਵਜੂਦ ਵੀ ਮੈਂ ਪੁੱਛ ਲਿਆ। ਯੂਪੀ ਕੇ ਜੀ, ਕਿਹੜਾ ਜ਼ਿਲ੍ਹਾ? ਮੈਂ ਫਿਰ ਸਵਾਲ ਕੀਤਾ। ਮੁਜ਼ੱਫਰਨਗਰ। ਕਿਆ ਕੰਮ ਕਰਦੇ ਹੋ? ਮੇਰਾ ਮਰਦ ਤੋ ਜੀ ਲੋਹੇ ਕੀ ਫੈਕਟਰੀ ਮੈਂ ਕੰਮ ਕਰਤ ਹੈ, ਮੈਂ ਘਰੋਂ ਕਾ ਕੰਮ ਕਰ ਦਿੱਤੀ ਹੂੰ। ਮੈਨੂੰ ਵੀ ਕੰਮ ਕਰਵਾਉਣ ਵਾਲੀ ਔਰਤ ਦੀ ਜ਼ਰੂਰਤ ਸੀ। ਮੇਰਾ ਕੰਮ ਕਰ ਦੇਂਗੀ ਤੂੰ? ਮੈਂ ਬਰਫ਼ ਫੜਾਉਂਦੀ ਹਾਂ ਉਹਨੂੰ ਪੁੱਛ ਲਿਆ। ਹਾਂ ਬੀਬੀ ਜੀ, ਹਮਨੇ ਤੋ ਕੰਮ ਕਰਕੇ ਹੀ ਖਾਣਾ ਹੈ, ਆ ਜਾਇਆ ਕਰੂੰਗੀ ਕੱਲ੍ਹ ਸੇ। ਮੇਰੀ ਸਮੱਸਿਆ ਵੀ ਹੱਲ ਹੋ ਗਈ ਛੇਤੀ। ਅਤੇ ਉਸ ਤੋਂ ਬਾਅਦ ਉਹ ਔਰਤ ਹਰ ਰੋਜ਼ ਮੇਰੇ ਘਰ ਆਉਂਦੀ, ਸੀਤਾ ਨਾਮ ਸੀ ਉਹਦਾ। ਵਿਹਲੀ ਹੋ ਕੇ ਕਈ ਵਾਰ ਮੇਰੀ ਵਿਹਲ ਤਕਾਉਂਦਿਆਂ ਗੱਲਾਂ ਕਰਨ ਬਹਿ ਜਾਂਦੀ। ਇੱਥੇ ਕਿਉਂ ਆਏ ਹੋ ਤੁਸੀਂ ਆਪਣਾ ਗਾਂਵ ਛੋੜ ਕੇ? ਕਾਰਨ ਪਤਾ ਹੁੰਦਿਆਂ ਵੀ ਮੈਂ ਉਹਦੇ ਨਾਲ ਗੱਲਾਂ ਕਰਨ ਵਾਸਤੇ ਇੱਕ ਦਿਨ ਪੁੱਛਿਆ। ਮੈਂ ਵੀ ਥੋੜ੍ਹੀ ਥੋੜ੍ਹੀ ਉਹਦੀ ਬੋਲੀ ਬੋਲ ਲੈਂਦੀ ਸੀ ਅਤੇ ਉਹ ਆਪਣੀ ਗੱਲ ਸਮਝਾਉਣ ਲਈ ਵਿੱਚ ਵਿੱਚ ਪੰਜਾਬੀ ਦੇ ਸ਼ਬਦ ਬੋਲਣ ਲੱਗ ਜਾਂਦੀ ਸੀ। ਜੀ ਪੇਟ ਕੇ ਲੀਏ ਜਹਾਂ ਕਹਾਂ ਵੀ ਜਾਣਾ ਪੜ ਜਾਤ ਹੈ, ਜ਼ਮੀਨ ਕਮ ਥੀ ਜੀ ਇਤਨੇ ਬੜੇ ਪਰਿਵਾਰ ਕੇ ਲੀਏ ਖਾਏ ਕਹਾਂ ਸੇ। ਪਰਿਵਾਰ ਛੋਟਾ ਰੱਖਿਆ ਕਰੋ ਨਾ। ਮੈਂ ਉਹਦੇ 5-6 ਛੋਟੇ ਨਿਆਣਿਆਂ ਨੂੰ ਵੇਖ ਕੇ ਜੋ ਸੋਚਿਆ ਸੀ ਕਹਿਤਾ।
ही वो हंस पे, कैसे करें जी, ये तो भगवान की मर्जी है। अब फिर कह के चुप कर गई, मैं उदा अधूरा फिकरा समझ गई। तू अपने घर वाले नु समझा के सानू होर बच्चा नहीं चाहिए। कौन सुनता है जी, आदमी लोग कहाँ सुनते हैं, उनको तो पीने के लिए बस शराब और दाल भात चाहिए खाने को। उसका बच्चों के साथ या परिवार के साथ कोई मतलब नहीं। बच्चों को रोटी कहाँ से दूँ, ज्यादा काम कर करके पीठ दुखती रहती है। मैंने ओदी बेबसी साफ दिस रही सी। किन्निया ही ओदे वर्गिया औरतां इत्थे नरक भरी जिंदगी जीउण लई मजबूर हैं। ओदा मेरे घर आउण जाणा चलदा रहा। मैनूं होर भी घर दीआं गल्लां दस के अपना दुख सुख सांझा करन दी कोशिश करदी। एक दिन ओदे घरों बड़े शोर शराबे ते चीकां दी आवाज़ आ रही सी। मैं कंध उत्तों वेख्या, आदमी बच्चिआं नूं कुट्टी जा रहा सी। एक पतली जी छड़ी ओदे हथ च सी, जिहड़ा वी सामणे आउंदा उसे दे मारदा, ते बच्चे रोंदे करलाउंदे इधर उधर भज रहे सन। मैं इथों रोंदे करलाउंदे बच्चे वेखे नहीं सी जा रहे, नंगे पिंडियां ते छटी दे निशान पै रहे सन। मैनूं बड़ा ही गुस्सा आया, दिल करे ये सोटी खोह के इसे दे मारा। पता नहीं मेरे कोलों किवें जोर दी आख्या गया, की हो गया भैया, क्यों बच्चों नूं मारी जा रहे। ये जी काम नहीं करते कोई, नहाते नहीं, स्कूल जाते, वेले फिरे सारी दिहाड़ी, ते तू मार देने ने, कसाइयां वांग कुट्टन लग्या होया। मैं इनको कहाँ से खिलाऊं, उन्हें बेबसी जाहिर की थी। पहला नहीं सी पता कि इन्हों रोटी भी देनी पऊ। मेरे मुंह गुस्से च सच पता नहीं किवें कह हो गया, जे जम्मे ने तां रोटी तां तैनूं ही देनी पऊ, हुणे ओह की काम करन, भोरा भर जवाक ने, किवें लग्या उन्हां नूं मारन। पहलां तां पलटन कट्ठी कर ली, हुण मार मार के जान कढ़णी है इन्हां दी। मेरी गल सुण के मारनों हट गया ते चुपचाप परे डहे ढिले जे मंजे ते जा बैठा। बच्चे सहमे हुए रोंदे हुए इक पासे खड़े सन। मैं कंध तो परे हो गई, पर बच्चियां दियां हौली हौली मद्धम हो रही चीकां मैनूं किन्नी देर सुनदियां रहीं, ते उस तो बाद कई दिन मैनूं लग्या जिवें उह भईया घर ही हुंदा सी। कदी बच्चियां नाल उच्ची उच्ची बोल रहा हुंदा, कदी सब्जियां नूं पानी ला रहा हुंदा, कदी गोड्डी कर रहा हुंदा। शाम नूं घंटी वजी, मैं गेट खोलिया, सजी फब्बी सीता सूट पाई खड़ी सी, ताज़ी बिंदी लिपस्टिक लाई हुई, मांग च ताज़ा ताज़ा संदूर भरिया होया। किवें चमकदी आउनी आ अज, मैं हंस के सवाल किया। कुछ नहीं जी, वो हंस के अंदर नूं जांदी फिर खलो गई। मेरे सूट कैसा लगते हैं जी, वधिया लगता है, मेरे घर वाले ने सिला के दिया है, कहता पंजाबी सूट डाला कर, कैसे लगता है जी, चंगा लगता है, सोहनी लगती है। मैं भी हंस पई, गल सुन सीता, तेरा घर वाला हुण घरे क्यों हुंदा, सारा दिन काम ते नहीं जांदा। नहीं जी, फैक्ट्री वालों ने निकाल दिया, काम ज्यादा लेते हैं, पैसे कम देते थे, तो जे बोला कहीं और काम ढूंढ लेंगे। उसके पैसे जितने बनते थे ना, वो इकट्ठे दे दिए थे फैक्ट्री वालों ने, उन्हीं में ये सूट लेकर आया था। मैं देखिया बेरोजगारी का वो ते कोई असर नहीं सी। इन्हां लोगों की जिंदगी इवें चलती है, जो कमा लेंदे ने खा लेंदे ने, बहुता फिक्र नहीं करते। बहुता मिल जाता बहुता खर्च लेंदे ने, थोड़ा मिलता तो भी बहुता फिक्र नहीं करते। बड़े अजीब लोग ने, बच्चों का कोई फिक्र ही नहीं। कई दिन सीता उस तरह बन संवर के आँदी रही, बड़ी खुश। फिर मैं एक दिन उन्होंने घरों चीक चिहाड़े की आवाज़ सुनी। सीता भी उच्ची उच्ची बोलती सुन रही सी। सोचे अज फिर मारदा हो बच्चों नूं उहदा घर वाला, चलो सीता है घर छुड़ा लएगी। अज तां फिर मैनूं सीता का ख्याल आया, कितें उन्होंने आपस च लड़ाई ना हुंदी होवे, पर मैं बहुता ध्यान ना दिता। 2 कु घंटे बाद रौला गौला शांत हो गया। अगले दिन सीता काम करन ना आई, सोचा कोई दुखदा होना है। उस तो अगले दिन भी नहीं, मैं उड़ीक उड़ीक के कंध उत्तों आवाज़ मार दिती, सीता सीता। हाँ जी, अंदरों मध्यम जी आवाज़ च सीता बोलती आई, नंगे पैर वाल भी खिलरे हुए, बीमारा वर्गी शक्ल मसें तुरदी जाती सी। की हो गया तैनू, आउंदी नहीं काम कर, अभी आई कह के अंदर चली गई, ते पैरें चप्पलां जिहियां पा के फिर मुड़ आई। उहदी हालत बड़ी तरसयोग जापदी सी, पुराने जे कपड़े उतरिया जे, मूँह खिलरे जे वाल। की हो गया तैनू, क्या बताऊँ, मारता है जी हर रोज़, कहने उहदी भुब निकल गई। क्यों, मैं शराब पीने को कहाँ से दूँ पैसे, आप तो काम कोई करता नहीं, मैं इस हाल में कहाँ से ज्यादा कमाऊं बेबी जी। अच्छा ता ही कल परसों रात नूं मेरा फिक्र अधूरा ही रह गया, सीता फुट फुट के रो पी। हाँ जी, मुझे मारता था डंडे के साथ, बच्चों को भी पीटा, कौन रोज मार खाए। 1-2 दिन पहला फुल वांग खिड़ी सीता, अज तरस दी मूरत बनी खड़ी सी। मैनूं उहदे ते बड़ा ही तरस आया, ये अपने आदमी दे रहम दी पात्री तां है, इहदा देवता चाहे तां खुश चाहे तां उदास, जे होर भी चाहे तां करुणा भरी जिंदगी तो सिवाय इहदे कोल कुछ नहीं होना। ताई शायद समाज च औरत दे पति नूं परमेशर मान लिया होएगा।
ਸੀਤਾ ਦਾ ਘਰ ਵਾਲਾ ਜਦੋਂ ਵੀ ਖੁਸ਼ ਹੁੰਦਾ ਹੈ ਫੁੱਲ ਵਾਂਗ ਖਿੜੀ ਆਉਂਦੀ, ਭੱਜ ਭੱਜ ਕੇ ਕੰਮ ਕਰਦੀ। ਇਹਦਾ ਪੈਰ ਧਰਤੀ 'ਤੇ ਨਾ ਲੱਗਦਾ, ਜਿਵੇਂ ਘਰ ਦਾ ਸਾਰਾ ਬੋਝ ਚੁੱਕ ਲੈਣ ਲਈ ਤਿਆਰ ਹੁੰਦੀ ਹੈ। ਪਰ ਜਿਸ ਦਿਨ ਇਹਦੇ ਦੇਵਤੇ ਦੀਆਂ ਨਜ਼ਰਾਂ ਸੁਵੱਲੀਆਂ ਨਾ ਹੁੰਦੀਆਂ, ਉਦਨ ਮੁਰਝਾ ਜਾਂਦੀ, ਕੰਮ ਵੀ ਨਾ ਕਰਨ ਆਉਂਦੀ, ਮੂੰਹ ਤੋਂ ਮੱਖੀਆਂ ਨਾ ਉੱਡਦੀਆਂ, ਜਿਵੇਂ ਮੰਜੇ ਨਾਲ ਜੁੜ ਜਾਂਦੀ ਪਈ ਪਈ ਰਹਿੰਦੀ, ਰੋਂਦੀ ਰਹਿੰਦੀ। ਇੱਕ ਕਿਸ ਤਰ੍ਹਾਂ ਦੀ ਸੀ ਉਹਦੀ ਹੋਣੀ? ਤੂੰ ਕਹਿ ਕਿਉਂ ਨਹੀਂ ਦਿੰਦੀ ਕਿ ਮੇਰੇ ਤੋਂ ਇੰਨਾ ਕੰਮ ਨਹੀਂ ਹੁੰਦਾ? ਕੰਮ ਦੀ ਗੱਲ ਨਹੀਂ ਬੀਬੀ ਜੀ, ਕੰਮ ਤਾਂ ਕਰ ਲੂੰ, ਇਸੇ ਵੀ ਜ਼ਿਆਦਾ ਕਰ ਲੂੰ, ਬਾਅਦ ਤੋਂ ਔਰ ਹੈ। ਕੁਝ ਦਿਨ ਪਹਿਲਾਂ ਤਾਂ ਬੜੇ ਵਧੀਆ ਨਵੇਂ ਸੂਟ ਲਿਆ ਕੇ ਦਿੱਤੇ ਸਨ, ਹੁਣ ਉਹਨੂੰ ਕੀ ਹੋ ਗਿਆ? ਭਰਮ ਮੇਂ ਡਾਲਤਾ ਥਾ ਮੁਝੇ, ਕਿਆ ਬਤਾਊਂ, ਮੁਝੇ ਨਹੀਂ ਚਾਹੀਏ ਨਏ ਸੂਟ। ਹੋ ਕੇ ਗਿਆ ਗਲਤਾ, ਦੱਸ ਕਿਆ ਕਰੂੰ ਜੀ, ਕਿਸੀ ਔਰਤ ਕੇ ਪਾਸ ਜਾਤਾ ਹੈ, ਕਾਮ ਮੈਂ ਕਰਤੀ ਹੂੰ, ਪੈਸਾ ਉਸਕੋ ਦੇਤਾ ਹੈ, ਜੋ ਆਪ ਕਮਾਤਾ ਥਾ ਵੋ ਵੀ ਉਸੀ ਕੋ ਦੇਤਾ ਥਾ, ਅਬ ਕਾਮ ਕੋਈ ਕਰਤਾ ਨਹੀਂ ਹੈ, ਤੋ ਮੈਂ ਉਸ ਔਰਤ ਕੇ ਲੀਏ ਤੋ ਨਹੀਂ ਕਮਾਤੀ, ਮੈਂ ਆਪਣੇ ਬੱਚੋਂ ਕੇ ਲੀਏ ਕਾਮ ਕਰਤੀ ਹੂੰ, ਉਸ ਔਰਤ ਕੇ ਲੀਏ ਮੈਂ ਕਿਉਂ ਕਾਮ ਕਰੂੰ, ਇਸਕੀ ਸ਼ਰਾਬ ਪੀਨੇ ਕੇ ਲੀਏ ਕਹਾਂ ਸੇ ਪੈਸੇ ਦੋ, ਇਹ ਤਾਂ ਬੜੀ ਮਾੜੀ ਗੱਲ ਹੈ, ਜਵਾਬ ਦੇ ਦੇਤੀ ਹੂੰ ਤੋ ਮੁਝੇ ਮਾਰਤਾ ਹੈ, ਲੜਤਾ ਹੈ, ਕਹਿਤਾ ਹੈ, ਘਰ ਸੇ ਨਿਕਲ ਜਾਓ ਮੇਰੇ। ਉਹ ਜ਼ਮੀਨ 'ਤੇ ਬੈਠੀ ਰੋਈ ਜਾ ਰਹੀ ਸੀ, ਮੈਂ ਉਹਨੂੰ ਧਰਵਾਸ ਦੇਣ ਦੇ ਨਾਲ ਦਲੇਰੀ ਦੇਣ ਦੀ ਕੋਸ਼ਿਸ਼ ਵੀ ਕਰ ਰਹੀ ਸੀ। ਤੂੰ ਕਿਉਂ ਨਿਕਲੇ ਘਰੋਂ, ਕਹਿ ਉਸੇ ਕੋਲ ਰਹਿ ਜਾ ਕੇ ਤੂੰ ਆਪਣਾ ਕਮਾ ਕੇ ਖਾ। ਇਸੇ ਤਰ੍ਹਾਂ ਦਿਨ ਲੰਘਦੇ ਗਏ, ਕਦੀ ਉਹ ਖੁਸ਼ ਹੁੰਦੀ, ਕਦੀ ਮੁਰਝਾਈ ਹੋਈ, ਕਦੀ ਹੱਸਦੀ ਆਉਂਦੀ, ਕਦੀ ਰੋਂਦੀ, ਕਦੀ ਕੁੱਟ ਖਾ ਲੈਂਦੀ, ਫਿਰ ਉਸੇ ਦਾ ਕੰਮ ਕਰਦੀ, ਉਹਦੇ ਬੱਚੇ ਪਾਲਦੀ, ਉਹਦੀ ਰੋਟੀ ਪਕਾਉਂਦੀ, ਉਹਦੇ ਕੱਪੜੇ ਧੋਂਦੀ। ਜਦੋਂ ਉਹਨੂੰ ਬੁਲਾਉਂਦਾ ਉਹ ਖੁਸ਼ ਹੋ ਜਾਂਦੀ, ਜਦੋਂ ਪੈਸੇ ਦੇਣ ਤੋਂ ਨਾਂਹ ਕਰ ਦਿੰਦੀ ਤਾਂ ਉਹਦੀ ਲੜਾਈ ਹੋ ਜਾਂਦੀ। ਇਸੇ ਤਰ੍ਹਾਂ ਜ਼ਿੰਦਗੀ ਦੇ ਰੱਥ ਨੂੰ ਤੋਰੀ ਜਾ ਰਹੀ ਸੀ ਤਾਂ ਇੱਕ ਦਿਨ ਸ਼ਾਮ ਜਿਹੀ ਨੂੰ ਉਹ ਮੇਰੇ ਕੋਲ ਆਈ, ਬੀਬੀ ਜੀ ਕੁਛ ਪੈਸੇ ਚਾਹੀਏ ਉਧਾਰ, ਜਬ ਮੇਰੇ ਪਾਸ ਹੋਣਗੇ ਆਪਕੋ ਵਾਪਸ ਕਰ ਦੂੰਗੀ, ਤੈਨੂੰ ਕੀ ਲੋੜ ਪੈ ਗਈ, ਸੁੱਖ ਤਾਂ ਹੈ, ਇਸਨੇ ਮੇਰੇ ਘਰ ਵਾਲੇ ਨੇ ਫੈਕਟਰੀ ਵਾਲੋਂ ਕਾ ਲੋਹਾ ਚੋਰੀ ਕਰ ਲਿਆ ਥਾ, ਜਿਸਕੇ ਸਾਥ ਉਸ ਔਰਤ ਕੇ ਕੋਈ ਗਹਿਣਾ ਬਨਵਾ ਦਿਆ ਥਾ, ਇਸਨੇ ਉਨਕੋ ਮਾਲੂਮ ਪੜ ਗਿਆ, ਉਹਨੇ ਇਸਕੋ ਪੈਸੇ ਵਾਪਸ ਕਰਨੇ ਕੋ ਕਹਾ ਥਾ ਔਰ ਫੈਕਟਰੀ ਸੇ ਨਿਕਾਲ ਦਿਆ ਥਾ, ਫਿਰ ਮੇਰੇ ਪਾਸ ਆਇਆ ਕਿ ਆਗੇ ਸੇ ਐਸਾ ਕਾਮ ਨਹੀਂ ਕਰੂੰਗਾ, ਇੱਕ ਵਾਰ ਮੇਰੀ ਲਾਜ ਰੱਖ ਲਈ, ਤਾਂ ਤੂੰ ਸੱਚ ਮੰਨ ਲਿਆ ਹੋਣਾ ਉਹਦੀਆਂ ਗੱਲਾਂ ਦਾ, ਤਰਸ ਆ ਗਿਆ ਹੋਣਾ ਤੈਨੂੰ, ਨਹੀਂ ਜੀ ਮੈਨੇ ਬੋਲ ਦਿਆ ਥਾ ਜਿਸਕੇ ਲੀਏ ਗਹਿਣੇ ਲੇਕਰ ਆਇਆ ਹੈ ਉਸੀ ਸੇ ਮੰਗ ਜਾ, ਜਿਸਸੇ ਮਰਜ਼ੀ ਮੰਗ, ਮੈਂ ਨਹੀਂ ਦੂੰਗੀ, ਦੂੰਗੀ ਕਹਾਂ ਸੇ, ਮੇਰੇ ਪਾਸ ਹੈ ਹੀ ਨਹੀਂ। ਫਿਰ ਦੇਖੋ ਜੀ ਬਾਤ ਯਹਾਂ ਤੱਕ ਰਹਿ ਜਾਤੀ, ਤੂੰ ਠੀਕ ਥੀ, ਉਹਨੇ ਪੁਲਿਸ ਕੋ ਕੇਸ ਦੇ ਦਿਆ ਔਰ ਉਹ ਪਕੜ ਕਰ ਲੈ ਗਏ ਥਾਣੇ, ਅਬ ਉਹ ਕਹਿਤੇ ਹੈ ਕੱਲ ਤੱਕ ਪੈਸੇ ਮੋੜ ਦੇਗਾ ਤੂੰ ਛੋੜ ਦੇਂਗੇ, ਰਹਿਣ ਦੇ ਤੂੰ 4 ਦਿਨ, ਬਹਿਣ ਦੇ ਥਾਣੇ 'ਚ, ਆਪੇ ਸੁਰਤ ਟਿਕਾਣੇ ਆ ਜਾਓ। ਬੀਬੀ ਜੀ ਦੇਖੋ ਆਦਮੀ ਹੈ ਨਾ ਮੇਰਾ, ਕੈਸੇ ਕੁਟਵਾ ਦੂੰ, ਪੁਲਿਸ ਵਾਲੇ ਮਾਰ ਮਾਰ ਕਰ ਨਕਾਰਾ ਕਰ ਦੇਂਗੇ, ਮੇਰਾ ਤੋ ਆਦਮੀ ਹੈ ਨਾ, ਉਸ ਔਰਤ ਕਾ ਕਿਆ ਜਾਤਾ ਹੈ ਜੀ, ਵੋ ਤੋ ਕੋਈ ਔਰ ਢੂੰਢ ਲੇਗੀ ਖਾਣੇ ਕੇ ਲੀਏ, ਮੇਰੇ ਬੱਚੇ ਛੋਟੇ ਹੈ, ਉਨਕਾ ਆਸਰਾ ਤੋ ਹੈ ਨਾ, ਕਿਸੀ ਸੇ ਤੋ ਨਹੀਂ ਕੁਟਵਾਇਆ ਜਾਤਾ। ਮੇਰੇ ਮੂੰਹ 'ਚ ਕੋਈ ਸ਼ਬਦ ਨਹੀਂ ਸੀ, ਜਿਹੜੀ ਔਰਤ ਜਿਸ ਆਦਮੀ ਤੋਂ ਰੋਜ਼ ਕਸਾਈਆਂ ਵਾਂਗ ਕੁੱਟ ਖਾਂਦੀ ਸੀ ਉਹਨੂੰ ਤੱਤੀ ਵਾਹ ਵੀ ਨਹੀਂ ਸੀ ਲੱਗਣ ਦੇਣਾ ਚਾਹੁੰਦੀ, ਮੈਨੂੰ ਸਮਝ ਨਹੀਂ ਆ ਰਹੀ ਸੀ ਕੀ ਆਖਾਂ, ਮੈਂ ਉਹਨੂੰ ਸਿਰ ਤੋਂ ਪੈਰਾਂ ਤੱਕ ਦਇਆ ਦੀ ਮੂਰਤ ਬਣੀ ਵੇਖਿਆ। ਬੀਬੀ ਜੀ ਮੈਂ ਆਪਕੇ ਪੈਸੇ ਜਲਦੀ ਵਾਪਸ ਕਰ ਦੂੰਗੀ, ਸੀਤਾ ਦੀਆਂ ਅੱਖਾਂ ਭਰੀਆਂ ਹੋਈਆਂ ਸਨ, ਉਹ ਤਾਂ ਮੇਰੇ ਅੱਗੇ ਹੱਥ ਜੋੜੀ ਖੜੀ ਸੀ। ਸੀਤਾ ਤੂੰ ਕਿੰਨੇ ਕੁ ਯੁੱਗ ਇਸੇ ਤਰ੍ਹਾਂ ਅਗਨੀ ਪ੍ਰੀਖਿਆ ਦਿੰਦੀ ਰਹੇਗੀ, ਮੈਂ ਆਪਣੇ ਮਨ 'ਚ ਸੋਚ ਰਹੀ ਸੀ। ਧੰਨਵਾਦ। ਅਗਲੀ ਕਹਾਣੀ ਹੈ ਗਵਾਚੀ ਹੋਂਦ। ਦਿਨ ਚੜਿਆ ਕੁਝ ਸਮਾਂ ਵੀ ਬਤੀਤ ਹੋ ਚੁੱਕਾ ਹੈ, ਪਰ ਮਹਿਰਾ ਸਾਹਿਬ ਦੇ ਘਰ ਦੇ ਮਖਮਲੀ ਘਾਹ ਉੱਤੇ ਹੁਣ ਚੜ੍ਹਦੇ ਸੂਰਜ ਦੀਆਂ ਸੁਨਹਿਰੀ ਕਿਰਨਾਂ ਨਹੀਂ ਪਹੁੰਚਦੀਆਂ। ਉਹਨਾਂ ਦੇ ਘਰ ਦੇ ਪੂਰਬ ਵੱਲ ਉੱਚੀਆਂ ਉੱਚੀਆਂ ਇਮਾਰਤਾਂ ਦਾ ਨਿਰਜੀਵ ਜੰਗਲ ਉੱਗ ਆਇਆ ਹੈ। ਹੁਣ ਦਿਨ ਚੜ੍ਹਨ ਤੋਂ ਕੁਝ ਚਿਰ ਬਾਅਦ ਧੁੱਪ ਦਾ ਇੱਕ ਉਦਾਸ ਜਿਹਾ ਟੁਕੜਾ ਨਵੇਲੀ ਦੁਲਹਨ ਦੀ ਅੰਗੂਠੀ 'ਚ ਜੜੇ ਪੰਨੇ ਵਰਗੇ ਹਰੇ ਘਾਹ 'ਤੇ ਉਤਰ ਕੇ ਖਿਲਰੇ ਪਾਣੀ ਵਾਂਗ ਫੈਲਣ ਲੱਗ ਪੈਂਦਾ ਹੈ। ਅਜੇ ਸ਼ਹਿਰ ਦੀਆਂ ਅਸੁਭਾਵਿਕ ਆਵਾਜ਼ਾਂ ਦਾ ਕੰਨ ਚੁਭਵਾਂ ਸ਼ੋਰ ਸ਼ੁਰੂ ਨਹੀਂ ਹੋਇਆ, ਚਾਰੇ ਪਾਸੇ ਸ਼ਾਂਤੀ ਦਾ ਸਾਮਰਾਜ ਹੈ। ਗਰਮੀ ਦੇ ਮੌਸਮ ਵਿੱਚ ਖਿੜਨ ਵਾਲੇ ਫੁੱਲ, ਖਾਸ ਕਰਕੇ ਮੋਂਗਰਾ ਅਤੇ ਰਜਨੀਗੰਧਾ ਭਰਪੂਰ ਜੋ ਬਣਦੇ ਹਨ। ਮੋਂਗਰੇ ਦੀ ਭਿੰਨੀ ਭਿੰਨੀ ਸੁਗੰਧ ਨਾਲ ਹਵਾ ਮਹਿਕ ਰਹੀ ਹੈ। ਟੈਲੀਫੋਨ ਦੀ ਤਾਰ 'ਤੇ ਬੈਠੀ ਬੁਲਬੁਲ ਦਾ ਸੁਰੀਲਾ ਸਵਰ ਵਾਤਾਵਰਨ ਨੂੰ ਸੰਗੀਤਮਈ ਕਰ ਰਿਹਾ ਹੈ। ਸੂਰਜ ਨਿਕਲਦਿਆਂ ਹੀ ਸ਼ਹਿਦ ਦੀਆਂ ਅਣਗਿਣਤ ਛੋਟੀਆਂ ਛੋਟੀਆਂ ਮੱਖੀਆਂ ਫੋਟੋਲਿਕਾ ਦੇ ਅੱਖਾਂ ਖੋਲ੍ਹਦੇ ਫੁੱਲਾਂ ਦਾ ਰਸ ਪੀਣ ਲਈ ਪਹੁੰਚ ਜਾਂਦੀਆਂ ਹਨ। ਹਰ ਰੋਜ਼ ਜਦੋਂ ਤੀਕਰ ਮਹਿਰਾ ਸਾਹਿਬ ਅਤੇ ਅੰਜਲੀ ਜੀ ਆਪਣੀ ਚਾਹ ਮੁਕਾਉਂਦੇ ਹਨ, ਉਦੋਂ ਤੱਕ ਛੋਟੀਆਂ ਮਧੂਮੱਖੀਆਂ ਪਰਾਗ ਕਣ ਇਕੱਠੇ ਕਰਕੇ ਆਪਣੇ ਛੱਤਿਆਂ ਵੱਲ ਮੁੜ ਜਾਂਦੀਆਂ ਹਨ।
ਸ਼ਾਇਦ ਬਹੁਤੀ ਗਰਮੀ ਇਹਨਾਂ ਤੋਂ ਸਹੀ ਨਹੀਂ ਜਾਂਦੀ। ਛੋਟੀਆਂ ਮਧੂਮੱਖੀਆਂ ਦੇ ਜਾਣ ਤੋਂ ਬਾਅਦ ਹੀ ਅੰਜਲੀ ਜੀ ਕੁਝ ਸਮੇਂ ਲਈ ਫੁੱਲਾਂ ਦੀਆਂ ਕਿਆਰੀਆਂ ਨੂੰ ਸੰਵਾਰਦੇ ਹਨ। ਉਹ ਉਹਨਾਂ ਦਾ ਰੋਜ਼ਾਨਾ ਦਾ ਮਨਚਾਹਿਆ ਕੰਮ ਹੈ। ਪਰ ਅੱਜ ਜਦ ਚਾਹ ਪੀਣ ਤੋਂ ਬਾਅਦ ਉਹ ਬਾਗਬਾਨੀ ਲਈ ਨਹੀਂ ਉੱਠੇ ਤਾਂ ਮਹਿਰਾ ਸਾਹਿਬ ਨੂੰ ਕੁਝ ਹੈਰਾਨੀ ਹੋਈ। ਕੀ ਗੱਲ ਹੈ, ਤੁਹਾਡੀ ਤਬੀਅਤ ਤਾਂ ਠੀਕ ਹੈ? ਮਹਿਰਾ ਸਾਹਿਬ ਨੇ ਅਖਬਾਰ ਤੋਂ ਨਜ਼ਰ ਚੁੱਕ ਕੇ ਪਤਨੀ ਵੱਲ ਦੇਖਦਿਆਂ ਹੋਇਆਂ ਪੁੱਛਿਆ। ਅੰਜਲੀ ਜੀ ਕਿਸੇ ਡੂੰਘੀ ਚਿੰਤਾ 'ਚ ਡੁੱਬੇ ਹੋਏ ਸਨ। ਚਾਹ ਦਾ ਖਾਲੀ ਕੱਪ ਉਹਨਾਂ ਦੀ ਉਂਗਲੀ 'ਚ ਅਧੂਰੀ ਗੱਲ ਵਾਂਗ ਲਟਕ ਰਿਹਾ ਸੀ। ਮਹਿਰਾ ਸਾਹਿਬ ਦਾ ਪ੍ਰਸ਼ਨ ਸੁਣ ਕੇ ਉਹ ਚੌਂਕ ਗਏ। ਕੱਪ ਮੇਜ਼ 'ਤੇ ਰੱਖ ਕੇ ਉਹਨਾਂ ਨੇ ਹੌਲੀ ਜੀ ਕਿਹਾ, ਸੁਣੋ ਜੀ, ਇਹ ਰਿਸ਼ਤਾ ਹੱਥੋਂ ਨਾ ਨਿਕਲਣ ਦਿਓ। ਚੰਗਾ ਖਾਨਦਾਨ ਹੈ, ਪੜ੍ਹਿਆ ਲਿਖਿਆ ਲੜਕਾ ਹੈ, ਘਰ 'ਚ ਹਰ ਪ੍ਰਕਾਰ ਦੀ ਸੁੱਖ ਸੁਵਿਧਾ ਹੈ। ਮਹਿਰਾ ਸਾਹਿਬ ਇੰਜ ਧਿਆਨ ਨਾਲ ਅਖਬਾਰ ਪੜ੍ਹਨ ਲੱਗ ਪਏ ਸਨ ਜਿਵੇਂ ਪਤਨੀ ਦੇ ਬੋਲਾਂ 'ਚ ਆਵਾਜ਼ ਨਾ ਹੋਵੇ। ਪਤੀ ਦੇ ਕੰਨ 'ਤੇ ਜੂੰ ਨਾ ਰੀਂਗਦੀ ਵੇਖ ਕੇ ਅੰਜਲੀ ਜੀ ਨੇ ਆਪਣੀ ਗੱਲ ਦੁਹਰਾਈ। ਮਹਿਰਾ ਸਾਹਿਬ ਪਲ ਭਰ ਅੰਜਲੀ ਜੀ ਵੱਲ ਵੇਖਦੇ ਇਸ ਤਰ੍ਹਾਂ ਵੇਖਦੇ ਰਹੇ ਜਿਵੇਂ ਉਹਨਾਂ ਨੂੰ ਪਛਾਣਨ ਦੀ ਕੋਸ਼ਿਸ਼ ਕਰ ਰਹੇ ਹੋਣ। ਫਿਰ ਇੱਕ ਲੰਬਾ ਸਾਹ ਲੈ ਕੇ ਉਹਨਾਂ ਨੇ ਕਿਹਾ, ਲੜਕਿਆਂ ਦਾ ਕਾਲ ਨਹੀਂ ਪੈ ਗਿਆ, ਕਿਸਮਤ 'ਚ ਹੋਏਗਾ ਤਾਂ ਇਹ ਤੋਂ ਵੀ ਚੰਗਾ ਵਰ ਮਿਲ ਜਾਏਗਾ। ਮੈਂ ਪਿਤਾ, ਮੈਨੂੰ ਵੀ ਬੇਟੀ ਦੀ ਸ਼ਾਦੀ ਦੀ ਚਿੰਤਾ ਹੈ, ਪਰ ਉਹਨੂੰ ਖਾਲੀ ਹੱਥ 'ਤੇ ਵਿਦਾ ਨਹੀਂ ਕੀਤਾ ਜਾ ਸਕਦਾ। ਅੰਜਲੀ ਜੀ ਨੇ ਅਖੀਰੀ ਕੋਸ਼ਿਸ਼ ਕਰਦਿਆਂ ਹੋਇਆ ਮਹਿਰਾ ਸਾਹਿਬ ਦੇ ਹੱਥ 'ਤੇ ਆਪਣਾ ਠੰਡਾ ਹੱਥ ਰੱਖ ਦਿੱਤਾ। ਤੁਸੀਂ ਕਿਤੋਂ ਕਰਜ਼ਾ ਕਿਉਂ ਨਹੀਂ ਲੈ ਲੈਂਦੇ? ਲੜਕੀ 22 ਵਰ੍ਹਿਆਂ ਦੀ ਹੋ ਗਈ ਹੈ। ਕਦੇ ਇਸ ਹੱਥ ਦੀ ਮਾੜੀ ਜੀ ਛੋਹ ਨਾਲ ਹੀ ਮਹਿਰਾ ਸਾਹਿਬ ਰੋਮਾਂਚਿਤ ਹੋ ਜਾਇਆ ਕਰਦੇ ਸਨ, ਪਰ ਅੱਜ ਉਹਨਾਂ ਨੇ ਪਤਨੀ ਦਾ ਹੱਥ ਇੰਜ ਝਟਕ ਦਿੱਤਾ ਜਿਵੇਂ ਉਹ ਕੋਈ ਲਿਜ਼ ਲਿਜ਼ਾ ਨਿਰਜੀਵ ਜੰਤੂ ਹੋਵੇ। ਫਿਰ ਉਹ ਮੇਜ਼ 'ਤੇ ਰੱਖੇ ਅਖਬਾਰ 'ਤੇ ਹੌਲੀ ਹੌਲੀ ਹੱਥ ਫੇਰਨ ਲੱਗ ਪਏ ਜਿਵੇਂ ਕਿਸੇ ਪੁਰਾਣੇ ਜ਼ਖਮ ਨੂੰ ਸਹਿਲਾ ਰਹੇ ਹੋਣ। ਦਰਅਸਲ ਉਹ ਆਪਣੇ ਗੁੱਸੇ 'ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਨਾ ਚਾਹੁੰਦਿਆਂ ਹੋਇਆਂ ਵੀ ਉਹਨਾਂ ਦੀ ਗੁੱਸੇ ਨਾਲ ਭਰੀ ਆਵਾਜ਼ ਜ਼ਰੂਰਤ ਤੋਂ ਵੱਧ ਉੱਚੀ ਹੋ ਗਈ। ਕਰਜ਼ਾ ਲੈਣ ਦੀ ਗੱਲ ਕਰ ਰਹੀ ਹਾਂ, ਤੂੰ ਪਹਿਲਾਂ ਕਿਹੜੀਆਂ ਘੱਟ ਚਿੰਤਾਵਾਂ ਨੇ, ਹੁਣ ਕਰਜ਼ਾ ਲੈ ਕੇ ਬੁਢਾਪੇ 'ਚ ਇੱਕ ਹੋਰ ਰੋਗ ਨਹੀਂ ਪਾਲ ਸਕਦਾ। ਅੰਜਲੀ ਜੀ ਦੇ ਮਨ ਨੂੰ ਕੁਰੇਦ ਦੀ ਗਹਿਰੀ ਚਿੰਤਾ ਉਹਨਾਂ ਦੇ ਮੂੰਹ 'ਤੇ ਪੀੜ ਬਣ ਕੇ ਉੱਭਰ ਆਈ, ਜਿਹਨੂੰ ਵੇਖ ਕੇ ਮਹਿਰਾ ਸਾਹਿਬ ਨੇ ਪਲ ਭਰ ਲਈ ਆਪਣੇ ਗੁੱਸੇ 'ਤੇ ਕਾਬੂ ਪਾ ਲਿਆ। ਪਰ ਫਿਰ ਅੰਜਲੀ ਜੀ ਦੀਆਂ ਅੱਖਾਂ 'ਚ ਆਏ ਅੱਥਰੂਆਂ ਨੇ ਅੱਗ ਵਿੱਚ ਤੇਲ ਦਾ ਕੰਮ ਕੀਤਾ। ਮਹਿਰਾ ਸਾਹਿਬ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ। ਹਮੇਸ਼ਾ ਗੰਭੀਰ ਤੇ ਧੀਮੀ ਰਹਿਣ ਵਾਲੀ ਆਵਾਜ਼ ਹੁਣ ਗੁੱਸੇ ਨਾਲ ਕੰਬ ਗਈ। ਸਾਰਾ ਦੋਸ਼ ਤੇਰਾ ਹੀ ਹੈ, ਰੱਬ ਨੇ ਦੋ ਬੇਟੀਆਂ ਦਿੱਤੀਆਂ ਸਨ, ਉਹਨਾਂ ਦਾ ਵਿਆਹ ਕਰਕੇ ਗੰਗਾ ਨਹਾ ਲਏ ਹੁੰਦੇ, ਪਰ ਤੈਨੂੰ ਇੱਕ ਸਪੂਤ ਚਾਹੀਦਾ ਸੀ। ਨਾ ਤੂੰ ਦਿਨ ਰਾਤ ਬੇਟਾ ਬੇਟਾ ਦਾ ਮੰਤਰ ਅਲਾਪਦੀ, ਨਾ ਇਹ ਮੁਸੀਬਤ ਗਲ ਪੈਂਦੀ। ਨਿਸ਼ਾ ਦਰਵਾਜ਼ੇ ਦੇ ਪਿੱਛੇ ਖੜੀ ਆਪਣੇ ਮਾਤਾ ਪਿਤਾ ਵਿਚਕਾਰ ਚੱਲ ਰਹੀ ਗੱਲਬਾਤ ਸੁਣ ਰਹੀ ਸੀ। ਪਿਤਾ ਦੀ ਕਹੀ ਗੱਲ ਸੁਣ ਕੇ ਉਹਦਾ ਦਿਲ ਨਿਰਦਈ ਸ਼ਿਕਾਰੀ ਦੀ ਗੋਲੀ ਨਾਲ ਘਾਇਲ ਹੋਇਆ ਹੋਏ ਪੰਛੀ ਵਾਂਗ ਫੜਫੜਾ ਕੇ ਤੇਜ਼ੀ ਨਾਲ ਧੜਕਣ ਲੱਗ ਪਿਆ। ਉਹਦੇ ਪੈਰ ਇਸ ਤਰ੍ਹਾਂ ਜੜ ਹੋ ਗਏ ਜਿਵੇਂ ਉਹਨਾਂ ਵਿੱਚ ਲੋਹੇ ਦੀਆਂ ਬੇੜੀਆਂ ਪੈ ਗਈਆਂ ਹੋਣ। ਅਣਵਗੇ ਅੱਥਰੂ ਅੱਖਾਂ ਵਿੱਚ ਚੁਭਣ ਲੱਗ ਪਏ। ਬੜੀ ਮੁਸ਼ਕਲ ਨਾਲ ਪੈਰ ਘੜੀਸਦੀ ਉਹ ਦਰਵਾਜ਼ੇ ਪਿੱਛੋਂ ਪਰੇ ਹਟ ਗਈ। ਨਿਸ਼ਾ ਹਰ ਰੋਜ਼ ਚਿੱਤਰਕਲਾ ਸਿੱਖਣ ਲਈ ਸ਼ਾਮ ਦੀ ਕਲਾਸ ਵਿੱਚ ਜਾਂਦੀ ਸੀ, ਪਰ ਅੱਜ ਰਾਤ ਉਹਨੇ ਆਪਣੇ ਮਾਤਾ ਪਿਤਾ ਨਾਲ ਕਿਸੇ ਰਿਸ਼ਤੇਦਾਰ ਦੇ ਘਰ ਖਾਣੇ 'ਤੇ ਜਾਣਾ ਸੀ, ਇਸ ਲਈ ਉਹ ਸਵੇਰ ਦੀ ਕਲਾਸ 'ਚ ਜਾਣ ਵਾਲੀ ਸੀ। ਨਾਸ਼ਤਾ ਕਰਨ ਵਾਸਤੇ ਡਾਇਨਿੰਗ ਰੂਮ ਵੱਲ ਜਾਂਦਿਆਂ ਬਾਹਰੋਂ ਆਉਂਦੀ ਹੋਈ ਪਿਤਾ ਦੀ ਉੱਚੀ ਆਵਾਜ਼ ਸੁਣ ਕੇ ਉਹ ਅੱਧ ਭਿੜੇ ਦਰਵਾਜ਼ੇ ਦੇ ਪਿੱਛੇ ਖੜੀ ਹੋ ਗਈ। ਪਿਤਾ ਦੇ ਕਹੇ ਸ਼ਬਦ ਨਿਸ਼ਾ ਦੇ ਦਿਲ ਵਿੱਚ ਖੁੰਡੇ ਤੀਰ ਵਾਂਗ ਚੁੱਭ ਗਏ ਅਤੇ ਉਹ ਇੱਕ ਮੁਸੀਬਤ ਸੀ, ਕਣਚਾਹੀ ਸੰਤਾਨ ਬੇਟੇ ਦੀ ਜਗ੍ਹਾ ਪੈਦਾ ਹੋਣ ਵਾਲੀ ਬੇਟੀ। ਮਹਿਰਾ ਸਾਹਿਬ ਦਾ ਵਪਾਰ ਪਿਛਲੇ ਕੁਝ ਸਮੇਂ ਤੋਂ ਘਾਟੇ 'ਚ ਚੱਲ ਰਿਹਾ ਸੀ। ਉਹ ਜਾਣਦੇ ਸਨ ਕਿ ਜੇਕਰ ਪਤਨੀ ਨੂੰ ਦੱਸਣਗੇ ਤਾਂ ਐਵੇਂ ਚਿੰਤਾ ਕਰੇਗੀ, ਪਰ ਅੱਜ ਉਹਨਾਂ ਨੇ ਚਿੰਤਾਤਰ ਮਨ ਦੀਆਂ ਦੱਬੀਆਂ ਭਾਵਨਾਵਾਂ ਨੂੰ ਜਿਵੇਂ ਦਿਸ਼ਾ ਮਿਲ ਗਈ, ਜਿਵੇਂ ਠਹਿਰੇ ਹੋਏ ਜਲ ਸਰੋਤ ਦੇ ਸਾਹਮਣੇ ਪਿਆ ਹੋਇਆ ਪੱਥਰ ਹਟਾ ਦੇਣ ਨਾਲ ਜਲ ਧਾਰਾ ਪ੍ਰਵਾਹ ਵਗਣ ਲੱਗ ਪੈਂਦਾ, ਉਸੇ ਤਰ੍ਹਾਂ ਹੀ ਉਹਨਾਂ ਦਾ ਗੁੱਸਾ ਫੁੱਟ ਪਿਆ। ਪਤੀ ਦਾ ਸਰੂਪ ਅੰਜਲੀ ਜੀ ਲਈ ਬਿਲਕੁਲ ਨਵਾਂ ਸੀ। ਇੰਨੇ ਸਾਲਾਂ ਦੇ ਵਿਆਹਤਾ ਜੀਵਨ 'ਚ ਪਹਿਲੀ ਵਾਰ ਉਹਨਾਂ ਨੇ ਮਹਿਰਾ ਸਾਹਿਬ ਨੂੰ ਆਪੇ ਤੋਂ ਬਾਹਰ ਹੁੰਦਿਆਂ ਵੇਖਿਆ ਸੀ। ਉਹ ਸਹਿਮ ਗਏ ਅਤੇ ਲੰਬਾ ਹੌਕਾ ਲੈ ਕੇ ਬੋਲੇ, ਕਿਉਂ ਬੇਟੀ ਨੂੰ ਮੁਸੀਬਤ ਕਹਿੰਦੇ ਹੋ? ਅਤੇ ਫਿਰ ਚੁੱਪ ਰਹੋ ਅਤੇ ਜਾ ਕੇ ਨਾਸ਼ਤਾ ਬਣਾਓ, ਮਹਿਰਾ ਸਾਹਿਬ ਨੇ ਆਪਣੀ ਘੜੀ ਵੱਲ ਦੇਖਦਿਆਂ ਹੋਇਆਂ ਕਿਹਾ। ਅੰਜਲੀ ਜੀ ਜਦੋਂ ਪਤੀ ਦੀ ਗੱਲ ਸੁਣ ਕੇ ਨਿਰਾਸ਼ ਹੋ ਨਾਸ਼ਤਾ ਬਣਾਉਣ ਦੇ ਲਈ ਉੱਠੇ ਤਾਂ ਉਹਨਾਂ ਨੂੰ ਦਰਵਾਜ਼ੇ ਦੇ ਪਿੱਛੇ ਹਟੀ ਬੇਟੀ ਦਾ ਸਰਕ ਦਾ ਦੁਪੱਟਾ ਦਿਖਾਈ ਦੇ ਗਿਆ। ਹੇ ਈਸ਼ਵਰ, ਕਿਤੇ ਛੋਟੂ ਨੇ ਉਹਨਾਂ ਦੀ ਸਾਰੀ ਗੱਲਬਾਤ ਸੁਣ ਤਾਂ ਨਹੀਂ ਲਈ? ਅੰਜਲੀ ਜੀ ਦਾ ਕਲੇਜਾ ਮੂੰਹ ਨੂੰ ਆ ਗਿਆ। ਧੜਕਦਾ ਦਿਲ ਲੈ ਕੇ ਉਹ ਨਿਸ਼ਾ ਦੇ ਕਮਰੇ 'ਚ ਗਏ। ਨਿਸ਼ਾ ਪੇਂਟਿੰਗ ਕਲਾਸ ਨੂੰ ਜਾਣ ਲਈ ਤਿਆਰ ਖੜੀ ਸੀ। ਉਹ ਆਪਣਾ ਰੰਗ ਅਤੇ ਬ੍ਰਸ਼ ਰੱਖਣ ਵਾਲੇ ਡੱਬੇ ਵਿੱਚੋਂ ਕੁਝ ਲੱਭ ਰਹੀ ਸੀ। ਮਾਂ ਦੇ ਪੈਰਾਂ ਦੀ ਆਵਾਜ਼ ਸੁਣ ਕੇ ਉਹਨੇ ਮੁੜ ਕੇ ਦੇਖਿਆ। ਜਦੋਂ ਅੰਜਲੀ ਜੀ ਦੀ ਨਜ਼ਰ ਨਿਸ਼ਾ ਦੀ ਨਜ਼ਰ ਨਾਲ ਮਿਲੀ
ਤਾਂ ਉਹਨਾਂ ਦੇ ਦਿਲ 'ਚ ਸੂਲ ਜਿਹੀ ਚੁੱਭ ਗਈ। ਨਿਸ਼ਾ ਦੀਆਂ ਲਾਲ ਹੋਈਆਂ ਅੱਖਾਂ ਸਭ ਅਣਕਿਹਾ ਕਹਿ ਰਹੀਆਂ ਸਨ। ਅੰਜਲੀ ਜੀ ਦੀਆਂ ਅੱਖਾਂ ਵਿੱਚ ਵੀ ਪੀੜ, ਬੇਵਸੀ, ਦਇਆ, ਮਮਤਾ ਸਭ ਹੰਝੂਆਂ ਵਿੱਚ ਘੁਲ ਕੇ ਇਕੱਠੇ ਉੱਭਰ ਆਏ, ਪਰ ਨਾਲ ਹੀ ਉਹਨਾਂ ਅੱਖਾਂ ਵਿੱਚ ਅਪਰਾਧ ਬੋਧ ਦੀ ਦੱਬੀ ਭਾਵਨਾ ਦਾ ਅਕਸ ਵੀ ਸੀ, ਜਿਸ ਨੂੰ ਉਹਨਾਂ ਨੇ ਨਿਗਾਹ ਝੁਕਾ ਕੇ ਬੇਟੀ ਤੋਂ ਲੁਕਾਉਣਾ ਚਾਹਿਆ ਅਤੇ ਅਣਜਾਣੇ ਆਪਣਾ ਅਪਰਾਧ ਸਵੀਕਾਰ ਕਰ ਲਿਆ। ਛੋਟੂ ਬੇਟਾ, ਅੱਜ ਸਵੇਰ ਦੀ ਕਲਾਸ 'ਚ ਜਾਣਾ ਹੈ, ਅੰਜਲੀ ਜੀ ਨੇ ਫਾਲਤੂ ਜਿਹਾ ਪ੍ਰਸ਼ਨ ਕੀਤਾ, ਕਿਉਂਕਿ ਉਹਨਾਂ ਆਪ ਹੀ ਨਿਸ਼ਾ ਨੂੰ ਸਵੇਰ ਦੀ ਕਲਾਸ 'ਚ ਜਾਣ ਲਈ ਕਿਹਾ ਸੀ। ਪ੍ਰਸ਼ਨ ਦਾ ਉੱਤਰ ਨਾ ਦੇ ਕੇ ਨਿਸ਼ਾ ਨੇ ਆਪਣਾ ਬੈਗ ਚੁੱਕਿਆ ਅਤੇ ਦਰਵਾਜ਼ੇ ਵਿੱਚ ਘਰ ਖੜੀ ਮਾਂ ਦੇ ਕੋਲੋਂ ਇਸ ਤਰ੍ਹਾਂ ਬਚ ਕੇ ਨਿਕਲ ਗਈ ਜਿਸ ਤਰ੍ਹਾਂ ਉਹਦਾ ਦੁਪੱਟਾ ਮਾਂ ਦੇ ਕੱਪੜਿਆਂ ਨੂੰ ਛੂਹ ਜਾਏਗਾ ਅਤੇ ਉਹਨੂੰ ਅੱਗ ਲੱਗ ਜਾਏਗੀ। ਸੁਣ ਤਾਂ ਸਹੀ ਬੇਟਾ, ਬੜੀ ਗਰਮੀ ਹੈ, ਖਾਲੀ ਪੇਟ ਨਾ ਜਾ, ਕੁਝ ਖਾ ਲੈ, ਨਹੀਂ ਤਾਂ ਦੁੱਧ ਦਾ ਠੰਡਾ ਗਲਾਸ ਹੀ ਪੀ ਲੈ। ਜਲਦੀ ਨਾਲ ਬਾਹਰ ਨਿਕਲਦੀ ਨਿਸ਼ਾ ਦੇ ਪਿੱਛੇ ਦੌੜਦੀ ਅੰਜਲੀ ਜੀ ਦੀ ਆਵਾਜ਼ ਹੌਲੀ ਹੁੰਦੀ ਹੋਈ ਹਵਾ 'ਚ ਰਲ ਗਈ। ਬਚਪਨ ਤੋਂ ਹੀ ਨਿਸ਼ਾ ਦਾ ਮਨ ਕਿਸੇ ਇੱਕ ਕੰਮ 'ਚ ਜ਼ਿਆਦਾ ਦੇਰ ਨਹੀਂ ਸੀ ਟਿਕਦਾ। ਪੜ੍ਹਨ ਲਿਖਣ ਵਿੱਚ ਵੀ ਆਪਣੀਆਂ ਦੋਵੇਂ ਵੱਡੀਆਂ ਭੈਣਾਂ ਵਾਂਗ ਤੇਜ਼ ਨਹੀਂ ਸੀ। ਬੜੀ ਮੁਸ਼ਕਲ ਨਾਲ ਤੀਜੇ ਦਰਜੇ 'ਚ BA ਪਾਸ ਕਰਨ ਤੋਂ ਬਾਅਦ ਉਹਨੇ ਮਾਂ ਨੂੰ ਸਾਫ਼ ਕਹਿ ਦਿੱਤਾ ਸੀ ਕਿ ਮੇਰੇ ਤੋਂ ਹੋਰ ਪੜ੍ਹਾਈ ਨਹੀਂ ਹੋ ਸਕਦੀ, ਸਾਰਾ ਦਿਨ ਘਰ ਬੈਠੀ ਐਵੇਂ ਸਮਾਂ ਬਿਤਾਵੇਂ ਗਵਾਏਂਗੀ। ਇਹ ਸੋਚ ਕੇ ਅੰਜਲੀ ਜੀ ਨੇ ਇਹਨੂੰ ਚਿੱਤਰ ਕਲਾ ਸਿੱਖਣ ਲਈ ਸ਼ਹਿਰ ਦੇ ਪ੍ਰਸਿੱਧ ਆਰਟ ਕਾਲਜ ਨਵ ਕਲਾ ਕੇਂਦਰ 'ਚ ਦਾਖਲ ਕਰਵਾ ਦਿੱਤਾ ਸੀ। ਅੰਜਲੀ ਜੀ ਦੀ ਵੱਡੀ ਬੇਟੀ ਆਸ਼ਾ ਨੇ 5 ਸਾਲ ਭਾਰਤ ਨਾਟਿਅਮ ਦੀ ਸਿੱਖਿਆ ਲਈ ਸੀ। ਉਹਨੂੰ ਸਕੂਲ ਅਤੇ ਕਾਲਜ ਦੀਆਂ ਪ੍ਰਤੀਯੋਗਤਾਵਾਂ ਵਿੱਚ ਕਈ ਇਨਾਮ ਮਿਲ ਚੁੱਕੇ ਸਨ। ਵਿਚਕਾਰਲੀ ਬੇਟੀ ਊਸ਼ਾ ਦਾ ਸੁਰੀਲਾ ਕੰਠ ਸਵਰ ਸਾਧਨਾ ਨਾਲ ਹੋਰ ਕੋਇਲ ਕੰਠੀ ਹੋ ਗਿਆ ਸੀ। ਅੰਮ੍ਰਿਤ ਵੇਲੇ ਜਦੋਂ ਘਰ ਦੇ ਛੋਟੇ ਜਿਹੇ ਮੰਦਿਰ ਵਿੱਚ ਭਗਵਾਨ ਕ੍ਰਿਸ਼ਨ ਦੀ ਮੂਰਤ ਦੇ ਸਾਹਮਣੇ ਬੈਠ ਕੇ ਸੂਰਦਾਸ ਅਤੇ ਮੀਰਾ ਦੇ ਭਜਨ ਗਾਉਂਦੀ ਤਾਂ ਇੰਝ ਲੱਗਦਾ ਜਿਵੇਂ ਸਵਰਾਂ ਦੀ ਅੰਮ੍ਰਿਤ ਵਰਖਾ ਹੋ ਰਹੀ ਹੋਵੇ। ਓਮ ਜੈ ਜਗਦੀਸ਼ ਹਰੇ ਦੀ ਮਧੁਰ ਧੁਨ ਘਰ ਦੇ ਵਾਤਾਵਰਨ 'ਚ ਸੁੱਖ ਸ਼ਾਂਤੀ ਅਤੇ ਸੁਨੇਹ ਦੀ ਸਰਿਤਾ ਬਣ ਵਗਦੀ ਰਹਿੰਦੀ। ਅੰਜਲੀ ਜੀ ਚਾਹੁੰਦੇ ਸਨ ਦੋਵੇਂ ਵੱਡੀਆਂ ਬੇਟੀਆਂ ਵਾਂਗ ਨਿਸ਼ਾ ਵੀ ਕਿਸੇ ਕਲਾ 'ਚ ਨਿਪੁੰਨ ਹੋ ਜਾਏ, ਤਾਂ ਕਿ ਉਹਨੂੰ ਇਹ ਨਾ ਲੱਗੇ ਕਿ ਉਹ ਆਪਣੀਆਂ ਭੈਣਾਂ ਤੋਂ ਕਿਸੇ ਗੱਲ ਨਾਲੋਂ ਘੱਟ ਹੈ, ਕਿਸੇ ਤਰ੍ਹਾਂ ਦੀ ਹੀਣ ਭਾਵਨਾ ਉਹਦੇ ਦਿਲ 'ਚ ਘਰ ਨਾ ਕਰ ਜਾਏ। ਪਰ ਬਚਪਨ ਤੋਂ ਹੀ ਸਰੀਰ ਭਾਰਾ ਹੋਣ ਕਰਕੇ ਉਹ ਨ੍ਰਿਤ ਨਾ ਸਿੱਖ ਸਕੀ। ਸੰਗੀਤ ਦੇ ਗੁਰੂ ਜੀ ਨੇ ਵੀ ਕੁਝ ਦੇਰ ਸਿਖਾਉਣ ਤੋਂ ਬਾਅਦ ਅੰਜਲੀ ਜੀ ਨੂੰ ਕਹਿ ਦਿੱਤਾ ਸੀ ਕਿ ਉਹਨਾਂ ਦੀ ਬੇਟੀ ਦਾ ਰੁਝਾਨ ਸੰਗੀਤ ਵੱਲ ਨਹੀਂ ਹੈ। ਪਹਿਲੇ ਦਿਨ ਕਲਾ ਕੇਂਦਰ 'ਚ ਜਾ ਕੇ ਨਿਸ਼ਾ ਦਾ ਮਨ ਖੇਡ ਉੱਠਿਆ। ਵੱਡੇ ਹਾਲ ਦੀਆਂ ਦੀਵਾਰਾਂ 'ਤੇ ਕਈ ਮਨਮੋਹਕ ਤੇਲ ਚਿੱਤਰ ਟੰਗੇ ਸਨ। ਕਿਤੇ ਪਰਬਤਾਂ ਦੇ ਦਿਲਾਂ 'ਚੋਂ ਨਿਕਲਦੀ ਅਟਖੇਲੀਆਂ ਖਾਂਦੀ ਨਦੀ, ਸਮੁੰਦਰ ਦੀ ਵਿਸ਼ਾਲਤਾ 'ਚ ਲੀਨ ਹੋਣ ਲਈ ਉਤਾਵਲੀ, ਰਸਤੇ ਦੀਆਂ ਸਾਰੀਆਂ ਅੜਿੱਚਣਾਂ ਨੂੰ ਲੰਘਦੀ, ਪਿੰਡ ਦੀ ਅੱਲੜ ਕੁੜੀ ਵਾਂਗ ਛਾਲਾਂ ਮਾਰਦੀ ਵਗਦੀ ਜਾ ਰਹੀ ਸੀ। ਕਿਤੇ ਡੁੱਬਦੇ ਸੂਰਜ ਦਾ ਖਿਲ ਰਿਹਾ ਸੋਨਾ ਵਾਤਾਵਰਨ ਨੂੰ ਸੁਨਹਿਰੀ ਆਭਾ ਪ੍ਰਦਾਨ ਕਰ ਰਿਹਾ ਸੀ, ਅਤੇ ਕਿਤੇ ਚੜ੍ਹਦੇ ਸੂਰਜ ਦੀ ਲਾਲੀ ਵਿੱਚ ਕਿਸੇ ਚਿੱਤਰ ਵਿੱਚ ਸ਼ਰਮਾਈ ਜਿਹੀ ਅਰਧ ਨਗਨ ਸੁੰਦਰੀ ਸ਼ੀਸ਼ੇ 'ਚ ਆਪਣਾ ਹੀ ਅਕਸ ਵੇਖ ਕੇ ਵਿਭੋਰ ਹੋ ਰਹੀ ਸੀ। ਇੱਕ ਹੋਰ ਚਿੱਤਰ ਵਿੱਚ ਵਣਜਾਰਣਾ ਮੇਲੇ ਤੋਂ ਚੂੜੀਆਂ ਝੂਮਰ ਖਰੀਦ ਕੇ ਖੁਸ਼ੀ ਨਾਲ ਝੂਮ ਰਹੀਆਂ ਸਨ। ਇੱਕ ਚਿੱਤਰ ਵਿੱਚ ਲਗਭਗ 80 ਸਾਲਾਂ ਦਾ ਇੱਕ ਬਜ਼ੁਰਗ ਅੱਖਾਂ ਬੰਦ ਕਰੀ ਬੰਸਰੀ ਵਜਾ ਰਿਹਾ ਸੀ। ਇਹ ਤੇਲ ਚਿੱਤਰ ਇੰਨਾ ਸਜੀਵ ਸੀ ਕਿ ਬਜ਼ੁਰਗ ਦੇ ਹੱਥਾਂ ਵਿੱਚ ਫੜੀ ਰੰਗੀਲੀ ਬੰਸਰੀ ਦੇ ਛੇਕਾਂ ਵਿੱਚੋਂ ਹੁਣੇ ਸਵਰ ਨਿਕਲਣ ਲੱਗ ਪੈਣਗੇ। ਬਜ਼ੁਰਗ ਦੇ ਮੁੱਖ 'ਤੇ ਸਮੇਂ ਦੀ ਤੁਲਿਕਾ ਨੇ ਇੰਨੀਆਂ ਕਹਾਣੀਆਂ ਲਿਖ ਦਿੱਤੀਆਂ ਸਨ ਕਿ ਉੱਥੇ ਹੋਰ ਕੁਝ ਲਿਖਣ ਦੀ ਜਗ੍ਹਾ ਹੀ ਨਹੀਂ ਸੀ ਰਹਿ ਗਈ। ਨਿਸ਼ਾ ਦੇ ਮਨ 'ਚ ਸਵੇਰ ਤੋਂ ਇੱਕ ਹੀ ਸ਼ਬਦ ਬਾਰ ਬਾਰ ਘੁੰਮ ਰਿਹਾ ਸੀ, ਮੁਸੀਬਤ। ਕੀ ਉਹ ਮਾਤਾ ਪਿਤਾ ਲਈ ਸਿਰਫ ਇੱਕ ਮੁਸੀਬਤ ਸੀ? ਅੱਜ ਉਹਨੂੰ ਆਪਣੇ ਤੇਲ ਚਿੱਤਰ 'ਤੇ ਲੱਗੇ ਖਿੜੇ ਖਿੜੇ ਰੰਗ ਬੁਝੇ ਹੋਏ ਜਾਂ ਨਿਰਜੀਵ ਲੱਗ ਰਹੇ ਸਨ। ਉਹ ਦੇਰ ਤੱਕ ਆਪਣੇ ਕੈਨਵਸ 'ਤੇ ਉੱਭਰਦੇ ਲੈਂਡਸਕੇਪ ਨੂੰ ਧਿਆਨ ਨਾਲ ਦੇਖਦੀ ਰਹੀ, ਜਿਵੇਂ ਦੂਰ ਜੰਗਲ ਦੇ ਬਿਰਖਾਂ 'ਚ ਆਪਣੀ ਗੁਆਚੀ ਹੋਂਦ ਲੱਭ ਰਹੀ ਹੋਵੇ। ਉਹਨੇ ਕੰਬਦੀਆਂ ਉਂਗਲੀਆਂ ਨਾਲ ਬੁਰਸ਼ ਚੁੱਕ ਕੇ ਕਾਲਾ ਰੰਗ ਆਪਣੇ ਪੈਲੇਟ 'ਤੇ ਲਗਾਇਆ, ਫਿਰ ਕੈਨਵਸ 'ਤੇ ਲਿਖਣਾ ਸ਼ੁਰੂ ਕੀਤਾ, ਮੁਸੀਬਤ, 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 ਜਿਵੇਂ ਬਾਰ ਬਾਰ ਇੱਕ ਹੀ ਸ਼ਬਦ ਲਿਖਣ ਨਾਲ ਉਹਦਾ ਅਰਥ ਬਦਲ ਜਾਏਗਾ। ਤਾਂ ਹੀ ਉਹ ਨਿਸ਼ਾ ਨੂੰ ਆਪਣੇ ਅਧਿਆਪਿਕਾ ਸ਼ੈਲਜਾ ਜੀ ਆਪਣੇ ਵੱਲ ਆਉਂਦੇ ਦਿਖੇ, ਪਰ ਜਦੋਂ ਤੱਕ ਉਹ ਨਿਸ਼ਾ ਦੇ ਕੋਲ ਪਹੁੰਚੇ, ਮੁਸੀਬਤ ਗੂੜੇ ਬੈਂਗਣੀ ਰੰਗ ਦੇ ਭਾਰੇ ਸਟ੍ਰੋਕ ਵਿੱਚ ਗੁੰਮ ਹੋ ਚੁੱਕੀ ਸੀ। ਕਾਸ਼ ਕੋਈ ਇਸ ਤਰ੍ਹਾਂ ਦਾ ਵੀ ਸਟ੍ਰੋਕ ਹੁੰਦਾ ਜਿਹੜਾ ਕਿਸਮਤ ਦੇ ਪੁੱਠੇ ਲੇਖੇ ਲੇਖ ਮਿਟਾ ਸਕਦਾ। ਨਿਸ਼ਾ, ਇੱਥੇ ਇੰਨਾ ਕਾਲਾ ਅਤੇ ਬੈਂਗਣੀ ਰੰਗ ਕਿਉਂ ਲਗਾਇਆ? ਸ਼ੈਲਜਾ ਜੀ ਹੈਰਾਨ ਹੋਏ ਨਿਸ਼ਾ ਦੇ ਲੈਂਡਸਕੇਪ ਵੱਲ ਦੇਖ ਰਹੇ ਸਨ, ਜਿੱਥੇ ਗਾੜਾ ਬੈਂਗਣੀ ਰੰਗ ਕਾਲੇ ਨਾਲ ਮਿਲ ਕੇ ਆਪਣਾ ਆਭਾ ਗੁਆ ਚੁੱਕਾ ਸੀ। ਨਿਸ਼ਾ ਦੇ ਹੱਥ 'ਚ ਫੜਿਆ ਲੰਬਾ ਬੁਰਸ਼ ਉਹਦੇ ਦਿਲ ਦੀ ਧੜਕਣ ਦੇ ਨਾਲ ਕੰਬ ਰਿਹਾ ਸੀ। ਬੁਰਸ਼ ਉੱਪਰ ਲੱਗੇ ਗੂੜੇ ਬੈਂਗਣੀ ਰੰਗ ਦੀਆਂ ਕੁਝ ਬੂੰਦਾਂ ਉਹਦੇ ਸਫੈਦ ਦੁਪੱਟੇ ਤੋਂ ਡਿੱਗ ਕੇ ਧੱਬਾ ਬਣ ਗਈਆਂ ਸਨ। ਬੇਟਾ, ਧਿਆਨ ਨਾਲ ਕੰਮ ਕਰਨਾ ਚਾਹੀਦਾ,
ਤੁਹਾਨੂੰ ਸਾਲ ਤੋਂ ਉੱਪਰ ਹੋ ਚੁੱਕਾ ਸਿੱਖਦਿਆਂ, ਹੁਣ ਤਾਂ ਐਡੀ ਭਾਰੀ ਗਲਤੀ ਨਹੀਂ ਹੋਣੀ ਚਾਹੀਦੀ। ਇਹ ਰੰਗ ਮਿਟਾ ਕੇ ਲੈਂਡਸਕੇਪ ਠੀਕ ਕਰੋ, ਕਹਿੰਦੇ ਹੋਏ ਸ਼ੈਲਜਾ ਜੀ ਨਿਸ਼ਾ ਦਾ ਮੋਢਾ ਥਪਥਪਾ ਕੇ ਦੂਸਰੀ ਵਿਦਿਆਰਥਣ ਵੱਲ ਚਲੇ ਗਏ। ਕੁਝ ਰੰਗ ਕੱਢ ਦੇਣ ਨਾਲ ਜਾਂ ਕੁਝ ਰੰਗਾਂ ਦੇ ਸਟ੍ਰੋਕ ਲਗਾ ਦੇਣ ਨਾਲ ਚਿੱਤਰ ਬਣਦੇ ਜਾਂ ਵਿਗੜਦੇ ਨੇ, ਕਿਸਮਤ ਨਹੀਂ ਬੇਟਾ। ਹੁਣ ਸ਼ੈਲਜਾ ਜੀ ਦਾ ਕਿਹਾ ਇਹ ਸ਼ਬਦ ਮੁਸੀਬਤ ਦੀ ਥਾਂ ਨਿਸ਼ਾ ਦੇ ਕੰਨਾਂ 'ਚ ਗੂੰਜ ਰਿਹਾ ਸੀ। ਕਿਉਂ ਲੜਕੀਆਂ ਨੂੰ ਹੀ ਬੇਟਾ ਕਹਿੰਦੇ ਨੇ, ਲੜਕੇ ਨੂੰ ਤਾਂ ਕੋਈ ਬੇਟੀ ਨਹੀਂ ਕਹਿੰਦਾ। ਕਾਲੇ ਬੈਂਗਣੀ ਰੰਗ ਨਾਲ ਗੰਧਲਾਏ ਬੁਰਸ਼ ਨਾਲ ਉਹਨੇ ਫਿਰ ਆਪਣੇ ਕੈਨਵਸ 'ਤੇ ਬੇਟਾ ਲਿਖਣਾ ਸ਼ੁਰੂ ਕਰ ਦਿੱਤਾ। ਇਹ ਚੰਗਾ ਹੋਇਆ ਕਿ ਸ਼ੈਲਜਾ ਜੀ ਨੂੰ ਦੁਬਾਰਾ ਉਸ ਵੱਲ ਆਉਣ ਦਾ ਸਮਾਂ ਨਾ ਮਿਲਿਆ। ਚਿੱਤਰ ਬਣਾਉਣ 'ਚ ਅੱਜ ਉਹਦਾ ਮਨ ਨਹੀਂ ਸੀ ਲੱਗ ਰਿਹਾ। ਸ਼ੈਲਜਾ ਜੀ ਨੂੰ ਵਿਖਾਉਣ ਵਾਸਤੇ ਉਹ ਬੁਰਸ਼ 'ਤੇ ਰੰਗ ਲਾ ਕੇ ਵਿੰਗ ਤੜਿੰਗੇ ਸਟ੍ਰੋਕ ਲਗਾ ਰਹੀ ਸੀ। ਸਾਹਮਣੀ ਦੀਵਾਰ 'ਤੇ ਕਿੰਨਾ ਸਜੀਵ ਤੇਲ ਚਿੱਤਰ ਟੰਗਿਆ ਹੋਇਆ ਸੀ। ਇੰਜ ਚਮਕਦਾ ਸ਼ਾਮ ਰੰਗ ਜਿਵੇਂ ਸ਼ੇਸ਼ਨਾਗ ਦੇ ਰੰਗ ਵਿੱਚ ਥੋੜ੍ਹਾ ਜਿਹਾ ਦੁੱਧ ਅਤੇ ਲਾਲ ਗੁਲਾਬ ਦਾ ਬਚਪਨ ਨਿਚੋੜ ਕੇ ਪਾ ਦਿੱਤਾ ਹੋਵੇ। ਬੁੱਲ ਇੰਨੇ ਸੁਰਖ ਜਿਵੇਂ ਅਨਾਰ ਦੇ ਫੁੱਲਾਂ ਨੂੰ ਘੰਟਿਆਂ ਬੱਧੀ ਚੁੰਮ ਕੇ ਆਈ ਹੋਵੇ ਉਹ ਭੀਲਣੀ, ਬੱਚਿਆਂ ਵਰਗੀ ਭੋਲੀ ਮੁਸਕਰਾਹਟ ਪਰ ਪ੍ਰੇਮਿਕਾ ਜਿਹਾ ਬਾਂਕਾ ਚਿੱਤਰ ਕਿ ਹੁਣ ਦੱਸ ਦੇਗੀ ਪ੍ਰੀਤਮ ਦਾ ਨਾਂ। ਉਸ ਲੜਕੀ ਨੂੰ ਇੰਝ ਮੁਸਕਰਾਉਂਦਿਆਂ ਵੇਖ ਕੇ ਨਿਸ਼ਾ ਦੇ ਮਨ 'ਚ ਕ੍ਰੋਧ ਹੌਲੀ ਹੌਲੀ ਬੈਰੋਮੀਟਰ ਦੇ ਪਾਰੇ ਵਾਂਗ ਵਧਣ ਲੱਗ ਪਿਆ ਸੀ। ਕਿਹਨੇ ਬਣਾਇਆ ਸੀ ਅਨੁਪਮ ਚਿੱਤਰ, ਕਿੰਨੇ ਦਿਨ ਲੱਗੇ ਹੋਣਗੇ ਇਹਨੂੰ ਪੂਰਾ ਕਰਨ ਲਈ। ਉਸ ਭੀਲਣੀ ਦੇ ਇੱਕ ਇੱਕ ਅੰਗ 'ਤੇ ਨਿਸ਼ਾ ਦੀ ਕ੍ਰੋਧ ਭਰੀ ਦ੍ਰਿਸ਼ਟੀ ਠਹਿਰ ਰਹੀ ਸੀ। ਉਹਦੀ ਲੰਮੀ ਗਰਦਨ ਵਿੱਚ ਪਾਈਆਂ ਅਣਗਿਣਤ ਮੋਤੀਆਂ ਦੀਆਂ ਮਾਲਾਵਾਂ ਸੁਡੋਲ ਸੀਨੇ 'ਤੇ ਆ ਕੇ ਜਿਵੇਂ ਖਿੱਲਰ ਜਿਹੀਆਂ ਗਈਆਂ ਸਨ। ਗੋਡਿਆਂ ਤੋਂ ਉੱਪਰ ਬੰਨੀ ਸਫੈਦ ਰੰਗ ਦੀ ਲਾਲ ਬਾਰਡਰ ਵਾਲੀ ਸਾੜੀ ਦਾ ਝੀਨਾ ਪੱਲੂ ਭੀਲਣੀ ਦੇ ਉੱਭਰਦੇ ਜੋਬਨ ਨੂੰ ਪੂਰੀ ਤਰ੍ਹਾਂ ਢੱਕਣ 'ਚ ਅਸਮਰਥ ਸੀ। ਸਵੇਰ ਦੀ ਕਲਾਸ 'ਚ ਲੜਕੀਆਂ ਘੱਟ ਸਨ। ਹੌਲੀ ਹੌਲੀ ਕਮਰਾ ਖਾਲੀ ਹੋਣ ਲੱਗ ਪਿਆ। ਹੁਣ ਨਿਸ਼ਾ ਦੇ ਇਲਾਵਾ ਸਿਰਫ ਦੋ ਹੀ ਲੜਕੀਆਂ ਰਹਿ ਗਈਆਂ, ਉਹ ਵੀ ਆਪਣਾ ਸਮਾਨ ਸਮੇਟ ਰਹੀਆਂ ਸਨ। ਅੱਛਾ ਬੱਚਿਓ, ਮੈਂ ਹੁਣ ਫੈਬਰਿਕ ਪੇਂਟਿੰਗ ਦੀ ਕਲਾਸ ਲੈਣ ਲਈ ਜਾ ਰਹੀ ਹਾਂ, ਤੁਸੀਂ ਜਾਣ ਲੱਗਿਆ ਪੱਖਾ ਬੰਦ ਕਰ ਦੇਣਾ, ਕਿਹਾ ਕਿ ਸ਼ੈਲਜਾ ਜੀ ਚਲੇ ਗਏ। ਨਿਸ਼ਾ ਨੇ ਘੜੀ ਵੱਲ ਦੇਖਿਆ, ਉਸਦੇ ਕੰਮ ਦਾ ਸਮਾਂ ਵੀ ਪੂਰਾ ਹੋਣ ਵਾਲਾ ਸੀ। ਉਹਨੇ ਜਦ ਤੱਕ ਆਪਣੇ ਬੁਰਸ਼ ਸਾਫ਼ ਕੀਤੇ ਤਦ ਤੱਕ ਦੂਸਰੀਆਂ ਦੋਵੇਂ ਲੜਕੀਆਂ ਵੀ ਚਲੀਆਂ ਗਈਆਂ। ਨਿਸ਼ਾ ਨੇ ਸਾਫ਼ ਕੀਤੇ ਹੋਏ ਬੁਰਸ਼ ਡੱਬੇ 'ਚ ਰੱਖੇ, ਆਪਣਾ ਤੇਲ ਚਿੱਤਰ ਦੀਵਾਰ 'ਤੇ ਲੱਗੇ ਕਿੱਲ ਨਾਲ ਲਟਕਾਇਆ। ਜਿਸ ਚਿੱਤਰ ਵਿੱਚ ਵੇਖ ਕੇ ਉਹ ਲੈਂਡਸਕੇਪ ਬਣਾ ਰਹੀ ਸੀ ਉਹਨੂੰ ਮੇਜ਼ ਦੇ ਦਰਾਜ਼ 'ਚ ਸੰਭਾਲਿਆ। ਪੈਲੇਟ ਚੁੱਕ ਕੇ ਕੋਨੇ 'ਚ ਪਈ ਛੋਟੀ ਅਲਮਾਰੀ ਦੇ ਉੱਤੇ ਰੱਖੇ ਦੂਸਰੇ ਪੈਲੇਟ ਨਾਲ ਰੱਖ ਦਿੱਤਾ। ਵਿੱਚ ਰੰਗ ਅਤੇ ਬੁਰਸ਼ ਵਾਲੇ ਡੱਬਾ ਬੈਗ 'ਚ ਪਾ ਕੇ ਇਸ ਤਰ੍ਹਾਂ ਹੌਲੀ ਹੌਲੀ ਪੌੜੀਆਂ ਚੜ੍ਹਨ ਲੱਗੀ, ਜਿਵੇਂ ਸਤਯੁਗ ਦਾ ਕੋਈ ਯੋਧਾ ਸੂਰਜ ਡੁੱਬਣ ਤੋਂ ਬਾਅਦ ਜ਼ਖਮੀ ਥੱਕਿਆ ਹੋਇਆ ਆਪਣੇ ਜ਼ਖਮਾਂ ਦੀ ਪੀੜ ਨੂੰ ਸਮੇਟਦਾ ਰਣਭੂਮੀ ਵੱਲੋਂ ਆਪਣੇ ਖੇਮੇ ਵੱਲ ਪਰਤਦਾ। ਅਜੇ ਉਹ 3-4 ਪੌੜੀਆਂ ਚੜ੍ਹੀ ਸੀ ਕਿ ਠੀਕ ਤਰ੍ਹਾਂ ਗਰੀਸ ਕੀਤੇ ਪੱਖੇ ਦੀ ਖੜਖੜ ਨੇ ਉਹਨੂੰ ਸੁਚੇਤ ਕੀਤਾ ਕਿ ਉਹ ਆਪਣੇ ਈਜ਼ਲ ਦੇ ਉੱਤੇ ਚੱਲਦਾ ਪੁਰਾਣਾ ਪੱਖਾ ਬੰਦ ਕਰਨਾ ਭੁੱਲ ਗਈ ਸੀ। ਉਹਨੇ ਮੁੜ ਕੇ ਵੇਖਿਆ, ਸਾਹਮਣੇ ਦੀਵਾਰ 'ਤੇ ਪੱਖੇ ਦੇ ਸਵਿੱਚ ਸਨ। ਉਸੇ ਦੀਵਾਰ 'ਤੇ ਨਵੀਂ ਨਵੇਲੀ ਦੁਲਹਨ ਦਾ ਲਗਭਗ ਪੂਰਾ ਬਣਿਆ ਤੇਲ ਚਿੱਤਰ ਲੱਗਿਆ ਹੋਇਆ ਸੀ। ਦੁਲਹਨ ਦੀਆਂ ਗੋਰੀਆਂ ਕੋਮਲ ਕਲਾਈਆਂ 'ਚ ਸੁਹਾਗ ਦੀਆਂ ਲਾਲ ਸਫੈਦ ਚੂੜੀਆਂ ਕੋਣੀਆਂ ਤੀਕਰ ਭਰੀਆਂ ਹੋਈਆਂ ਸਨ। ਅੱਧੇ ਘੁੰਡ ਵਿੱਚੋਂ ਦਿਖਾਈ ਦਿੰਦੇ ਤਿੱਖੀ ਨੱਕ ਵਿੱਚ ਝੂਲਦੀ ਨੱਥ ਦਾ ਲਾਲ ਨਗ ਕਿਰਨਾਂ ਬਖੇਰ ਰਿਹਾ ਸੀ। ਪਾਰਦਰਸ਼ੀ ਰੇਸ਼ਮੀ ਘੁੰਡ ਕਮਲ ਦੀਆਂ ਪੰਖੜੀਆਂ ਵਰਗੇ ਨੈਣਾਂ 'ਚ ਸੰਜੋਏ ਨਵੇਂ ਸੁਪਨੇ ਲੁਕਾਉਣ 'ਚ ਅਸਮਰਥ ਸੀ। ਨਿਸ਼ਾ ਉਸ ਚਿੱਤਰ ਨੂੰ ਪਲ ਭਰ ਅਪਲਕ ਦੇਖਦੀ ਰਹੀ। ਉਹਦੇ ਕ੍ਰੋਧ ਦਾ ਪਾਰਾ ਫਿਰ ਚੜ੍ਹਨ ਲੱਗ ਪਿਆ। ਨਿਸ਼ਾ ਚੜੀਆਂ ਪੌੜੀਆਂ ਉਲਟੇ ਪੈਰੀਂ ਉਤਰ ਗਈ। ਹੌਲੀ ਜਿਹੀ ਉਹਨੇ ਆਪਣਾ ਬੈਗ ਖੋਲ੍ਹਿਆ, ਉਸ 'ਚੋਂ ਪੈਨਸਿਲ ਬਾਕਸ ਕੱਢਿਆ ਜਿਸ 'ਚ ਸਿੱਕਾ ਤਿੱਖਾ ਕਰਨ ਲਈ ਇੱਕ ਧਾਰੀ ਬਲੇਡ ਰੱਖਿਆ ਹੋਇਆ ਸੀ। ਉਹਨੇ ਬੜੇ ਧਿਆਨ ਨਾਲ ਬਲੇਡ ਨੂੰ ਆਪਣੀਆਂ ਪਤਲੀਆਂ ਕੰਬਦੀਆਂ ਗੁਲੀਆਂ 'ਚ ਫੜ ਲਿਆ। ਫਿਰ ਨੱਪੇ ਹੋਏ ਕਦਮ ਰੱਖਦੀ ਹੋਈ ਦੁਲਹਨ ਦੇ ਨਜ਼ਦੀਕ ਗਈ ਅਤੇ ਬਲੇਡ ਦੀ ਇੱਕੋ ਵਾਰ ਨਾਲ ਦੁਲਹਨ ਦੀ ਸੁਹਾਗ ਦੀਆਂ ਚੂੜੀਆਂ ਨਾਲ ਭਰੀ ਸੱਜੀ ਬਾਂਹ 'ਤੇ ਲੰਬਾ ਕੱਟ ਲਾ ਦਿੱਤਾ। ਫਿਰ ਉਹ ਪਲ ਭਰ ਲਈ ਖੜੀ ਦੁਲਹਨ ਦੀਆਂ ਅੱਖਾਂ 'ਚ ਦੇਖਦੀ ਰਹੀ, ਜਿਨ੍ਹਾਂ 'ਚੋਂ ਸੁਪਨੇ ਲੋਪ ਹੋ ਕੇ ਹੈਰਾਨੀ ਅਤੇ ਪੀੜ ਉੱਭਰ ਆਈ ਸੀ। ਸਵੇਰੇ ਮਾਂ ਦੀਆਂ ਅੱਖਾਂ ਵਿੱਚ ਵੀ ਕੁਝ ਇਸ ਤਰ੍ਹਾਂ ਦੇ ਭਾਵ ਸਨ, ਜਿਨ੍ਹਾਂ ਨੂੰ ਉਹ ਜਾਣ ਬੁੱਝ ਕੇ ਅਣਡਿੱਠ ਕਰ ਆਈ ਸੀ। ਦੁਲਹਨ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਧਾਰ ਵਗ ਨਿਕਲੀ। ਜਦੋਂ ਨਮਕੀਨੇ ਹੰਝੂ ਗੱਲਾਂ ਤੋਂ ਦੀ ਹੁੰਦੇ ਹੋਏ ਬੁੱਲਾਂ ਤੱਕ ਆਏ ਤਾਂ ਨਿਸ਼ਾ ਨੂੰ ਪਤਾ ਲੱਗਾ ਕਿ ਦੁਲਹਨ ਨਹੀਂ, ਉਹ ਆਪ ਰੋ ਰਹੀ ਸੀ। ਪਰ ਹੰਝੂਆਂ ਦੀ ਨਦੀ ਵੀ ਕੁੰਠਾ ਅਤੇ ਕ੍ਰੋਧ ਦੀ ਤਪਸ਼ ਨਾਲ ਵੱਧਦੇ ਬੈਰੋਮੀਟਰ ਦੇ ਪਾਰੇ ਨੂੰ ਥੱਲੇ ਲਿਆਉਣ 'ਚ ਕਾਮਯਾਬ ਨਾ ਰਹੀ। ਅਥਰੂਆਂ ਨਾਲ ਧੁੰਦਲਾਈ ਨਜ਼ਰ ਦੁਲਹਨ ਤੋਂ ਹਟ ਕੇ ਨਾਲ ਹੀ ਟੰਗੇ ਭੀਲਣੀ ਦੇ ਚਿੱਤਰ 'ਤੇ ਰੁੱਕ ਗਈ।
ਚਿੱਤਰ ਦੇ ਚਮਕੀਲੇ ਰੰਗ ਨਿਸ਼ਾ ਦੇ ਹੰਝੂਆਂ ਨਾਲ ਭਰੇ ਨੈਣਾਂ ਦੇ ਸਾਹਮਣੇ ਧੱਬੇ ਬਣ ਕੇ ਨੱਚਣ ਲੱਗ ਪਏ ਸਨ। ਉਹਨੇ ਹੰਝੂ ਆਪਣੀ ਹਥੇਲੀ ਨਾਲ ਪੂੰਝ ਲਏ। ਹੁਣ ਰੰਗ ਬਿਰੰਗੀਆਂ ਮਾਲਾਵਾਂ ਨਾਲ ਭਰੀ ਭੀਲਣੀ ਦੀ ਲੰਮੀ ਗਰਦਨ ਉਹਨੂੰ ਸਾਫ਼ ਦਿਖ ਰਹੀ ਸੀ। ਨਾਲ ਹੀ ਦੁਲਹਨ ਦੀ ਜ਼ਖਮੀ ਬਾਂਹ ਨੂੰ ਵੇਖ ਕੇ ਭੀਲਣੀ ਦੀਆਂ ਅੱਖਾਂ 'ਚ ਉਭਰਿਆ ਭਾਵ ਵੀ, ਜਿਵੇਂ ਉਹ ਪੁੱਛ ਰਹੀ ਹੋਵੇ, ਤੂੰ ਇੰਝ ਕਿਉਂ ਕੀਤਾ? ਬਲੇਡ ਦੇ ਦੂਸਰੇ ਵਾਰ ਨਾਲ ਭੀਲਣੀ ਦੀ ਲੰਬੀ ਗਰਦਨ ਧੜ ਤੋਂ ਅਲੱਗ ਹੋ ਗਈ। ਨਿਸ਼ਾ ਨੂੰ ਲੱਗਿਆ ਰੰਗ ਬਿਰੰਗੇ ਮੋਤੀ ਪੂਰੇ ਕਮਰੇ 'ਚ ਫੈਲ ਗਏ ਹੋਣ। ਭੀਲਣੀ ਦੀਆਂ ਪ੍ਰਸ਼ਨ ਕਰਦੀਆਂ ਅੱਖਾਂ ਪੀੜ ਨਾਲ ਫੈਲ ਗਈਆਂ। ਪੈਨਸਲਾਂ ਵਾਲੇ ਡੱਬੇ 'ਚ ਬਲੇਡ ਰੱਖ ਕੇ ਨਿਸ਼ਾ ਨੇ ਡੱਬਾ ਆਪਣੇ ਬੈਗ 'ਚ ਪਾਇਆ, ਪੱਖੇ ਦਾ ਸਵਿੱਚ ਬੰਦ ਕੀਤਾ, ਫਿਰ ਗਿਣੇ ਚੁਣੇ ਪੈਰ ਰੱਖਦੀ ਹੋਈ ਭੀੜੀਆਂ ਪੌੜੀਆਂ ਚੜ੍ਹ ਗਈ। ਸ਼ਾਮ ਦੀ ਕਲਾਸ ਸਮੇਂ ਸਾਰੇ ਕਲਾ ਕੇਂਦਰ 'ਚ ਖਲਬਲੀ ਮਚੀ ਹੋਈ ਸੀ। ਸਾਰੇ ਹੈਰਾਨ ਸਨ। ਪ੍ਰਸਿੱਧੀ ਪ੍ਰਾਪਤ ਕਲਾ ਕੇਂਦਰ ਦੇ ਕਈ ਸਾਲਾਂ ਦੇ ਇਤਿਹਾਸ ਵਿੱਚ ਇਸ ਤੋਂ ਪਹਿਲਾਂ ਇੰਝ ਕਦੇ ਨਹੀਂ ਸੀ ਹੋਇਆ। ਕਿਸੇ ਕਲਾਕ੍ਰਿਤੀ 'ਤੇ ਕਦੇ ਇੱਕ ਖਰੋਂਚ ਤੱਕ ਨਹੀਂ ਸੀ ਆਈ। ਸਾਰਿਆਂ ਦੀ ਜੀਭ 'ਤੇ ਇੱਕੋ ਪ੍ਰਸ਼ਨ ਸੀ, ਕਿਸਨੇ ਇਹ ਘਿਰਨਾਯੋਗ ਕੰਮ ਕੀਤਾ? ਪਰ ਦੋਵੇਂ ਘਾਇਲ ਗਵਾਹ ਚੁੱਪ ਸਨ। ਪਰ ਜੇ ਉਹ ਬੋਲ ਵੀ ਸਕਦੇ, ਸ਼ਾਇਦ ਉਹ ਦੱਸ ਵੀ ਨਾ ਸਕਦੇ ਕਿ ਕਿਸਨੇ ਕੀਤਾ ਸੀ ਇਹ ਕੰਮ। ਨਿਸ਼ਾ ਨੇ, ਛੋਟੂ ਨੇ, ਜਾਂ ਉਸ ਬੇਟੇ ਨੇ ਜਿਹਨੇ ਕਦੇ ਜਨਮ ਹੀ ਨਹੀਂ ਸੀ ਲਿਆ। ਧੰਨਵਾਦ। ਅਗਲੀ ਕਹਾਣੀ ਹੈ ਖੁੰਦਕ। ਦੂਰੋਂ ਦਿਸਦਾ ਉੱਚਾ ਪੱਕਾ ਚੁਬਾਰਾ, ਕਮਰਿਆਂ ਸਾਹਮਣੇ ਲੰਬਾ ਚੌੜਾ ਵਰਾਂਡਾ, ਵਰਾਂਡੇ ਸਾਹਮਣੇ ਖੁੱਲ੍ਹਾ ਡੁੱਲਾ ਪੱਕੀਆਂ ਇੱਟਾਂ ਵਾਲਾ ਵਿਹੜਾ, ਚੁਫੇਰੇ ਉੱਚੀ ਉੱਚੀ ਚਾਰ ਦੀਵਾਰੀ ਦੇ ਵਿਚਕਾਰ ਵੱਡਾ ਸਾਰਾ ਲੋਹੇ ਦਾ ਗੇਟ, ਜੋ ਖੋਲ੍ਹਣ ਅਤੇ ਬੰਦ ਕਰਨ ਵੇਲੇ ਅਜੀਬ ਜਿਹੀ ਚਰੀ ਚਰੀ ਦੀ ਆਵਾਜ਼ ਕਰਦਾ। ਆਲੇ ਦੁਆਲੇ ਦੇ ਘਰਾਂ ਵਿੱਚੋਂ ਸਿਰ ਕੱਢਵਾਂ ਇਹ ਘਰ, ਇਸ ਘਰ ਨਾਲ ਮੇਰਾ ਸੰਬੰਧ, ਇਸ ਘਰ ਨਾਲ ਮੇਰਾ ਰਿਸ਼ਤਾ। ਕਈ ਵਾਰੀ ਪਹਿਲਾਂ ਜਦੋਂ ਮੈਂ ਪਹਿਲੀ ਵਾਰ ਇਸ ਘਰ ਦੀਆਂ ਚੁਗਾਠਾਂ ਟੱਪੀਆਂ ਸੀ ਤਾਂ ਘਰ ਦੀ ਵਹਿਬਤਾ ਦੇਖ ਕੁਝ ਪਲਾਂ ਲਈ ਮੇਰਾ ਮੂੰਹ ਟੱਡਿਆ ਦਾ ਟੱਡਿਆ ਰਹਿ ਗਿਆ ਸੀ। ਘਰ ਦੀ ਮਾਲਕਣ ਵੱਡੇ ਬੇਬੇ ਜੀ ਦੇ ਜਦੋਂ ਮੈਂ ਪੈਰੀ ਹੱਥ ਲਾਏ ਤਾਂ ਉਹਨਾਂ ਦੁੱਧੀ ਨਹਾਵੇਂ ਪੁੱਤੀ ਖੇਡੇ ਦੀਆਂ ਅਸੀਸਾਂ ਦਿੰਦਿਆਂ ਮੇਰਾ ਸਿਰ ਪਲੋਸਿਆ ਸੀ। ਦੁੱਧ ਚਿੱਟੇ ਕੱਪੜੇ ਪਾਈ ਸੂਤ ਦੇ ਮੰਜੇ 'ਤੇ ਬੈਠੀ ਉਹ ਮੈਨੂੰ ਬੜੀ ਦਾਨੀ ਜਾਪਦੀ ਰੂਹ ਲੱਗੀ ਸੀ। ਬੀਜੀ ਦੇ ਪਾਪਾ ਜੀ ਬੜੇ ਤਪਾਕ ਨਾਲ ਮਿਲੇ ਸੀ। ਬੀਜੀ ਨੇ ਬੜਾ ਹੁੱਬ ਕੇ ਕਿਹਾ ਸੀ, ਮਹੇਸ਼ ਤਾਂ ਮੇਰਾ ਚੌਥਾ ਪੁੱਤ ਏ। ਆਪਸ ਵਿੱਚ ਇਹ ਪਏ ਯਾਰ ਬੇਲੀ ਹੋਣ, ਪਰ ਮੇਰੇ ਲਈ ਤਾਂ ਇਹ ਪੁੱਤਾਂ ਬਰਾਬਰ ਏ। ਮੇਰੇ ਸਿਰ 'ਤੇ ਘੁੱਟ ਕੇ ਪਿਆਰ ਦਿੰਦੇ ਬੀਜੀ ਨੇ ਬੜੇ ਸਨੇਹ ਨਾਲ ਕਿਹਾ ਸੀ, ਸੀਮਾ ਮੇਰੇ ਲਈ ਅਜਿਹੀ ਗੁਰਮੀਤ ਤੇ ਹੀ ਤੂੰ। ਉਹਨਾਂ ਦਾ ਇਸ਼ਾਰਾ ਆਪਣੀ ਵੱਡੀ ਨੂੰ ਗੁਰਮੀਤ ਵੱਲ ਸੀ ਅਤੇ ਸਾਡੇ ਲਈ ਚਾਹ ਪਾਣੀ ਲਿਆਉਂਦੀ ਗੁਰਮੀਤ ਫੁੱਲਾਂ ਬੁੱਲਾਂ 'ਚ ਹੱਸਦੀ ਭੈਣਾਂ ਵਾਂਗ ਗਲਵੱਕੜੀ ਪਾ ਮਿਲੀ ਸੀ। ਵਾਪਸ ਜਾਣ ਲੱਗਿਆਂ ਗੇਟ ਕੋਲ ਬਾਹਰਲੀ ਬੈਠਕ ਵਿੱਚ ਬੈਠੇ ਬਾਪੂ ਜੀ ਨੂੰ ਮਿਲਣ ਗਏ। ਜਦੋਂ ਮੈਂ ਉਹਨਾਂ ਦੇ ਪੈਰੀਂ ਹੱਥ ਲਾਏ ਤਾਂ ਮੇਰੇ ਵੱਲ ਕਨੱਖੀ ਝਾਕਦੇ ਮੇਰੇ ਸਿਰ 'ਤੇ ਪਿਆਰ ਦਿੰਦੇ ਬਾਪੂ ਜੀ ਨੇ ਆਪਣੇ ਪੋਪਲੇ ਮੂੰਹ 'ਚੋਂ ਜਿੱਥੇ ਅਸੀਸ ਦਿੱਤੀ ਨਾਲ ਹੀ ਮਸ਼ਕਰੀ ਕਰਦੇ ਕਿਹਾ, ਉਹ ਆ ਤੇ ਖੰਡ ਦੀ ਬੋਰੀ ਦੀ ਰਾਖੀ ਕੁੱਤਾ ਬਿਠਾਲਤਾ। ਮੈਨੂੰ ਤਾਂ ਕੁਝ ਸਮਝ ਹੀ ਨਾ ਲੱਗੀ। ਰਸਤੇ 'ਚ ਮੈਂ ਆਪਣੇ ਪਤੀ ਨੂੰ ਪੁੱਛਿਆ, ਗੱਲ ਸੁਣੋ, ਬਾਪੂ ਜੀ ਨੇ ਆ ਕੀ ਕਹਿਤਾ? ਉਹਨਾਂ ਗੱਲ ਹਾਸੇ 'ਚ ਪਾਉਂਦਿਆਂ ਕਿਹਾ, ਬਾਪੂ ਜੀ ਦਾ ਸੁਭਾਅ ਹੀ ਹੈ ਇੰਜ ਦਾ, ਉਹ ਹਰ ਗੱਲ ਬੜੇ ਟਿਚਰੀ ਲਹਿਜੇ 'ਚ ਕਰਦੀ ਹੈ। ਤੈਨੂੰ ਗੋਰੀ ਚਿੱਟੀ ਨੂੰ ਖੰਡ ਦੀ ਬੋਰੀ ਕਿਹਾ ਅਤੇ ਮੈਨੂੰ ਕਾਲ ਕਲੂਟੇ ਨੂੰ, ਲੈ ਤੁਹਾਡਾ ਰੰਗ ਕਿਤੇ ਕਾਲਾ? ਸਾਂਵਲਾ ਰੰਗ ਤਾਂ ਭਗਵਾਨ ਕ੍ਰਿਸ਼ਨ ਦਾ ਵੀ ਸੀ, ਨਾਲੇ ਕਾਲੇ ਕਰਮਾਂ ਵਾਲੇ। ਮੈਂ ਨਵੀਂ ਨਵੀਂ ਵਿਆਹੀ ਨੇ ਆਪਣੇ ਪਤੀ ਦੇ ਸੌਲੇ ਰੰਗ ਨੂੰ ਜਿਵੇਂ ਆਪਣਾ ਮਾਣ ਬਣਾ ਲਿਆ ਸੀ। ਇਹਨਾਂ ਮੇਰੀ ਗੱਲ ਨੂੰ ਅਣਗੌਲਿਆਂ ਕਰਦਿਆਂ ਕਹਿਣਾ ਜਾਰੀ ਰੱਖਿਆ, ਸੀਮਾ ਇੱਕ ਵਾਰੀ ਇਹਨਾਂ ਦਾ ਨੌਕਰ ਮੱਝਾਂ ਲਈ ਜਾ ਰਿਹਾ ਸੀ, ਮੈਂ ਵੀ ਨਾਲ ਹੋ ਤੁਰਿਆ। ਮੈਂ ਵੀ ਸਹਿਜ ਸੁਭਾਅ ਪੁੱਛ ਬੈਠਾ, ਕਰਮੂ ਮੱਝਾਂ ਭੱਜ ਭੱਜ ਕੇ ਬਹੁਤਾ ਤੰਗ ਤਾਂ ਨਹੀਂ ਕਰਦੀਆਂ? ਕਰਮੂ ਤਾਂ ਕੋਈ ਜਵਾਬ ਨਾ ਦਿੰਦਾ, ਪਰ ਪਿੱਛੇ ਤੁਰਿਆਂ ਦੇ ਬਾਪੂ ਜੀ ਬੋਲੇ, ਜਦੋਂ ਭੱਜ ਕੇ ਰੁੱਖਾਂ 'ਤੇ ਚੜ੍ਹ ਜਾਂਦੀਆਂ ਹੈ ਫਿਰ ਉਤਰਦੀਆਂ ਨਹੀਂ ਛੇਤੀ, ਕਰਾੜਾ। ਮੈਂ ਕਿਹਾ, ਬਾਪੂ ਜੀ ਤੁਸੀਂ ਮੈਨੂੰ ਕਰਾੜ ਕਿਉਂ ਕਹਿੰਦੇ ਹੋ? ਲੈ ਭਾਈ ਮਹੇਸ਼ ਸਿਆਂ, ਕਰਾੜ ਨੂੰ ਕਰਾੜ ਨਹੀਂ ਕਹਿਣਾ ਤਾਂ ਹੋਰ ਲੁਹਾਰ ਕਹਿਣਾ, ਬਾਪੂ ਜੀ ਦਾ ਜਵਾਬ ਸੀ। ਇਹ ਗੱਲ ਸੁਣ ਕੇ ਮੇਰਾ ਵੀ ਹਾਸਾ ਨਿਕਲ ਗਿਆ ਅਤੇ ਅਸੀਂ ਇਸ ਪਰਿਵਾਰ ਦੀਆਂ ਗੱਲਾਂ ਕਰਦੇ ਆਪਣੇ ਘਰ ਆ ਪਹੁੰਚੇ। ਸਾਡਾ ਘਰ ਇਸ ਵੱਡੇ ਘਰ ਦੇ ਨਾਲ ਹੀ ਸੀ। ਇਸ ਘਰ ਦਾ ਮੂੰਹ ਚੜ੍ਹਦੇ ਵੱਲ ਸੀ ਅਤੇ ਸਾਡੇ ਘਰ ਦਾ ਦਰਵਾਜ਼ਾ ਪਹਾੜ ਵੱਲ ਖੁੱਲ੍ਹਦਾ ਸੀ। ਇਹਨਾਂ ਦੇ ਵਿਹੜੇ ਦੀ ਇੱਕ ਕੰਧ ਸਾਡੇ ਵਾਲੇ ਘਰ ਨਾਲ ਸਾਂਝੀ ਸੀ, ਪਰ ਇੱਕ ਦੂਜੇ ਦੇ ਘਰ ਆਉਣ ਜਾਣ ਲਈ ਉੱਪਰਲੀ ਗਲੀ ਵਿੱਚੋਂ ਹੋ ਕੇ ਆਉਣਾ ਪੈਂਦਾ ਸੀ। ਸਾਲ ਕੁ ਬਾਅਦ ਜਦੋਂ ਅਸੀਂ ਘਰ ਖਰੀਦ ਲਿਆ ਤਾਂ ਜਾਣਾ ਆਉਣਾ ਸੁਖਾਲਾ ਕਰਨ ਲਈ ਸਾਂਝੀ ਕੰਧ ਵਿੱਚੋਂ ਇੱਟਾਂ ਕੱਢ ਰਾਹ ਬਣਾ ਲਿਆ ਸੀ। ਮੇਰੇ ਪਤੀ ਮਹੇਸ਼ ਦੇ ਇਸ ਘਰ ਦੇ ਵੱਡੇ ਪੁੱਤਰ ਦੀ ਪੱਕੀ ਯਾਰੀ ਸੀ। ਇਕੱਠਿਆਂ ਖਾਣਾ ਪੀਣਾ, ਉੱਠਣਾ ਬੈਠਣਾ, ਦੋ ਹੁੰਦੇ ਹੋਏ ਵੀ ਘਰ ਇੱਕ ਹੀ ਲੱਗਦੇ। ਮੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਮੈਂ ਝੱਟ ਬੀਜੀ ਹੋਰਾਂ ਕੋਲੋਂ ਲੈ ਆਉਂਦੀ, ਕਦੇ ਉਧਾਰ ਕਦੇ ਉਵੇਂ। ਮੈਨੂੰ ਨਵੀਂ ਨਵੀਂ ਗ੍ਰਸਤੀ ਸੰਭਾਲੀ ਸੀ, ਕਿਤੇ ਕੋਈ ਅੜਚਣ ਆਉਂਦੀ ਤਾਂ ਬੀਜੀ ਆਪਣਿਆਂ ਵਾਂਗ ਮੇਰੇ
ਅੰਗ ਸੰਗ ਹੁੰਦੀ ਸੀ। ਅਸੀਂ ਦੁੱਧ ਇਹਨਾਂ ਕੋਲੋਂ ਲੈਂਦੇ ਸੀ। ਜੇ ਕਿਤੇ ਦੁੱਧ ਲੈਣ ਜਾਣ ਲਈ ਦੇਰ ਹੋ ਜਾਂਦੀ ਤਾਂ ਬੀਜੀ ਆਪ ਫੜਾਉਣ ਆ ਜਾਂਦੇ। ਮੈਂ ਸੋਚਿਆ ਖਬਰੇ ਰੁੱਝੀ ਹੋਣੀ ਹੈ, ਨਾਲੇ ਦੁੱਧ ਫੜਾ ਆਵਾਂ, ਨਾਲੇ ਖਬਰ ਸਾਰ ਲੈ ਆਵਾਂ। ਅਤੇ ਬੀਜੀ ਕਾਫੀ ਸਾਰੀਆਂ ਇੱਧਰ ਉੱਧਰ ਦੀਆਂ ਗੱਲਾਂ ਦੱਸ ਜਾਂਦੇ। ਉੱਠ ਕੇ ਤੁਰਨ ਲੱਗਦੇ ਤਾਂ ਮੈਂ ਕਹਿੰਦੀ, ਬੀਜੀ ਬਸ ਆ ਥੋੜ੍ਹੀ ਜਿਹੀ ਤਰਪਾਈ ਰਹਿੰਦੀ ਆ, ਤੁਹਾਡਾ ਸੂਟ ਬਣ ਗਿਆ, ਲੈ ਕੇ ਜਾਇਓ। ਲੈ ਕੁੜੇ ਤੂੰ ਸਿਉਂ ਵੀ ਦਿੱਤਾ, ਅਜੇ ਤਾਂ ਕੱਲ੍ਹ ਦਿੱਤਾ ਸੀ। ਸੀਮਾ ਤੂੰ ਤਾਂ ਮਸ਼ੀਨ ਏ, ਉਹ ਮੇਰੀ ਵਡਿਆਈ ਕਰਦੀ, ਸੂਟ ਦੀ ਤਹਿ ਲਾ ਹੱਥ 'ਚ ਫੜ ਤੁਰ ਪੈਂਦੀ। ਬੀਜੀ ਗੁਰਮੀਤ ਭੈਣ ਜੀ ਦਾ ਸੂਟ ਕੱਲ੍ਹ ਤੱਕ ਬਣ ਜਾਣਾ, ਉਹਨਾਂ ਨੂੰ ਕਿਹੋ ਆ ਕੇ ਪਾ ਕੇ ਟਰਾਈ ਕਰ ਲੈਣ, ਕੋਈ ਨੁਕਸ ਹੋਊ ਤਾਂ ਮੈਂ ਉਸੇ ਵੇਲੇ ਠੀਕ ਕਰ ਦੂੰ। ਤੁਰੇ ਜਾਂਦਿਆਂ ਨੂੰ ਮੈਂ ਸੁਨੇਹਾ ਦਿੰਦੀ ਤਾਂ ਜੋ ਗੁਰਮੀਤ ਨੂੰ ਭੇਜ ਦੇਣ, ਅਸੀਂ ਵੀ ਥੋੜ੍ਹਾ ਚਿਰ ਗੱਪ ਸ਼ੱਪ ਕਰ ਲਵਾਂਗੀਆਂ। ਬੀਜੀ ਦਰਵਾਜ਼ੇ ਕੋਲ ਪਹੁੰਚ ਮੈਨੂੰ ਨਸੀਹਤ ਦੇਣਾ ਨਾ ਭੁੱਲਦੇ, ਦਰਵਾਜ਼ਾ ਬੰਦ ਕਰਕੇ ਰੱਖਿਆ ਕਰ ਵੱਟੀਏ, ਜ਼ਮਾਨਾ ਬੜਾ ਖਰਾਬ ਹੈ, ਕੱਲੀ ਕਾਰੀ ਜਨਾਨੀ ਵੇਖ ਮਤਾ ਕੋਈ ਅੰਦਰ ਆ ਵੜੇ। ਦੋਵਾਂ ਘਰਾਂ ਦੇ ਦੁੱਖ ਸੁੱਖ ਸਾਂਝੇ ਸਨ। ਜਦੋਂ ਮੇਰੀ ਵੱਡੀ ਬੇਬੀ ਹੋਈ, ਜੇ ਬੀਜੀ ਨਾ ਹੁੰਦੇ ਤਾਂ ਮੈਂ ਮਰੀ ਜਾਣਾ ਸੀ। ਦੁਪਹਿਰ ਕੁ ਵੇਲੇ ਮੈਨੂੰ ਤਿੱਖੀ ਦਰਦ ਉੱਠੀ, ਸੋਚਾਂ ਕਿਹਨੂੰ ਦੱਸਾਂ, ਇਹ ਤਾਂ ਡਿਊਟੀ 'ਤੇ ਗਏ ਸੀ। ਮੈਂ ਕਿਸੇ ਤਰ੍ਹਾਂ ਔਖੀ ਸੌਖੀ ਬੀਜੀ ਹੋਰਾਂ ਵੱਲ ਤੁਰ ਪਈ, ਮਸਾਂ ਹੀ ਗੇਟ ਤੱਕ ਪਹੁੰਚੀ, ਚੁਫਾਲ ਵਿਹੜੇ 'ਚ ਜਾ ਡਿੱਗੀ। ਜਦੋਂ ਹੋਸ਼ ਆਈ ਤਾਂ ਮੈਂ ਹਸਪਤਾਲ ਦੇ ਮੰਜੇ 'ਤੇ ਸੀ। ਬੀਜੀ ਮੇਰਾ ਸਿਰ ਘੁੱਟ ਰਹੇ ਸੀ। ਸੀਮਾ ਬੇਟੇ ਠੀਕ ਹੈ ਨਾ ਹੁਣ, ਬੀਜੀ ਨੇ ਮੂੰਹ ਨਾਲ ਪੁੱਛਿਆ। ਤੂੰ ਤਾਂ ਮੈਨੂੰ ਡਰਾ ਹੀ ਦਿੱਤਾ, ਸ਼ੁਕਰ ਇਹ ਹਰਿੰਦਰ ਘਰ ਹੀ ਸੀ, ਤੈਨੂੰ ਚੁੱਕ ਕੇ ਕਾਰ 'ਚ ਪਾਇਆ ਅਤੇ ਹਸਪਤਾਲ ਲੈ ਆਏ। ਜਦੋਂ ਤੱਕ ਝਾਈ ਜੀ ਨਹੀਂ ਪਹੁੰਚੇ, ਬੀਜੀ ਮੇਰੇ ਕੋਲ ਰਹੇ। ਜਿੰਨੇ ਦਿਨ ਅਸੀਂ ਹਸਪਤਾਲ ਰਹੇ, ਰੋਟੀ ਬੀਜੀ ਹੋਰਾਂ ਵੱਲੋਂ ਹੀ ਆਉਂਦੀ ਰਹੀ। ਕਦੇ ਬੀਜੀ ਆਪ ਆਉਂਦੇ, ਕਦੇ ਗੁਰਮੀਤ, ਅਤੇ ਕਦੇ ਉਸੇ ਪਾਸੇ ਵੱਲ ਡਿਊਟੀ 'ਤੇ ਜਾਂਦਾ ਬੀਜੀ ਦਾ ਛੋਟਾ ਪੁੱਤਰ ਹਰਿੰਦਰ ਰੋਟੀ ਫੜਾ ਜਾਂਦਾ। ਪਹਿਲਾਂ ਬਾਪੂ ਜੀ ਪੂਰੇ ਹੋਏ ਅਤੇ ਛੇਤੀ ਬਾਅਦ ਬੇਬੇ ਜੀ ਚਲਾਣਾ ਕਰ ਗਏ, ਤਾਂ ਉਹਨਾਂ ਦੀ ਅਰਥੀ ਨੂੰ ਮੋਢਾ ਦੇਣ ਵਾਲੇ ਬੀਜੀ ਦੇ ਤਿੰਨ ਪੁੱਤਰਾਂ ਨਾਲ ਮੇਰਾ ਪਤੀ ਮਹੇਸ਼ ਬੀਜੀ ਦਾ ਚੌਥਾ ਪੁੱਤਰ ਬਣਿਆ ਸੀ। ਮੈਂ ਵੀ ਗੁਰਮੀਤ ਦੇ ਬਰਾਬਰ ਆਏ ਗਏ ਰਿਸ਼ਤੇਦਾਰਾਂ ਦਾ ਆਗੂ ਲਿਆ ਸੀ। ਬੀਜੀ ਦੇ ਦੋਵੇਂ ਪੋਤਰੇ ਅਤੇ ਮੇਰੀ ਬੇਬੀ ਇਕੱਠੇ ਖੇਡਦੇ, ਕਦੇ ਲੜਦੇ ਝਗੜਦੇ ਅਤੇ ਫਿਰ ਮਨਮੌਤੀਆਂ ਕਰਦੇ ਅਤੇ ਫਿਰ ਮਨ ਮਨੌਤੀਆਂ ਕਰਦੇ। ਕੋਈ ਦੂਈ ਦਵੈਤ ਹੀ ਨਹੀਂ ਸੀ। ਰੱਖੜੀ ਦਾ ਦਿਹਾੜਾ ਸੀ। ਬੀਜੀ ਦੋਵਾਂ ਪੋਤਰਿਆਂ ਨੂੰ ਉਂਗਲ ਲਾਈ, ਸਾਡੇ ਘਰ ਆਏ। ਕੁੜੇ ਬੇਬੀ ਆ ਆਪਣੇ ਭਰਾਵਾਂ ਨੂੰ ਰੱਖੜੀ ਬੰਨ, ਕਦੋਂ ਦੇ ਰੋਂਡੀਆਂ ਪਾ ਕੇ ਬੈਠੇ ਆ, ਅਖੇ ਅਸੀਂ ਵੀ ਰੱਖੜੀਆਂ ਬੰਨਣੀਆਂ। ਮੈਂ ਝੱਟ ਨਾਲ ਦੀ ਦੁਕਾਨ ਤੋਂ ਦੋ ਰੱਖੜੀਆਂ ਲੈ ਆਈ ਸਾਂ। ਬੇਬੀ ਨੇ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਰੱਖੜੀਆਂ ਬੰਨੀਆਂ ਸੀ। ਜਾਂਦੇ ਹੋਏ ਬੀਜੀ ਬੇਬੀ ਨੂੰ 10 ਰੁਪਏ ਪਿਆਰ ਦੇ ਗਏ ਸੀ। ਫਿਰ ਸਮੇਂ ਦਾ ਪ੍ਰਵਾਹ ਜਿਵੇਂ ਅਚਾਨਕ ਗੇੜਾ ਖਾ ਗਿਆ, ਵਕਤ ਦੀ ਚੱਕਰ ਘਿੰਨੀ ਬਗੈਰ ਰੱਸੇ ਦੇ ਖਰੜ ਖਰੜ ਕਰਨ ਲੱਗ ਪਈ। ਛੋਟੀ ਪਿੰਕੀ ਮੇਰੀ ਗੋਦੀ ਸੀ, ਮਸਾਂ ਸਾਲ ਕੁ ਦੀ ਸੀ। ਰੋਜ਼ ਵਾਂਗ ਮੇਰੇ ਪਤੀ ਸਵੇਰੇ ਡਿਊਟੀ 'ਤੇ ਗਏ, ਸ਼ਾਮ ਪੈ ਗਈ, ਪਰ ਉਹ ਅਜੇ ਤੱਕ ਨਹੀਂ ਆਏ। ਉਹ ਤਾਂ ਕਦੇ ਵੀ ਇੰਨਾ ਕੁਵੇਲਾ ਕਰਕੇ ਨਹੀਂ ਆਉਂਦੇ, ਖਬਰੇ ਕੋਈ ਕੰਮ ਪੈ ਗਿਆ ਹੋ। ਆਪਣੇ ਮਨ ਨਾਲ ਹੀ ਸਵਾਲ ਜਵਾਬ ਕਰਦੀ ਨੂੰ ਪਤਾ ਹੀ ਨਾ ਲੱਗਾ ਕਦੋਂ ਹਨੇਰਾ ਹੋ ਗਿਆ। ਬੀਜੀ ਦੁੱਧ ਦਾ ਢੋਲ ਫੜੀ ਅੰਦਰ ਵੜੇ। ਸੀਮਾ ਘਰੇ ਹੈ ਨਾ, ਕੀ ਗੱਲ, ਅੱਜ ਦੁੱਧ ਦਾ ਚੇਤਾ ਭੁਲਾਤਾ, ਉਹਨਾਂ ਦੁੱਧ ਰਸੋਈ 'ਚ ਰੱਖਦਿਆਂ ਗਿਆ। ਬੀਜੀ ਅੱਜੇ ਆਏ ਨਹੀਂ ਅਜੇ ਤੱਕ, ਮੈਨੂੰ ਤਾਂ ਫਿਕਰ ਹੋਈ ਜਾਂਦਾ, ਇੰਨੀ ਲੇਟ ਤਾਂ ਕਦੇ ਨਹੀਂ ਹੋਏ। ਮੈਂ ਆਪਣੀ ਚਿੰਤਾ ਦੱਸੀ, ਕੋਈ ਨਾ ਆਜੂ, ਉਹ ਕਿਹੜਾ ਨਿਆਣਾ, ਐਵੇਂ ਨਾ ਫਿਕਰ ਕਰੀ ਜਾ, ਆਹ ਵੇਖ ਪਿੰਕੀ ਉੱਠੀ ਲੱਗਦੀ ਹੈ, ਇਹਨੂੰ ਫੜ। ਅਤੇ ਫਿਰ ਥੋੜ੍ਹਾ ਸੋਚਦੇ ਹੋਏ ਬੋਲੇ, ਹੋਰ ਤਾਂ ਘਰ ਕੋਈ ਨਹੀਂ, ਹਰਿੰਦਰ ਹੁਣੇ ਆਇਆ ਡਿਊਟੀ ਤੋਂ, ਮੈਂ ਉਹਨੂੰ ਭੇਜਦੀ ਹਾਂ, ਮਹੇਸ਼ ਦੇ ਦਫ਼ਤਰੋਂ ਪਤਾ ਕਰਕੇ ਆਉਂਦਾ, ਵੀ ਕਿਤੇ ਬਾਹਰ ਹੀ ਨਾ ਭੇਜਿਆ ਹੋਵੇ। ਥੋੜ੍ਹੇ ਚਿਰ ਬਾਅਦ ਆ ਕੇ ਹਰਿੰਦਰ ਨੇ ਦੱਸਿਆ, ਦਫ਼ਤਰ ਤਾਂ ਬੰਦ ਪਿਆ। ਚੌਕੀਦਾਰ ਨੇ ਦੱਸਿਆ ਛੁੱਟੀ ਹੋਈ ਤਾਂ ਉਹਨੇ ਆਪ ਮਹੇਸ਼ ਨੂੰ ਸਕੂਟਰ ਲੈ ਕੇ ਜਾਂਦੇ ਵੇਖਿਆ। ਜਿਉਂ ਜਿਉਂ ਹਨੇਰਾ ਵੱਧਦਾ ਗਿਆ, ਮੇਰੇ ਅੰਦਰ ਜਿਵੇਂ ਉੱਲੂ ਬੋਲਣ ਲੱਗ ਪਏ। ਕੁੜੇ ਕਿਤੇ ਲੜ ਝਗੜ ਕੇ ਤਾਂ ਨਹੀਂ ਗਿਆ ਘਰੋਂ, ਬੀਜੀ ਨੇ ਮੈਨੂੰ ਪੁੱਛਿਆ। ਨਹੀਂ ਬੀਜੀ, ਚੰਗੇ ਭਲੇ ਸਵੇਰੇ ਨਾਸ਼ਤਾ ਕਰਕੇ ਗਏ ਆ, ਦੁਪਹਿਰ ਦੀ ਰੋਟੀ ਨਾਲ ਲੈ ਕੇ ਗਏ ਆ। ਬੇਬੀ ਪਿੱਛੇ ਪੈਂਦੀ ਸੀ, ਉਹਨੂੰ ਸਕੂਟਰ 'ਤੇ ਝੂਟਾ ਦੇ ਕੇ ਛੱਡ ਕੇ ਗਏ ਆ। ਨਾਲੇ ਲਾਰਾ ਲਾਇਆ, ਮੈਂ ਅੱਜ ਤੇਰੇ ਲਈ ਨਵੀਂ ਡੋਲ ਲੈ ਕੇ ਆਊਂ। ਮੈਂ ਇੰਝ ਸਫਾਈਆਂ ਦੇਣ ਲੱਗ ਪਈ ਜਿਵੇਂ ਉਹਦੇ ਘਰ ਨਾ ਮੁੜਨ ਲਈ ਮੈਂ ਹੀ ਜ਼ਿੰਮੇਵਾਰ ਹੋਵਾਂ। ਰਾਤ ਲੰਘੀ, ਅਗਲਾ ਦਿਨ, ਫਿਰ ਰਾਤ ਅਤੇ ਫਿਰ ਉਸ ਤੋਂ ਵੀ ਅਗਲਾ ਦਿਨ। ਉਹਨਾਂ ਦੀ ਨਾ ਕੋਈ ਉਹ ਗੁੱਸੁੱਗ, ਨਾ ਕੋਈ ਖਬਰ ਸਾਰ। ਝਾਈ ਜੀ ਅਤੇ ਬਾਊ ਜੀ ਹੋਰੀ ਆ ਗਏ, ਮੇਰੇ ਭਰਾ ਭੈਣਾਂ ਆ ਗਏ। ਦੌੜ ਭੱਜ ਕੀਤੀ, ਜਿੱਥੇ ਕਿਸੇ 10 ਪਾਈ ਉੱਧਰ ਹੀ ਭੱਜ ਤੁਰੇ, ਪਰ ਕੋਈ ਸਿਰਾ ਹੱਥ ਨਹੀਂ ਲੱਗਾ। ਸਮਾਂ ਹੀ ਬੜਾ ਮਾੜਾ ਸੀ ਉਹਨੇ ਦਿਨੀ, ਦਿਨੇ ਪੁਲਿਸ ਦਾ ਰਾਜ ਸੀ ਅਤੇ ਰਾਤ ਨੂੰ ਦਹਿਸ਼ਤਗਰਦਾਂ ਦਾ, ਨਿੱਤ ਫੜੋ ਫੜਾਈ, ਕੁਝ ਝੂਠੇ ਕੁਝ ਸੱਚੇ ਮੁਕਾਬਲੇ। ਮੇਰੇ ਮਹੇਸ਼ ਨੂੰ ਪਤਾ ਨਹੀਂ ਕਾਲਾ ਦਿਨ ਖਾ ਗਿਆ ਜਾਂ ਕਾਲੀ ਰਾਤ ਨਿਕਲ ਗਈ, ਨਾ ਉਹਦੇ ਮੋਏ ਦੀ ਲਾਸ਼ ਘਰ ਆਈ ਅਤੇ ਨਾ ਉਹਦੇ ਜਿਉਂਦੇ ਹੋਣ ਦੀ ਕੋਈ ਸੂਹ ਮਿਲੀ। ਹੌਲੀ ਹੌਲੀ ਸਭ ਰਿਸ਼ਤੇਦਾਰ ਘਰੋਂ ਘਰੀ ਤੁਰ ਗਏ ਅਤੇ ਮੈਂ 2 ਬਲੂੰਗੜੀਆਂ ਜਿਹੀਆਂ ਨੂੰ ਗਲ ਨਾਲ ਲਾਈ, ਉਸ ਘਰ 'ਚ ਕੱਲਮ ਕੱਲੀ ਰਹਿ ਗਈ। ਮੈਨੂੰ ਪਤਾ ਨਾ ਲੱਗਦਾ ਮੈਂ ਵਿਧਵਾ ਹੋ ਗਈ ਹਾਂ ਜਾਂ ਅਜੇ ਸੁਹਾਗਣੀ ਹਾਂ। ਮੇਰੇ ਘਰ ਫੂੜੀ ਨਹੀਂ ਵਿਛੀ ਸੀ, ਮੈਂ ਆਪਣੇ ਮਹੇਸ਼ ਦੀ ਲਾਸ਼ ਨੂੰ ਚੰਬੜ ਵਿਲਕੀ ਨਹੀਂ ਸੀ,
ਪਰ ਮੈਂ ਵਿਧਵਾ ਕਿੱਦਾਂ ਹੋਈ? ਮੇਰਾ ਮਹੇਸ਼ ਕਈ ਮਹੀਨਿਆਂ ਤੋਂ ਘਰ ਨਹੀਂ ਆਇਆ ਸੀ। ਉਸ ਕੋਈ ਖਬਰਸਾਰ ਨਹੀਂ ਭੇਜੀ ਸੀ, ਖਬਰੇ ਜਿਉਂਦਾ ਵੀ ਹੈ ਕਿ ਨਹੀਂ। ਫਿਰ ਮੈਂ ਸੁਹਾਗਣ ਕਿਵੇਂ ਹੋਈ? ਮੈਂ ਇਕੱਲੀ ਬੈਠੀ ਵਹਿਣਾ 'ਚ ਬਹਿ ਜਾਂਦੀ। ਹੌਲੀ ਹੌਲੀ ਆਲੇ ਦੁਆਲੇ ਤੋਂ ਉੱਜਾਂ ਤੋਂ ਤਾਂ ਮਿਹਣਿਆਂ ਦੇ ਬਾਣ ਮੇਰੇ ਵੱਲ ਸਿੱਧੇ ਜਾਣ ਲੱਗ ਪਏ, ਜਿਵੇਂ ਆਪਣੇ ਸਿਰ ਦੇ ਸਾਈ ਦੇ, ਆਪਣੀਆਂ ਧੀਆਂ ਦੇ, ਬਾਪ ਦੇ ਲਾਪਤਾ ਹੋਣ ਦੀ ਮੈਂ ਹੀ ਜ਼ਿੰਮੇਵਾਰ ਹੋਵਾਂ। ਸੱਚ ਹੀ ਕਹਿੰਦੇ ਨੇ, ਰੰਡੀਆਂ ਤਾਂ ਵੱਸ ਲੈਣ, ਲੋਕੀ ਨਹੀਂ ਵਸਣ ਦਿੰਦੇ। ਮੈਂ ਕੰਨ ਵਲੇਟ ਆਪਣੇ ਆਰੇ ਲੱਗੀ ਰਹਿੰਦੀ। ਘਰ ਦਾ ਚਲਾਉਣਾ ਸੀ, ਧੀਆਂ ਦਾ ਢਿੱਡ ਵੀ ਭਰਨਾ ਸੀ, ਕਿਹਦੇ ਸਿਰ ਅਹਿਸਾਨ ਕਰਦੀ? ਦੁਨੀਆਂ ਦਾ ਕੀ ਹੈ, ਉਹਨੇ ਤਾਂ ਸੀਤਾ ਮਾਤਾ ਨੂੰ ਨਹੀਂ ਬਖਸ਼ਿਆ, ਮੈਂ ਕਿਹਦੀ ਪਾਣੀ ਹਾਰ ਹਾਂ? ਇਹ ਸੋਚ ਮੈਂ ਦਿਨ ਕੱਟੀ ਕਰਦੀ ਰਹੀ। ਨਾਲੇ ਮੈਨੂੰ ਬੀਜੀ ਹੋਰਾਂ ਦੇ ਘਰ ਦਾ ਰੱਬ ਵਰਗਾ ਆਸਰਾ ਲੱਗਦਾ ਹੁੰਦਾ ਸੀ, ਪਰ ਮੇਰਾ ਇਹ ਭਰਮ ਵੀ ਇੱਕ ਦਿਨ ਚਕਨਾ ਚੂਰ ਹੋ ਗਿਆ। ਮੈਂ ਪਿਛਲੇ ਕੱਚੇ ਵਿਹੜੇ 'ਚ ਪੋਚਾ ਫੇਰਨ ਲਈ ਬੀਜੀ ਹੋਰਾਂ ਵੱਲੋਂ ਗੋਹਾ ਲੈਣ ਗਈ। ਪਹਿਲਾਂ ਵੀ ਜਦੋਂ ਲੋੜ ਹੁੰਦੀ ਸੀ ਉਹਨਾਂ ਦੇ ਘਰੋਂ ਹੀ ਲੈਂਦੀ ਸੀ, ਉਹ ਵੀ ਬਿਨਾਂ ਪੁੱਛੇ ਆਪਣੇ ਪੰਨ ਨਾਲ। ਉਸ ਦਿਨ ਅਜੇ ਮੈਂ ਅੱਧੀ ਕੁ ਬਾਲਟੀ ਭਰੀ ਸੀ ਕਿ ਬੀਜੀ ਮੇਰੇ ਕੋਲ ਆਏ ਅਤੇ ਕਹਿਣ ਲੱਗੀ, ਸੀਮਾ ਤੂੰ ਇੰਜ ਕਿਉਂ ਨਹੀਂ ਕਰਦੀ ਵੀ ਸਾਡੀਆਂ ਮੱਝਾਂ ਦਾ ਗੋਹਾ ਕੂੜਾ ਰੂੜੀ 'ਤੇ ਸੁੱਟ ਆਇਆ ਕਰ, ਨਾਲੇ ਵਿਹੜਾ ਸੁੰਬਰ ਦਿਆ ਕਰ। ਜਿਹੜੇ ਦਾਣੇ ਅਸੀਂ ਕੰਮ ਵਾਲੀ ਨੂੰ ਦਿੰਦੇ ਹਾਂ ਤੈਨੂੰ ਦੇ ਦਿਆ ਕਰਾਂਗੇ, ਤੇਰੇ ਕੋਲ ਖਾਣ ਜੋਗੇ ਦਾਣੇ ਹੋ ਜਾਇਆ ਕਰਨਗੇ। ਮੇਰੇ ਸਿਰ 'ਤੇ ਜਿਵੇਂ 7 ਘੜੇ ਪਾਣੀ ਪੈ ਗਿਆ ਹੋਵੇ। ਮੇਰੇ ਸਿਰ 'ਤੇ ਲਈ ਚੁੰਨੀ ਮੈਨੂੰ ਖਿਸਕਦੀ ਜਾਂਦੀ। ਬਿਨਾਂ ਕੋਈ ਜਵਾਬ ਦਿੱਤੇ ਮੈਂ ਬਾਲਟੀ ਚੁੱਕ ਘਰ ਆ ਗਈ। ਬੀਜੀ ਦੇ ਬੋਲ ਮੇਰਾ ਕਲੇਜਾ ਵਿੰਨ ਗਏ। ਮੈਂ ਜੀ ਭਰ ਕੇ ਰੋਈ। ਬੀਜੀ ਹੋਰਾਂ ਦੀ ਬੇਰੁਖੀ ਮੈਨੂੰ ਉਸ ਦਿਨ ਹੋਰ ਸੱਲ ਗਈ ਜਿਸ ਦਿਨ ਉਹਨਾਂ ਮੈਨੂੰ ਦੁੱਧ ਤੋਂ ਜਵਾਬ ਦੇ ਦਿੱਤਾ। ਦੁੱਧ ਵਾਲਾ ਡੋਲੂ ਚੁੱਕ ਕੇ ਤੁਰਨ ਲੱਗੀ ਤਾਂ ਬੀਜੀ ਨੇ ਕਿਹਾ ਸੀ, ਸੀਮਾ ਤੂੰ ਦੁੱਧ ਦਾ ਪ੍ਰਬੰਧ ਕਿਤੇ ਹੋਰ ਕਰ ਲੈ, ਦੁੱਧ ਬੜਾ ਘੱਟ ਹੋ ਗਿਆ, ਅੱਜ ਕੱਲ੍ਹ ਪੂਰਾ ਨਹੀਂ ਫੱਟਦਾ। ਬੀਜੀ ਦਾ ਕੱਸਿਆ ਚਿਹਰਾ ਵੇਖ ਕੇ ਮੈਂ ਸਹਿਮੀ ਜੀ ਨੇ ਪੁੱਛਿਆ, ਮਹੀਨੇ ਦੇ ਬਾਕੀ ਦਿਨ ਤਾਂ ਪੂਰੇ ਕਰ ਦਿਓਗੇ? ਆਹੋ, ਆ 4 ਦਿਨ ਤਾਂ ਦੇਵਾਂਗੇ ਹੀ। ਮੈਂ ਬੇਬੀ ਨੂੰ ਉਂਗਲੀ ਲਾਈ, ਚੁੱਪ ਚਾਪ ਤੁਰ ਪਈ। ਵਿਹੜੇ ਦੇ ਅੱਧ 'ਚ ਪਹੁੰਚ ਮੈਂ ਹਰਿੰਦਰ ਨੂੰ ਕਹਿੰਦੇ ਸੁਣਿਆ, ਬੀਜੀ ਇਹ ਤੁਸੀਂ ਮਾੜਾ ਕੀਤਾ, ਇਹ ਵਿਚਾਰੀ ਹੋਰ ਕਿੱਥੇ ਦੁੱਧ ਭਾਲਦੀ ਫਿਰੂ, ਤੁਸੀਂ ਐਂ ਕਰੋ ਮੇਰੇ ਹਿੱਸੇ ਦਾ ਦੁੱਧ ਬੇਬੀ ਹੋਰਾਂ ਨੂੰ ਦੇ ਦਿਆ ਕਰੋ, ਮੈਂ ਨਹੀਂ ਪੀਵਾਂਗਾ। ਚੁੱਪ ਕਰ ਵੇ ਵੱਡਿਆ ਦਾਤਵਰਾ, ਦੁੱਧ ਦੇਈ ਜਾਇਆ ਕਰੋ, ਮੁੜ ਕੇ ਪੈਸੇ ਕਿੱਥੋਂ ਲੈਣੇ ਆ? ਗੇਟ ਪਾਰ ਕਰਦਿਆਂ ਬੀਜੀ ਦੀ ਘੁਰਕੀ ਮੈਨੂੰ ਸੁਣਾਈ ਦਿੱਤੀ। ਉਸ ਦਿਨ ਤੋਂ ਇਸ ਗੇਟ ਦੀਆਂ ਸਰਦਲਾਂ ਮੇਰੇ ਲਈ ਪਰਾਈਆਂ ਹੋ ਗਈਆਂ। ਇਸ ਘਰ 'ਤੇ ਮੇਰਾ ਹਮਾਂ ਦਾਵਾ ਜਿਵੇਂ ਖਤਮ ਹੋ ਗਿਆ। ਜਿਸ ਕਾਵਾਂ ਰੌਲੀ ਤੋਂ ਮੈਂ ਕੰਨ ਵਲੇਟ ਲਏ ਸੀ, ਹੁਣ ਉਹ ਜਿਹਾ ਕੁਝ ਇਸ ਘਰ ਦੀਆਂ ਕੰਧਾਂ ਟੱਪ ਮੇਰੇ ਕੰਨ ਵਲੂੰਦਰ ਜਾਂਦਾ। ਮੇਰਾ ਸਿਲਾਈ ਦਾ ਕੰਮ ਸੀ, ਕੋਈ ਨਾ ਕੋਈ ਆਇਆ ਗਿਆ ਰਹਿੰਦਾ। ਵਿਹੜੇ 'ਚ ਫਿਰਦੇ ਬੀਜੀ ਜਿਵੇਂ ਹਰ ਇੱਕ ਦਾ ਹਿਸਾਬ ਕਿਤਾਬ ਰੱਖਣ ਲੱਗ ਪਏ। ਕੁੜੇ ਸੀਮਾ, ਅੱਜ ਸਕੂਟਰ 'ਤੇ ਕੌਣ ਆਇਆ ਸੀ? ਆਹ ਮੋਟਰਸਾਈਕਲ ਵਾਲਾ ਕਿਹੜਾ ਸੀ, ਘੰਟਾ ਭਰ ਮੋਟਰਸਾਈਕਲ ਖੜ੍ਹਾ ਰਿਹਾ? ਬੀਜੀ ਕੰਧ ਤੋਂ ਦੀ ਆਵਾਜ਼ ਦੇ ਕੇ ਪੁੱਛਣਾ ਨਾ ਭੁੱਲਦੇ, ਅਤੇ ਫਿਰ ਇੱਕ ਦਿਨ ਤਾਂ ਹੱਦ ਹੋ ਗਏ। ਬੀਜੀ ਦਾ ਵੱਡਾ ਪੁੱਤਰ ਮੇਰੇ ਮਹੇਸ਼ ਦਾ ਪੱਕਾ ਯਾਰ, ਦੁੱਖ ਸੁੱਖ ਦਾ ਭਾਈਵਾਲ, ਸ਼ਰਾਬੀ ਹੋਇਆ, ਸੋਤੇ ਪਏ ਮੇਰੇ ਘਰ ਆ ਬਣਿਆ। ਸੁਣਿਆ ਬੜੇ ਲੋਕਾਂ ਦਾ ਆਉਣਾ ਜਾਣਾ ਹੋ ਗਿਆ ਇਸ ਘਰ 'ਚ, ਉਹ ਲੜਖੜਾਂ ਦੀ ਆਵਾਜ਼ 'ਚ ਬੋਲਿਆ, ਗੱਲ ਸੁਣ ਭਰਜਾਈ, ਜੇ ਕੋਈ ਤੈਨੂੰ ਪਸੰਦ ਆ ਗਿਆ ਤਾਂ ਮੈਨੂੰ ਦੱਸੀ, ਮੈਂ ਖੁਦ ਉਹਦੇ ਨਾਲ ਤੇਰਾ ਵਿਆਹ ਕਰਾ ਦੂੰ। ਇਹ ਕਹਿੰਦਾ ਉਹ ਧੰਮ ਕਰਕੇ ਸੋਫੇ 'ਤੇ ਬਹਿ ਗਿਆ। ਇਹ ਸੁਣ ਮੇਰੇ ਸੱਤੇ ਕੱਪੜੀ ਅੱਗ ਲੱਗ ਗਈ। ਮੇਰਾ ਦਿਲ ਕਰੇ ਇਹਦੇ ਮੂੰਹ 'ਤੇ ਚਪੇੜ ਮਾਰਾਂ। ਪਤਾ ਨਹੀਂ ਮੇਰੇ ਮਨ 'ਚ ਕੀ ਆਈ, ਕਿਵੇਂ ਆਈ, ਬਿੰਦ ਕਦੇ ਸਨਾਟੇ ਤੋਂ ਬਾਅਦ ਮੈਂ ਬੜੇ ਨੱਪਵੇਂ ਤੁਲਵੇਂ ਲਫਜ਼ਾਂ ਨਾਲ ਕੁਝ ਚਪੇੜ ਵਰਗਾ ਉਹਦੇ ਮੂੰਹ 'ਤੇ ਮਾਰਿਆ। ਭਾਅ ਜੀ, ਮੁੰਡਾ ਤਾਂ ਮੈਂ ਪਸੰਦ ਕਰ ਲਿਆ। ਕੌਣ? ਉਹ ਤਰਬ ਕੇ ਸੋਫੇ ਤੋਂ ਉੱਠ ਖਲੋਤਾ। ਤੁਹਾਡਾ ਛੋਟਾ ਭਰਾ ਹਰਿੰਦਰ, ਬਸ ਹੁਣ ਆਪਦੇ ਘਰ ਵਿਆਹ ਦੀਆਂ ਤਿਆਰੀਆਂ ਕਰੋ। ਤੇਰੀ ਭੈਣ? ਮੋਟੀ ਸਾਰੀ ਗਾਲ ਅੱਧੀ ਕੁ ਮੂੰਹ 'ਚ ਰੱਖ ਉਹ ਸਿਰ ਛੰਡ ਦਾ ਗੇਟੋਂ ਬਾਹਰ ਹੋ ਗਿਆ। ਅਤੇ ਫਿਰ ਇਸ ਨਿੱਕੇ ਜਿਹੇ ਪਲੀਤੇ ਨਾਲ ਬੀਜੀ ਹੋਰਾਂ ਦੇ ਘਰ ਭਾਂਬੜ ਮੱਚ ਉੱਠਿਆ, ਜਿਹਦੀਆਂ ਲਪਟਾਂ ਦਾ ਹੱਡ ਸਾੜਵਾਂ ਸੇਕ ਰੋਜ਼ ਮੇਰੇ ਘਰ ਦੀਆਂ ਕੰਧਾਂ ਨੂੰ ਤਪਾਉਣ ਲੱਗਾ। ਵਿਹੜੇ 'ਚ ਤੁਰੇ ਫਿਰਦੇ ਬੀਜੀ ਮੈਨੂੰ 100-100 ਸਲਾਵਤਾਂ ਸੁਣਾਉਂਦੇ, ਬਥੇਰੇ ਤਗੜੇ ਤੇਰੇ ਘਰ ਆਉਂਦੇ ਆ, ਜਿਹਨੂੰ ਮਰਜ਼ੀ ਖਸਮ ਬਣਾ ਲੈ, ਮੇਰਾ ਘਰ ਹੀ ਰਹਿ ਗਿਆ ਸੀ ਪੱਟਣ ਨੂੰ ਕੱਲ ਜੋਗਣੇ, ਢਾਈ ਘਰ ਦਾ ਡੈਣ ਵੀ ਛੱਡ ਦਿੰਦੀ ਹੈ। ਕੱਲ ਮੂਹੀਏ ਤੂੰ ਮੇਰੇ ਪੁੱਤ 'ਤੇ ਹੀ ਡੋਰੇ ਪਾਉਣ ਲੱਗ ਪਈ, ਜਾਦੂਗਰਨੀ ਹੈ ਪੁੱਠੇ ਪੈਰਾਂ ਵਾਲੀ ਏ, ਅਤੇ ਜਦੋਂ ਇੱਕ ਵਿਆਹ ਦੇ ਮੌਕੇ ਮੇਰੀ ਹਾਨਣ ਮੇਰੇ ਦਿਲ ਦੀਆਂ ਸਾਂਝਾਂ ਵਾਲੀ ਗੁਰਮੀਤ ਨੇ ਵੀ ਮੈਨੂੰ ਸੁਣਾ ਕੇ ਆਖਿਆ, ਵੇਖਾਂ ਕਿਸ ਤਰ੍ਹਾਂ ਵੇ ਸਿਲਾਈ ਫਿਰਦੀ ਹੈ, ਭਲਾ ਰੰਗ ਬਿਰੰਗੀਆਂ ਚੂੜੀਆਂ ਪਾਉਣੀਆਂ ਬਣਦੀਆਂ ਹੁਣ ਇਹਨੂੰ, ਬੰਦਾ ਆਪਣੀ ਵਿਰੇਸ ਦਾ ਕੱਪੜਾ ਲੱਤਾ ਪਾਉਂਦਾ ਚੰਗਾ ਲੱਗਦਾ, ਤਾਂ ਮੈਨੂੰ ਜਿਵੇਂ ਧੱਪ ਜਿਹਾ ਚੜ੍ਹ ਗਿਆ। ਮੈਂ ਤਾਂ ਹੁਣ ਰੰਗ ਬਿਰੰਗੇ ਕੱਪੜੇ ਪਾ ਕੇ ਤੁਹਾਡੇ ਵਿਹੜੇ ਵੰਗਾਂ ਛਿਣਕਾਉਂ, ਤੁਸੀਂ ਬਸ ਤੇਲ ਚੋਣ ਦੀ ਤਿਆਰੀ ਕਰੋ ਭੈਣ ਜੀ। ਜਿਹਨੇ ਸੁਣਿਆ ਮੂੰਹ 'ਚ ਉਂਗਲਾਂ ਪਾ ਲਈਆਂ। ਮੈਂ ਆਪਣੀਆਂ ਦੋਵਾਂ ਧੀਆਂ ਨੂੰ ਉਂਗਲੀ ਲਾਈ, ਗੁੱਸੇ ਨਾਲ ਭਰੀ ਪੀਤੀ ਘਰ ਆ ਗਈ। ਜਿਸ ਗੱਲ ਨੂੰ ਮੈਂ ਮਨੋਂ ਕਦੇ ਚਿਤਵਿਆ ਹੀ ਨਹੀਂ ਸੀ, ਜੋ ਮੇਰੇ ਲਈ ਸਧਾਰਨ ਹੋਣੀ ਸੀ,
ਹੁਣ ਮੈਂ ਇਸੇ ਅਣਹੋਣੀ ਨੂੰ ਹੋਣੀ ਬਣਾਉਣ ਦੀ ਪੱਕੀ ਠਾਣ ਲਈ। ਹਰਿੰਦਰ ਪਹਿਲਾਂ ਵੀ ਕਦੇ ਕਦਾਈ ਮੇਰੇ ਘਰ ਆ ਜਾਂਦਾ ਹੁੰਦਾ ਸੀ, ਪਰ ਘਰ ਦੇ ਚੱਤੇ ਪੈਰ ਦੇ ਕਲੇਸ਼ ਨੇ ਜਿਵੇਂ ਉਹਦਾ ਮਨ ਵੀ ਉਲਾਰ ਕਰ ਦਿੱਤਾ। ਹੁਣ ਉਹ ਰੋਜ਼ ਮੇਰੇ ਘਰ ਆਉਂਦਾ, ਬੇਬੀ ਅਤੇ ਪਿੰਕੀ ਨਾਲ ਕਿੰਨਾ ਕਿੰਨਾ ਚਿਰ ਖੇਡਦਾ ਰਹਿੰਦਾ। ਮੈਂ ਵੀ ਆਪਣੇ ਮਨ ਦੀਆਂ ਪੀੜੀਆਂ ਗੰਢਾਂ ਢਿੱਲੀਆਂ ਕਰ ਦਿੱਤੀਆਂ। ਹੌਲੀ ਹੌਲੀ ਦੋਵੇਂ ਪਾਸੇ ਮਨ ਦੀਆਂ ਤਾਰਾਂ ਦੀ ਨਿੰਮੀ ਨਿੰਮੀ ਟੁਣਕਾਰ ਸੁਣਾਈ ਦੇਣ ਲੱਗ ਪਈ। ਜਿਸ ਦਿਨ ਗੁਰਦੁਆਰੇ ਮੇਰੇ ਭੈਣ ਭਰਾਵਾਂ ਦੀ ਹਾਜ਼ਰੀ 'ਚ ਸਾਡੇ ਨੰਦ ਪੜੇ ਗਏ ਤਾਂ ਮੇਰੀ ਹੋਣੀ ਮੇਰੇ 'ਤੇ ਫਿਰ ਮੁਸਕਰਾਈ ਸੀ, ਪਰ ਪੱਕੇ ਚੁਬਾਰੇ ਵਾਲੀ ਘਰ 'ਤੇ ਅਣਹੋਣੀ ਕਹਿਰ ਬਣ ਟੁੱਟੀ ਸੀ। ਖਬਰਦਾਰ ਜੇ ਉਹਨੂੰ ਨਾਲ ਲੈ, ਮੇਰੀਆਂ ਦਹਿਲੀਜ਼ਾਂ ਟੱਪੀਆਂ, ਬੀਜੀ ਨੇ ਹਰਿੰਦਰ ਨੂੰ ਧਮਕੀ ਦਿੱਤੀ ਸੀ। ਜੇ ਉਹਨੇ ਸਾਡੇ ਵਿਹੜੇ ਪੈਰ ਪਾਇਆ ਤਾਂ ਮੈਂ ਲੱਤਾਂ ਭੰਨ ਦੂੰ ਉਹਦੀਆਂ, ਗੁਰਮੀਤ ਨੇ ਕਿਹਾ ਸੀ, ਜਿਹੜੀ ਸ਼ਾਇਦ ਇਸ ਸੱਚ ਨੂੰ ਅੱਖੋਂ ਪਰੋਖੇ ਕਰਨਾ ਚਾਹੁੰਦੀ ਸੀ ਕਿ ਹੁਣ ਮੈਂ ਵੀ ਉਹਦੇ ਵਾਂਗ ਇਸ ਘਰ ਦੀ ਤੀਸਰੇ ਹਿੱਸੇ ਦੀ ਮਾਲਕਣ ਸੀ। ਸਮਾਂ ਆਪਣੀ ਮੱਠੀ ਚਾਲੇ ਤੁਰਦਾ ਗਿਆ। ਮੈਂ ਪੱਕੇ ਚੁਬਾਰੇ ਵਾਲੇ ਘਰ ਦੀ ਹਿੱਕ ਅਤੇ ਦੀਵਾ ਬਾਲ ਆਪਣੇ ਘਰ ਚਾਨਣ ਕਰ ਲਿਆ ਸੀ। ਗੇਟ ਨਾਲ ਦੀ ਬਾਪੂ ਜੀ ਵਾਲੀ ਬੈਠਕ ਖਾਲੀ ਪਈ ਸੀ। ਮੈਂ ਹਰਿੰਦਰ ਨਾਲ ਸਲਾਹ ਕਰਕੇ ਇਸ 'ਚ ਬੁਟੀਕ ਖੋਲ੍ਹ ਲਈ। ਘਰ 'ਚ ਬਥੇਰਾ ਹੰਗਾਮਾ ਹੋਇਆ। ਬੈਠਕ ਦਾ ਵਿਹੜੇ 'ਚ ਖੁੱਲ੍ਹਦਾ ਦਰਵਾਜ਼ਾ ਪੱਕੇ ਤੌਰ 'ਤੇ ਬੰਦ ਕਰਤਾ ਗਿਆ, ਪਰ ਮੈਂ ਇਹ ਜਤਾ ਦਿੱਤਾ ਕਿ ਮੇਰਾ ਵੀ ਇਸ ਘਰ 'ਤੇ ਹੱਕ ਹੈ, ਭਾਵੇਂ ਘਰ ਦੀਆਂ ਦਹਿਲੀਜ਼ਾਂ ਨੇ ਮੈਨੂੰ ਪ੍ਰਵਾਨ ਨਹੀਂ ਕੀਤਾ। ਕਈ ਵਰ੍ਹਿਆਂ ਬਾਅਦ ਅੱਜ ਇਸ ਵੱਡੇ ਲੋਹੇ ਦੇ ਗੇਟ ਦੇ ਬਾਹਰ ਖੜ੍ਹੀ ਵਿਰਲਾਂ ਵਿੱਚੋਂ ਸਾਹਮਣੇ ਵਰਾਂਡੇ ਵਿੱਚ ਮੰਜੇ 'ਤੇ ਪਈ ਬੀਜੀ ਨੂੰ ਵੇਖਦੀ ਹਾਂ। ਹੱਡੀਆਂ ਦੀ ਮੁੱਠ ਹੋਈ ਕਾਇਆ, ਉਦਾਲੇ ਬੈਠੇ ਘਰ ਦੇ ਜੀ ਸਾਰੇ ਉਦਾਸ ਗਮਗੀਨ। ਮੇਰਾ ਜੀ ਕਰਦਾ ਮੈਂ ਅੰਦਰ ਜਾਵਾਂ, ਬੀਜੀ ਦੇ ਪੈਰ ਫੜ ਕੇ ਕਹਾਂ, ਬੀਜੀ ਇਹ ਸੱਚ ਏ, ਮੇਰਾ ਇਸ ਘਰ ਨਾਲ ਰਿਸ਼ਤਾ ਇੱਕ ਖੁੰਦਕ ਦੀ ਉਪਜ ਏ, ਪਰ ਮੇਰਾ ਰੱਬ ਗਵਾਹ ਇਹਦੇ 'ਚ ਖੋਟ ਕੋਈ ਨਹੀਂ। ਬੀਜੀ ਤੁਹਾਡਾ ਅਤੇ ਮੇਰਾ ਇਸ ਘਰ ਨਾਲ ਇੱਕੋ ਜਿਹਾ ਰਿਸ਼ਤਾ ਏ, ਤੁਹਾਨੂੰ ਇਸ ਘਰ ਦਾ ਮਾਲਕ ਵਿਆਹ ਕੇ ਲਿਆ ਹੈ ਅਤੇ ਮੈਂ ਤੁਹਾਡੇ ਪੁੱਤਰ ਨਾਲ ਲਾਵਾਂ ਲਈਆਂ ਨੇ। ਬੀਜੀ ਮੈਂ ਦਿਲੋਂ ਚਾਹੁੰਦੀ ਹਾਂ ਮੈਂ ਤੁਹਾਡੇ ਪੈਰੀਂ ਹੱਥ ਲਾਵਾਂ ਅਤੇ ਤੁਸੀਂ ਆਪਣਾ ਮੂੰਹ ਭਰਿਆ ਹੱਥ ਮੇਰੇ ਸਿਰ 'ਤੇ ਰੱਖ ਦਿਓ, ਮੈਨੂੰ ਅਸੀਸ ਦਿਓ, ਪਰ ਮੈਨੂੰ ਪਤਾ ਹੈ ਬੀਜੀ ਤੁਸੀਂ ਜਿਉਂਦੇ ਜੀ ਇੰਜ ਨਹੀਂ ਕਰਨਾ, ਕਦੇ ਵੀ ਇੰਜ ਨਹੀਂ ਕਰਨਾ। ਅਚਾਨਕ ਅੰਦਰੋਂ ਰੋਣ ਸੁੱਕਣ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਬੀਜੀ ਉਦਾਲੇ ਬੈਠੇ ਆਪੋ ਆਪਣੀਆਂ ਅੱਖਾਂ ਪੂੰਝਦੇ ਲੱਗੇ, ਮੇਰੇ ਅੰਦਰ ਖੋਜ ਹੀ ਪਈ, ਮੈਂ ਆਪਣੇ ਆਪ ਨੂੰ ਰੋਕ ਨਾ ਸਕੀ। ਮੇਰੇ ਹੱਥਾਂ ਨੇ ਵਰਜਿਤ ਲੋਹੇ ਦੇ ਗੇਟ ਨੂੰ ਛੋਹਿਆ, ਉਹਨੇ ਜਿਵੇਂ ਮੇਰੇ ਹੱਥਾਂ ਦੀ ਛੋਹ ਪਛਾਣ ਲਈ। ਪੋਲੇ ਜਿਹੇ ਧੱਕੇ ਨਾਲ ਚੌੜ ਚਪੱਟ ਖੁੱਲ੍ਹ ਗਿਆ। ਦਹਿਲੀਜ਼ਾਂ ਦੀ ਰੋਕ ਤੋਂ ਬੇਪਰਵਾਹ ਮੈਂ ਦੌੜਦੀ ਹੋਈ ਵਿਹੜੇ ਦੇ ਵਿਚਕਾਰ ਆ ਖੜ੍ਹੀ ਹੋਈ, ਫਿਰ ਹੌਲੀ ਹੌਲੀ ਕਦਮ ਪੁੱਟਦੀ ਹੋਈ ਮੈਂ ਬੀਜੀ ਦੇ ਮੰਜੇ ਕੋਲ ਪਹੁੰਚ ਗਈ। ਕੋਈ ਹੱਥ ਨਹੀਂ ਉੱਠਿਆ, ਕੋਈ ਬੁੱਲ ਨਹੀਂ ਹਿੱਲਿਆ। ਮੈਂ ਬੀਜੀ ਦੇ ਬੇਜਾਨ ਪੈਰਾਂ 'ਤੇ ਸਿਰ ਰੱਖ ਉਹਨਾਂ ਨੂੰ ਹੰਝੂਆਂ ਨਾਲ ਭਿਉਣ ਲੱਗ ਪਈ, ਸੱਚਮੁੱਚ ਦੇ ਹੰਝੂਆਂ ਨਾਲ। ਉਹ ਅਣਵੱਗੇ ਅੱਥਰੂ ਵੀ ਮੈਂ ਬੀਜੀ ਦੇ ਚਰਨਾਂ 'ਤੇ ਡੋਲ ਦਿੱਤੇ, ਜਿਹੜੇ ਮੇਰੇ ਆਪਣੇ ਮਹੇਸ਼ ਦੀ ਲਾਸ਼ 'ਤੇ ਡੋਲਣੇ ਬਾਕੀ ਸਨ, ਮੇਰੇ ਸਿਰਫ ਉਧਾਰ ਸਨ। ਧੰਨਵਾਦ। ਅਖੀਰਲੀ ਕਹਾਣੀ ਹੈ ਆਲਣਾ। ਆਲੀਸ਼ਾਨ ਬੈੱਡ 'ਤੇ ਪਈ ਪ੍ਰੀਤ ਦੀ ਨਿਗਾਹ ਬਾਰ ਬਾਰ ਬਾਹਰ ਪ੍ਰਛੱਤੀ ਨਾਲ ਲਮਕਦੇ ਆਲਣੇ ਨਾਲ ਟਕਰਾ ਕੇ ਵਾਪਸ ਆ ਜਾਂਦੀ। ਅਜੇ ਕਬੂਤਰੀ ਆਪਣੇ ਛੋਟੇ ਛੋਟੇ ਬੋਟਾਂ ਲਈ ਚੋਗਾ ਲੈ ਕੇ ਨਹੀਂ ਸੀ ਆਈ। ਬੋਟਾਂ ਦੀ ਗੁਟਰਗੂ ਮਾਹੌਲ ਦੀ ਸ਼ਾਂਤੀ ਭੰਗ ਕਰਦੀ ਹੈ। ਸ਼ਾਇਦ ਕਬੂਤਰੀ ਆਪਣੇ ਪਹਿਲੇ ਵਕਤ ਨਾਲੋਂ ਅੱਜ ਲੇਟ ਹੋ ਗਈ ਹੋਵੇ। ਸੋਚਾਂ ਸੋਚਦੀ ਪ੍ਰੀਤ ਦੀ ਕਦੋਂ ਅੱਖ ਲੱਗੀ ਉਹਨੂੰ ਪਤਾ ਹੀ ਨਾ ਲੱਗਾ। ਖੜਾਕ ਦੀ ਆਵਾਜ਼ ਨੇ ਪ੍ਰੀਤ ਦੀ ਅੱਖ ਖੋਲ੍ਹ ਦਿੱਤੀ। ਵੀ ਤੈਨੂੰ ਕੀ ਹੋਇਆ, ਕਿਵੇਂ ਸੂਰਾਂਗ ਆਸੇ ਪਾਸੇ ਵੱਜਦਾ ਫਿਰਦਾ ਹੈ? ਪ੍ਰੀਤ ਦੀ ਕੁਰਖਤ ਆਵਾਜ਼ ਨੇ ਮੁੰਡੂ ਨੂੰ ਹਿਲਾਤਾ। ਨਹੀਂ ਨਹੀਂ ਬੀਬੀ ਜੀ, ਮੈਂ ਤੋ ਆਪਕੋ ਨੀਂਦ ਨਹੀਂ ਉਡਾਨਾ ਚਾਹਤਾ ਥਾ, ਆਪ ਨਹੀਂ ਤੋ ਇਨ ਪੰਛੀਓਂ ਕੋ ਉਡਾਨੇ ਕੇ ਲੀਏ ਬੋਲਾ ਥਾ, ਮੈਂ ਤੋ ਵਹੀ ਕਰਨੇ ਕੋ ਜਾ ਰਹਾ ਥਾ, ਲੇਕਿਨ ਏਕ ਬਾਤ ਤੋ ਹੈ, ਮੈਂ ਤੋ ਕਹਿਣਾ ਚਾਹਤਾ ਹੂੰ ਕਿ ਛੋਟੇ ਛੋਟੇ ਬੱਚੇ ਆਈਏ, ਕੁਛ ਦਿਨੋਂ ਕੀ ਤੋ ਬਾਤ ਹੈ, ਜਬ ਉਡਨੇ ਲਗੇਂਗੇ ਤੋ ਖੁਦ ਹੀ ਚਲੇ ਜਾਏਂਗੇ, ਹਮ ਕਿਉਂ ਪਾਪ ਕਰੇਂ? ਕੋਈ ਬਾਤ ਨਹੀਂ, ਇਹਨੇ ਯਹੀਂ ਰਹਿਣੇ ਦੀਜੀਏ। ਰਹਿਣੇ ਦੀਜੀਏ ਇਹਨੇ ਯਹੀਂ? ਵੇ ਤੇਰੀ ਮੱਤ ਤਾਂ ਨਹੀਂ ਮਾਰੀ ਗਈ, ਇਹ ਕਬੂਤਰ ਤਾਂ ਉਜਾੜ ਭਾਲਦੇ ਨੇ, ਉਜਾੜ ਉਜਾੜ ਕਿਆ ਚਾਹਤੇ ਹੈ ਇਹ ਬੀਬੀ ਜੀ, ਇਨਕਾ ਤੋਂ ਖੁਦ ਏਕ ਘਰ ਬਣ ਗਿਆ। ਮੁੰਡੂ ਆਪਣੀਆਂ ਦਲੀਲਾਂ ਨਾਲ ਕਬੂਤਰੀ ਦਾ ਆਲਣਾ ਨਹੀਂ ਸੀ ਤੋੜਨਾ ਚਾਹੁੰਦਾ, ਅਤੇ ਅੱਜ ਉਹ ਇਸ ਕੰਮ 'ਚ ਸਫਲ ਵੀ ਹੋ ਗਿਆ। ਹਾਂ ਸੱਚ ਬੀਬੀ ਜੀ, ਯਾਦ ਆਇਆ, ਉਹ ਸਾਹਿਬ ਆਏ ਥੇ ਬੜੀ ਬੜੀ ਮੁੱਛੋਂ ਵਾਲੇ, ਕਿਆ ਨਾਮ ਬਤਾ ਕਰ ਗਏ ਥੇ, ਆਪਕੋ ਮਿਲਣਾ ਚਾਹਤੇ ਥੇ। ਅੱਛਾ ਅੱਛਾ, ਤੂੰ ਆਪਣਾ ਕੰਮ ਕਰਿਆ ਕਰ, ਬਹੁਤੀ ਇੱਧਰ ਉੱਧਰ ਦਖਲ ਅੰਦਾਜ਼ੀ ਨਾ ਕਰਿਆ ਕਰ। ਪ੍ਰੀਤ ਦੀ ਡਾਂਟ ਸੁਣ ਮੁੰਡੂ ਰਸੋਈ 'ਚ ਚਲਾ ਗਿਆ। ਗੁਟਰਗੂੰ ਗੁਟਰਗੂੰ ਦੀ ਆਵਾਜ਼ ਨੇ ਪ੍ਰੀਤ ਦਾ ਧਿਆਨ ਆਪਣੇ ਵੱਲ ਖਿੱਚਿਆ। ਕਬੂਤਰੀ ਬੜੇ ਪਿਆਰ ਨਾਲ ਆਪਣੇ ਬੱਚਿਆਂ ਦੇ ਮੂੰਹ 'ਚ ਚੋਗਾ ਪਾ ਰਹੀ ਹੈ ਅਤੇ ਗੁਟਰਗੂੰ ਕਰ ਸ਼ਾਇਦ ਕਹਿ ਰਹੀ ਹੈ, ਮੇਰੇ ਬੱਚਿਓ ਤੁਹਾਡੇ ਆਸ ਰਹੀ ਤਾਂ ਮੈਂ ਉੱਡੀ ਫਿਰਦੀ ਹਾਂ, ਮੇਰੀ ਜਾਨ ਤਾਂ ਤੁਹਾਡੇ 'ਚ ਵਸੀ ਹੋਈ ਹੈ,
ਤੁਹਾਡੇ ਤੋਂ ਬਿਨਾਂ ਮੇਰੀ ਜ਼ਿੰਦਗੀ ਕਾਹਦੀ ਜ਼ਿੰਦਗੀ? ਤੁਸੀਂ ਮੇਰੀ ਦੁਨੀਆ ਹੋ, ਤੁਹਾਡੇ ਤੋਂ ਬਿਨਾਂ ਮੈਂ ਕਿਵੇਂ ਜਿੰਦਾ ਰਹਿ ਸਕਦੀ ਹਾਂ? ਆਪਣੇ ਸਾਰਿਆਂ ਨਾਲ ਹੀ ਘਰ ਹੈ। ਘਰ ਸ਼ਬਦ ਨੇ ਪ੍ਰੀਤ ਦੀਆਂ ਸੋਚਾਂ ਨੂੰ ਡੂੰਘਾ ਕਰ ਦਿੱਤਾ। ਘਰ ਸ਼ਬਦ ਦੇ ਅਰਥ ਉਸ ਲਈ ਧੁੰਦਲੇ ਹੋ ਗਏ। ਅਤੀਤ ਇੱਕ ਵਾਰ ਫਿਰ ਉਹਦੇ ਜ਼ਹਿਨ 'ਚ ਆ ਗਿਆ, ਜਿਹਨੇ ਉਹਦੇ ਅੰਦਰ ਇੱਕ ਭੁਚਾਲ ਜਿਹਾ ਲਿਆ ਦਿੱਤਾ। ਕਿੰਨਾ ਸੋਹਣਾ ਘਰ ਪਰਿਵਾਰ ਸੀ ਮੇਰਾ, ਪਰ ਜੋ ਤਕਦੀਰ 'ਚ ਲਿਖਿਆ ਹੋਵੇ ਉਹ ਕੌਣ ਮਿਟਾ ਸਕਦਾ? ਪਰ ਕਈ ਵਾਰ ਆਪਣੇ ਹੱਥ ਵੱਸ ਵੀ ਸਭ ਕੁਝ ਹੁੰਦਾ। ਬਲਜੀਤ ਕਿੰਨਾ ਪਿਆਰ ਕਰਦਾ ਸੀ ਤੇ ਮੈਨੂੰ ਤੇ ਮੈਂ ਸ਼ਾਇਦ ਬਲਜੀਤ ਨਾਲ ਇੱਕ ਲੋੜ ਕਾਰਨ ਹੀ ਬੱਝੀ ਸਾਂ, ਤੇ ਇਸ ਲੋੜ ਤੋਂ ਅੱਗੇ ਮੈਂ ਆਪਣੇ ਪਤੀ ਬਾਰੇ ਕਦੇ ਕੁਝ ਸੋਚਿਆ ਹੀ ਨਹੀਂ ਸੀ। ਦੋ ਬੱਚੇ ਹੋਣ ਦੇ ਬਾਵਜੂਦ ਮੈਂ ਨਾ ਤਾਂ ਕਦੇ ਪਤਨੀ ਵਾਲਾ ਫਰਜ਼ ਨਿਭਾਇਆ ਤੇ ਨਾ ਮਾਂ ਵਾਲਾ। ਸ਼ਾਇਦ ਕੋਈ ਭਟਕਣਾ ਸੀ ਮੇਰੇ ਅੰਦਰ। ਕਿਹੜੀ ਭਟਕਣਾ? ਜਿਹਨੇ ਮੈਨੂੰ ਜ਼ਿੰਦਗੀ ਦੇ ਕਿਸੇ ਵੀ ਰਸਤੇ ਤੇ ਨਾ ਪਹੁੰਚਾਇਆ। ਅੱਜ ਵੀ ਮੈਨੂੰ ਕਦੇ ਕਦੇ ਅਤੀਤ ਦੀਆਂ ਯਾਦਾਂ ਆਪਣੀਆਂ ਵਲਗਣਾਂ 'ਚ ਕੈਦ ਕਰਨੀਆਂ ਚਾਹੁੰਦੀਆਂ ਹਨ, ਪਰ ਨਹੀਂ, ਮੈਂ ਕਿਉਂ ਕੈਦ ਹੋਵਾਂ ਉਹਨਾਂ ਵਲਗਣਾਂ 'ਚ? ਕਿ ਮੇਰੀ ਆਪਣੀ ਕੋਈ ਹੋਂਦ ਨਹੀਂ, ਕਿ ਮੇਰੀਆਂ ਕੋਈ ਭਾਵਨਾਵਾਂ ਨਹੀਂ? ਮੈਂ ਕਾਹਦੇ ਲਈ ਆਪਣੀ ਜ਼ਿੰਦਗੀ ਖਰਾਬ ਕਰਾਂ? ਮੈਂ ਜੋ ਵੀ ਕੀਤਾ ਠੀਕ ਕੀਤਾ, ਆਪਣੇ ਲਈ ਆਪਣੀ ਮਰਜ਼ੀ ਨਾਲ ਜਿਉਂਦੀ ਹਾਂ। ਅਤੇ ਉਦੋਂ ਪ੍ਰੀਤ ਉੱਠ ਯਾਰ, ਦੇਖ ਕਿੰਨਾ ਦਿਨ ਚੜ੍ਹ ਆਇਆ। ਜਸਮੀਨ ਨੇ ਸਕੂਲ ਜਾਣਾ, ਉੱਠ ਕੇ ਤਿਆਰ ਕਰ ਉਹਨੂੰ। ਮੈਂ ਵੀ ਆਫਿਸ ਜਾਣਾ। ਪ੍ਰੀਤ ਦੇ ਵਾਲਾਂ 'ਚ ਉਂਗਲਾਂ ਮਾਰ, ਬਲਜੀਤ ਬੜੇ ਪਿਆਰ ਨਾਲ ਉਹਨੂੰ ਉਠਾਉਂਦਾ। ਓਹੋ, ਕਿੰਨੀ ਵਾਰ ਕਿਹਾ ਮੇਰੀ ਨੀਂਦ ਨਾ ਖਰਾਬ ਕਰਿਆ ਕਰੋ, ਤੁਸੀਂ ਵੀ ਤਾਂ ਜਸਮੀਨ ਨੂੰ ਤਿਆਰ ਕਰ ਸਕਦੇ ਹੋ। ਮੈਂ ਇਕੱਲੀ ਨੇ ਜਵਾਕਾਂ ਦਾ ਠੇਕਾ ਨਹੀਂ ਲਿਆ ਆਇਆ, ਤੁਹਾਡਾ ਵੀ ਫਰਜ਼ ਬਣਦਾ ਹੈ। ਬੁੜ ਬੁੜ ਕਰਦੀ ਪ੍ਰੀਤ ਬਿਸਤਰੇ 'ਚ ਉੱਠ ਜਸਮੀਨ ਨੂੰ ਤਿਆਰ ਕਰਨ ਲੱਗ ਜਾਂਦੀ। ਪਹਿਲਾਂ ਕੁੜੀ ਨੂੰ ਤਿਆਰ ਕਰਕੇ ਸਕੂਲ ਭੇਜੋ, ਫਿਰ ਤੁਹਾਡੇ ਲਈ ਨਾਸ਼ਤਾ ਤਿਆਰ ਕਰੋ, ਫਿਰ ਬੁੜੀ ਦਾ ਸਿਆਪਾ ਕਰੋ। ਉਹ ਵੀ ਮੈਨੂੰ ਦੱਦ ਲੱਗੀ ਹੋਈ ਹੈ, ਨਾ ਉੱਠਿਆ ਜਾਵੇ ਉਹ ਤੋਂ, ਨਾ ਬੈਠਿਆ ਜਾਵੇ, ਹੁਕਮ ਛਾਂਟੀ ਜਾਊ। ਮੰਜੇ 'ਤੇ ਬੈਠੀ ਨਵਾਬਾਂ ਵਾਂਗ, ਫਿਰ ਸਾਰਾ ਦਿਨ ਬੇਬੀ ਨੂੰ ਸੰਭਾਲੋ। ਮੈਨੂੰ ਤਾਂ ਕਿਤੇ ਸੁੱਖ ਦਾ ਸਾਹ ਲੈਣਾ ਹੀ ਨਹੀਂ ਮਿਲਦਾ। ਸਿਆਣੀ ਬਣ ਪ੍ਰੀਤ, ਸਿਆਣੀ। ਚੱਲੀਏ, ਬੱਚੇ ਵੀ ਆਪਣੇ ਨੇ ਅਤੇ ਘਰ ਵੀ ਆਪਣਾ, ਇੰਝ ਨਹੀਂ ਬੋਲੀਦਾ। ਪਰ ਪ੍ਰੀਤ 'ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ। ਉਹ ਤਾਂ ਆਪਣੀਆਂ ਹੀ ਹਵਾਵਾਂ 'ਚ ਉੱਡੀ ਰਹਿੰਦੀ। ਉਹਦਾ ਅੰਦਰ ਕਿਤੇ ਬਾਹਰ ਦੀ ਉਡਾਰੀ ਲਾਉਣਾ ਚਾਹੁੰਦਾ, ਕਿਸੇ 'ਤੇ ਇੰਤਜ਼ਾਰ 'ਚ, ਸਾਰੀਆਂ ਸੀਮਾਵਾਂ ਉਲੰਘਣਾ ਚਾਹੁੰਦੀ। ਬਲਜੀਤ ਨੂੰ ਆਫਿਸ ਭੇਜ ਕੇ ਉਹ ਬੇਬੀ ਨੂੰ ਸਵਾ ਦਿੰਦੀ। ਬੁੱਢੀ ਸੱਸ ਤਾਂ ਉਹਦੇ ਲਈ ਇੱਕ ਬੋਝ ਤੋਂ ਵੱਧ ਕੁਝ ਵੀ ਨਹੀਂ ਸੀ। ਲਕਵੇ ਦਾ ਸ਼ਿਕਾਰ ਹੋਈ ਸੱਸ ਪ੍ਰੀਤ ਅੱਗੇ ਮਜਬੂਰ ਸੀ, ਸਭ ਕੁਝ ਜਾਣਦੀ ਹੋਈ ਉਹ ਚੁੱਪ ਸੀ। ਉਹਨੂੰ ਪਤਾ ਸੀ ਪ੍ਰੀਤ ਨੇ ਤਾਂ ਪੈਰਾਂ 'ਤੇ ਪਾਣੀ ਨਹੀਂ ਪੈਣ ਦੇਣਾ। ਡੋਰਬੈਲ ਦੀ ਆਵਾਜ਼ ਸੁਣ ਪ੍ਰੀਤ ਦਾ ਚਿਹਰਾ ਗੁਲਾਬ ਦੇ ਫੁੱਲ 'ਤੇ ਪਈ ਤਾਜ਼ਾ ਤਰੇਲ ਵਾਂਗ ਹੋ ਗਿਆ। ਨਾ ਕੋਈ ਖਬਰ, ਨਾ ਸਾਰ, ਮੇਰੀ ਤਾਂ ਤੂੰ ਜਾਨ ਹੀ ਕੱਢ ਲੈਣਾ ਹੈ। ਭੈੜਿਆ, ਇੰਨੇ ਦਿਨ ਹੋ ਗਏ, ਜਲਦੀ ਆ ਜਾਇਆ ਕਰ, ਦਰਵਾਜ਼ਾ ਖੋਲ੍ਹਦੇ ਹਾਂ। ਸਰ, ਪ੍ਰੀਤ ਨੇ ਰਾਜ 'ਤੇ ਸਵਾਲਾਂ ਦੀ ਝੜੀ ਲਾਤੀ। ਮੇਰਾ ਕਿਹੜਾ ਦਿਲ ਕਰਦਾ ਤੈਥੋਂ ਦੂਰ ਜਾਣ ਲਈ? ਮੈਂ ਤਾਂ ਆਪ ਚਾਹੁੰਦਾ ਬਸ ਜ਼ਿੰਦਗੀ ਆਪਾਂ ਇੱਕ ਦੂਜੇ ਦੇ ਨਾਲ ਰਹੀਏ, ਕਦੀ ਨਾ, ਸਾਰੀ ਜ਼ਿੰਦਗੀ ਆਪਾਂ ਇੱਕ ਦੂਜੇ ਦੇ ਨਾਲ ਰਹੀਏ, ਕਦੀ ਨਾ ਵਿਛੜੀਏ, ਬਸ ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ। ਪ੍ਰੀਤ ਨੂੰ ਆਪਣੀਆਂ ਬਾਹਾਂ 'ਚ ਕੱਸਦਿਆਂ ਰਾਜ ਬੋਲਿਆ, ਚੱਲ ਹੁਣ। ਨਿਸ਼ਾਈਆਂ ਦੀਆਂ ਅੱਖਾਂ 'ਚ ਰਾਜ ਪ੍ਰੀਤ ਨੂੰ ਬੈੱਡਰੂਮ 'ਚ ਲੈ ਗਿਆ। ਬੈੱਡਰੂਮ ਦੇ ਬੰਦ ਦਰਵਾਜ਼ੇ ਨੇ ਇਹ ਰਾਜ ਘਰ ਦੀਆਂ ਖਾਮੋਸ਼ ਕੰਧਾਂ 'ਚ ਹੀ ਰਹਿਣ ਦਿੱਤਾ। ਮੈਂ ਤਾਂ ਚਾਹੁੰਦਾ ਪ੍ਰੀਤ ਤੂੰ ਇਹ ਵਲਗਣਾਂ ਨੀਆਂ ਛੱਡ ਅਤੇ ਮੇਰੇ ਨਾਲ ਚੱਲ, ਇਕੱਠੇ ਰਹਾਂਗੇ, ਐਸ਼ ਕਰਾਂਗੇ। ਬਲਜੀਤ ਨੇ ਤੈਨੂੰ ਦਿੱਤਾ ਵੀ ਕੀ ਹੈ? ਘਰ ਦੇ ਬੱਚੇ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ 'ਚ ਤੂੰ ਘੁੱਟਦੀ ਜਾ ਰਹੀ ਹੈ। ਆਪਾਂ ਜਿਸ ਦਿਨ ਦੇ ਮਿਲੇ ਹਾਂ ਕਿੰਨੇ ਖੁਸ਼ ਰਹਿੰਦੇ ਹਾਂ, ਜਿੰਨਾ ਮੈਂ ਤੈਨੂੰ ਪਹਿਚਾਣਿਆ ਹੈ, ਬਲਜੀਤ ਨੇ ਤੈਨੂੰ ਕਿੱਥੇ ਜਾਣਿਆ? ਉਹਨੂੰ ਤੇਰੀ ਕਦਰ ਕਰਨੀ ਹੀ ਨਹੀਂ ਆਈ। ਮੈਂ ਤਾਂ ਆਪਣੀ ਘਰਵਾਲੀ ਨਾਲੋਂ ਜ਼ਿਆਦਾ ਪਿਆਰ ਤੈਨੂੰ ਕਰਦਾ। ਜੇ ਕਿਤੇ ਤੂੰ ਮੈਨੂੰ ਪਹਿਲਾਂ ਮਿਲੀ ਹੁੰਦੀ ਤਾਂ ਪ੍ਰੀਤ ਤੂੰ ਆਪਣੀ ਨਿਗਾਹ 'ਚ ਰੋਂਦਾ ਹੋਇਆ ਰਾਜ ਬੋਲਿਆ, ਮੈਂ ਕਿਹੜਾ ਤੇਰੇ ਬਿਨਾਂ ਜੀ ਸਕਦੀ ਹਾਂ? ਮੈਨੂੰ ਤਾਂ ਕਈ ਵਾਰ ਲੱਗਦਾ ਤੂੰ ਹੀ ਮੈਨੂੰ ਇਹਨਾਂ ਖਲਜਗੜਾਂ 'ਚੋਂ ਕੱਢ ਸਕਦਾ। ਰਾਜ ਦੇ ਮੋਢੇ 'ਤੇ ਸਿਰ ਰੱਖਦਿਆਂ ਪ੍ਰੀਤ ਬੋਲੀ, ਲੈ ਵੀ ਕੋਈ ਗੱਲ, ਤੂੰ ਅੱਜ ਹਾਂ ਕਰ, ਅਸੀਂ ਤਾਂ ਅੱਜ ਵੀ ਤਿਆਰ ਹਾਂ, ਪਰ ਆਪਣੇ ਨਾਲ ਚਿੰਬੜੀਆਂ ਜੋਕਾਂ ਦਾ ਮੈਂ ਕੀ ਕਰਾਂ? ਜੋਕਾਂ ਨੂੰ ਮਾਰ ਪਰਾਂ ਭਗਾ ਕੇ, ਪਰ ਕਿਵੇਂ? ਹੁਣ ਇਹ ਵੀ ਮੈਨੂੰ ਹੀ ਦੱਸਣਾ ਪਊ, ਉਹ ਦੇ ਧੂਰਾ ਜੋਕਾਂ ਨੂੰ ਤੇ ਕਰ ਮੌਜਾਂ ਯਾਰਾਂ ਨਾਲ। ਰਾਜ ਕਹਿ ਕੇ ਪ੍ਰੀਤ ਦੀਆਂ ਅੱਖਾਂ 'ਚ ਆਪਣੇ ਸਵਾਲ ਦਾ ਜਵਾਬ ਲੱਭਣ ਲੱਗ ਪਿਆ। ਸ਼ੇਰਨੀ ਬਣ, ਸ਼ੇਰਨੀ। ਉਖੜੀ 'ਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ, ਤੇ ਮੋਹਲਿਆਂ ਦਾ ਡਰ ਲਾ ਕੇ ਪ੍ਰੀਤ ਰਾਜ ਦੀ ਹੋ ਗਈ। ਪਤਾ ਨਹੀਂ ਮੈਨੂੰ ਉਸ ਦਿਨ ਕੀ ਹੋ ਗਿਆ, ਮੈਂ ਸਾਰੀਆਂ ਹੱਦਾਂ ਟੱਪ ਆਈ, ਸਾਰੇ ਰਿਸ਼ਤੇ ਵਿਸਾਰ ਰਾਜ ਦੀ ਹੋ ਗਈ। ਰਾਜ ਮੇਰੇ 'ਚ ਰੁੱਝ ਗਿਆ ਤੇ ਮੈਂ ਰਾਜ 'ਚ, ਪਰ ਹੌਲੀ ਹੌਲੀ ਇਕੱਠੇ ਰਹਿਣ ਅਤੇ ਐਸ਼ ਕਰਨ ਦੀਆਂ ਗੱਲਾਂ ਕਫੂਰ ਹੋ ਗਈਆਂ। ਰਾਜ ਮੇਰੇ 'ਤੇ ਡਿਕਟੇਟਰ ਬਣਨਾ ਲੋਚਦਾ, ਪਰ ਮੈਂ ਆਪਣੀ ਆਜ਼ਾਦੀ ਲੋਚਦੀ, ਜਿਸ ਲਈ ਮੈਂ ਸਭ ਰਿਸ਼ਤੇ ਨਾਤੇ ਛੱਡ ਆਈ ਸਾਂ। ਰਾਜ ਹੁਣ ਜ਼ਿਆਦਾਤਰ ਆਪਣੇ ਘਰ ਹੀ ਰਹਿੰਦਾ, ਮੇਰੇ ਕੋਲ ਆਉਂਦਾ ਤਾਂ ਜ਼ਰੂਰ, ਪਰ ਆਪਣੀ ਲੋੜ ਪਈ ਅਤੇ ਮੇਰੀ ਲੋੜ, ਮੈਂ ਆਪਣੀ ਲੋੜ ਦੀ ਪੂਰਤੀ ਲਈ ਕਿਤੇ ਹੋਰ ਝੁਕਣ ਲੱਗ ਪਈ। ਸੋਚਾਂ ਦੀਆਂ ਤੰਦਾਂ ਨੇ ਪ੍ਰੀਤ ਦੀ ਨਿਗਾਹ ਵਿੱਚ ਫਿਰ ਆਲ੍ਹਣੇ ਵੱਲ ਕਰਤੀ।
ਦੱਸ ਇਹਨੂੰ ਵੀ ਕੀ ਵਕਤ ਪਿਆ, ਝੱਲੀਏ ਮਾਰ ਕਿਤੇ ਉਡਾਰੀ, ਤੂੰ ਵੀ ਕਿਉਂ ਝੱਲੀ ਹੋਈ ਐ ਇਹਨਾਂ ਖਲਜਗਣਾਂ 'ਚ, ਆਪੇ ਤੇਰੇ ਬੋਟ ਉਡਾਰੀ ਮਾਰ ਕਿਤੇ ਹੋਰ ਚਲੇ ਜਾਣਗੇ। ਪਰ ਕਬੂਤਰੀ ਤੇ ਉਹਦੇ ਬੋਟ ਗੁਟਰਗੂੰ ਗੁਟਰਗੂੰ ਕਰਕੇ ਸ਼ਾਇਦ ਪ੍ਰੀਤ ਦੀਆਂ ਗੱਲਾਂ ਦਾ ਜਵਾਬ ਦੇ ਰਹੇ ਹੋਣ ਕਿ ਨਹੀਂ, ਅਸੀਂ ਅਲੱਗ ਨਹੀਂ ਹੋਵਾਂਗੇ, ਇੱਕ ਹੀ ਆਲਣੇ 'ਚ ਰਹਾਂਗੇ, ਕਦੇ ਵੱਖ ਨਹੀਂ ਹੋਵਾਂਗੇ। ਦਰਵਾਜ਼ੇ ਦੇ ਖੁੱਲ੍ਹਣ ਦੀ ਆਵਾਜ਼ ਨੇ ਪ੍ਰੀਤ ਦੀ ਸੋਚ ਦੀਆਂ ਤੰਦਾਂ ਢਿੱਲੀਆਂ ਕਰਤੀਆਂ। ਰਾਜ ਦੇ ਪੈਰਾਂ ਦੀ ਆਵਾਜ਼ ਨੇ ਉਹਦੇ ਅੰਦਰ ਹਲਚਲ ਕਰ ਦਿੱਤੀ। ਕੌਣ ਆਇਆ ਸੀ ਕੱਲ ਤੇਰੇ ਕੋਲ? ਅੱਗ ਬਬੂਲਾ ਹੋਏ ਰਾਜ ਨੇ ਪੁੱਛਿਆ। ਕਿਉਂ, ਤੈਨੂੰ ਕੀ ਲੱਗੇ? ਕੋਈ ਮੇਰੇ ਕੋਲ ਆਏ ਜਾਂ ਜਾਏ, ਮੈਂ ਤੇਰੇ ਨਾਲ ਬੰਨੀ ਹੋਈ ਨਹੀਂ। ਜਿਹਦੇ ਨਾਲ ਬੰਨੀ ਹੋਈ ਸੀ ਉਹ ਤੋਂ ਰੱਸਾ ਛੁਡਾ ਲਿਆ, ਤੂੰ ਵੀ ਚੀਜ਼ ਹੈ? ਰਾਜ ਨੂੰ ਕਾਰੇ ਹੱਥੀਂ ਪੈਂਦੀ ਪ੍ਰੀਤ ਬੋਲੀ। ਬਹੁਤੀ ਜ਼ਬਾਨ ਨਾ ਲੜਾ ਮੇਰੇ ਨਾਲ, ਡੱਕਰੇ ਕਰ ਦੂੰ ਮੈਂ ਤੇਰੇ। ਜੋ ਚਾਹੀਦਾ ਸੀ ਤੈਨੂੰ ਉਹ ਤਾਂ ਤੇਰੇ ਘਰ ਵਾਲੇ ਕੋਲੋਂ ਵੀ ਤੈਨੂੰ ਮਿਲੀ ਜਾਂਦਾ ਸੀ, ਪਰ ਜਿਹੜੀ ਮੂੰਹ ਮਾਰਨ ਦੀ ਲੱਤ ਲੱਗੀ ਹੋਈ ਹੈ ਇਹ ਕਿਵੇਂ ਜਾਵੇ? ਬੇਸ਼ਰਮੇ ਤੇਰੀ, ਚੁੱਪ ਕਰ ਤੇ ਦਫਾ ਹੋ ਇੱਥੋਂ, ਨਹੀਂ ਤਾਂ ਕੀ ਕਰ ਲਏਂਗੀ ਤੂੰ? ਇਹ ਤਾਂ ਤੈਨੂੰ ਮੈਂ ਹੁਣੇ ਹੀ ਦੱਸ ਦਿੰਦੀ ਹਾਂ। ਸਾਹਮਣੇ ਪਈ ਲੋਹੇ ਦੀ ਰਾਡ ਚੁੱਕ ਕੇ ਪ੍ਰੀਤ ਨੇ ਰਾਜ ਵੱਲ ਵਗਾਹ ਮਾਰੀ, ਪਰ ਰਾਜ ਆਪਣੀ ਜਗ੍ਹਾ ਤੋਂ ਹਿੱਲ ਗਿਆ ਤੇ ਰਾਡ ਬੋਟਾਂ ਦੇ ਮੂੰਹ 'ਚ ਚੋਗਾ ਪਾਉਂਦੀ ਕਬੂਤਰੀ ਦੇ ਜਾ ਲੱਗੀ। ਤੇ ਆਲਣਾ, ਗੁਟਰਗੂੰ ਗੁਟਰਗੂੰ ਦੀ ਆਵਾਜ਼ ਨੇ ਅਸਮਾਨ ਵਿੱਚ ਸ਼ੋਰ ਸ਼ਰਾਬਾ ਪਾ ਦਿੱਤਾ ਤੇ ਪ੍ਰੀਤ ਕਾਲੇ ਕਦਮ ਪੁੱਟਦੀ ਹੋਈ ਬਾਹਰ ਕਿਸੇ ਦੀ ਉਡੀਕ ਕਰਨ ਲੱਗ ਪਈ। ਧੰਨਵਾਦ।